ਫੇਰ ਜੀ ਆਇਆ ਆਖਦਾ ਅੱਜ ਦੇ ਸਿੱਧੂ ਲਾਈਵ ਸ਼ੋਅ ਦੇ ਵਿਚ ਔਰ ਰੇਡੀਓ ਚੰਨ ਪ੍ਰਦੇਸੀ ਦੇ ਇਸ ਪਲੇਟਫਾਰਮ ਤੋਂ ਇਸ ਵਕਤ ਆਪਾਂ ਜਤਿੰਦਰ ਪੰਨੂ ਸਾਹਿਬ ਨਾਲ ਸਾਂਝ ਪਾ ਰਹੇ ਹਾਂ। ਉਨ੍ਹਾਂ ਤੋਂ ਪਹਿਲਾਂ ਧੰਨਵਾਦ ਕਰ ਦਈਏ ਬਾਈ ਕੁਲਦੀਪ ਸਿੰਘ ਬਾਟ ਅੰਡਿਆਨਾ ਇੰਡੀਅਨ ਐਪਲਸ ਵਾਲਿਆਂ ਦਾ, ਉਨ੍ਹਾਂ ਦਾ ਤੇ ਉਨ੍ਹਾਂ ਦੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਦੇ ਸਹਿਯੋਗ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ। ਪੰਨੂ ਸਾਹਿਬ ਸਵਾਗਤ, ਸਤਿ ਸ੍ਰੀ ਅਕਾਲ ਜੀ। ਜੀ ਸਤਿ ਸ੍ਰੀ ਅਕਾਲ, ਸ਼ੁਕਰੀਆ ਸੁਖਨੈਬ ਜੀ। ਪੰਨੂ ਸਾਹਿਬ, ਖਾਲਸਾ ਸਾਜਨਾ ਦਿਵਸ, ਵਿਸਾਖੀ ਫਸਲਾਂ ਨਾਲ ਜੁੜਦੀ ਹੈ, ਸਾਡੇ ਤਾਂ ਤਿੰਨ ਵੱਡੇ ਵਾਕੇ ਜਾਂ ਤਿੰਨ ਵੱਡੀਆਂ ਘਟਨਾਵਾਂ ਜਿਹੜੀਆਂ ਪੰਜਾਬੀਆਂ ਨਾਲ ਜਾਂ ਭਾਰਤੀ ਲੋਕਾਂ ਦੇ ਨਾਲ ਜੁੜ ਜਾਂਦੀਆਂ। ਖਾਲਸਾ ਸਾਜਨਾ ਦਿਵਸ 1978 ਦਾ ਘਟਨਾਕ੍ਰਮ ਤੇ 13 ਅਪ੍ਰੈਲ 1919 ਦਾ ਘਟਨਾਕ੍ਰਮ। ਸੁਖਨੈਬ ਜੀ ਤਾਂ ਠੀਕ ਆਖਿਆ, ਤਿੰਨ ਵੱਡੀਆਂ ਘਟਨਾਵਾਂ ਇਹਦੇ ਨਾਲ ਜੁੜ ਜਾਂਦੀਆਂ ਨੇ। ਦੇਖੋ ਪਹਿਲਾਂ ਤਾਂ ਇਹ ਵੱਡੀਆਂ ਘਟਨਾਵਾਂ, ਤਿੰਨ ਵੱਡੇ ਕਾਰਨ ਕਹਿ ਦਈਏ। ਪਹਿਲਾਂ ਤੇ ਇੱਕ ਸਾਡੀ ਇੱਕ ਰਵਾਇਤ ਹੈ ਕਿ ਫਸਲਾਂ ਦੇ ਪੱਕਣ ਤੇ ਇੱਕ ਤਿਉਹਾਰ ਆਉਂਦਾ, ਜਦੋਂ ਸਾਉਣ ਦੀ ਫਸਲ ਪੱਕਦੀ ਹੈ ਝੋਨਾ ਮੱਕੀ ਉਦੋਂ ਸਾਡੇ ਦੀਵਾਲੀ ਆ ਜਾਂਦੀ ਹੈ, ਤੇ ਜਦੋਂ ਕਣਕਾਂ ਪੱਕਦੀਆਂ ਨੇ ਉਦੋਂ ਸਾਡੇ ਵਿਸਾਖੀ ਆ ਜਾਂਦੀ ਹੈ। ਇਹਦੇ ਨਾਲ ਜੁੜਿਆ ਹੋਇਆ ਜਿਹੜਾ ਇਹ ਸੀ ਕਿ ਕਣਕਾਂ ਦੀ ਮੁੱਕ ਗਈ ਰਾਖੀ, ਉਹ ਜੱਟਾਂ ਆਏ ਵਿਸਾਖੀ। ਜੱਟ ਤਾਂ ਮਤਲਬ ਜੱਟ ਸਿਰਫ ਜਾਤ ਨਹੀਂ ਸੀ, ਜਟਕਾ ਕੰਮ ਕਰਨ ਵਾਲੇ ਸਾਰੇ ਲੋਕ ਸੀ, ਪਰ ਅੱਜ ਕੱਲ ਵਿਸਾਖੀ ਤੱਕ ਜਾਂਦਿਆਂ ਕਣਕਾਂ ਦੀ ਰਾਖੀ ਮੁੱਕਦੀ ਨੀ, ਅੱਜ ਕੱਲ ਫਸਲਾਂ ਥੋੜੀਆਂ ਲੇਟ ਪੱਕਦੀਆਂ ਨੇ। ਉਦੋਂ ਸਾਉਣ ਚ ਮੀਂਹ ਪੈ ਜਾਂਦੇ ਸੀ, ਹੁਣ ਮੀਂਹ ਸਾਉਣ ਚ ਨਹੀਂ ਪੈਂਦੇ, ਸਾਉਣ ਲੰਘਾ ਦਿੰਦੇ ਆ ਤੇ ਭਾਦੋਂ ਚ ਜਾ ਕੇ ਪੈਂਦੇ ਆ। ਮੌਸਮ ਥੋੜਾ ਥੋੜਾ ਬਦਲਦਾ ਜਾ ਰਿਹਾ, ਸਾਡੀਆਂ ਫਸਲਾਂ ਵੀ ਲੇਟ ਹੋ ਰਹੀਆਂ ਨੇ, ਇਸ ਵਾਰੀ ਮੀਂਹ ਪੈ ਕਰਕੇ ਉਹਨਾਂ ਨੇ ਵੀ ਲੇਟ ਕਰਤੀਆਂ ਨੇ। ਖੈਰ ਜੋ ਵੀ ਆ, ਵਿਸਾਖੀ ਦਾ ਸਾਡੀ ਕਣਕ ਨਾਲ ਸੰਬੰਧ ਹੈਗਾ ਤੇ ਇਕ ਪੱਖ ਤੋਂ ਤਾਂ ਇਹ ਸਾਡਾ ਰਵਾਇਤੀ ਤਿਉਹਾਰ ਆ ਤੇ ਇਹਨੂੰ ਮਨਾਇਆ ਜਾਣਾ ਬਣਦਾ। ਦੂਜਾ, ਖਾਲਸੇ ਦਾ ਜਿਹੜਾ ਉਹਦੀ ਸਾਜਨਾ ਹੋਈ ਸੀ, ਖਾਲਸੇ ਦਾ ਜਨਮ ਦਿਹਾੜਾ ਵੀ ਇਹੋ ਹੀ ਗਿਣਿਆ ਜਾਂਦਾ ਵਿਸਾਖੀ ਦਾ, ਜਦੋਂ ਦਸਵੇਂ ਗੁਰੂ ਸਾਹਿਬ ਨੇ ਸਿੱਖਾਂ ਦੇ ਵਿਚੋਂ ਪੰਜਾਂ ਦੇ ਸਿਰ ਮੰਗੇ ਤੇ ਉਨ੍ਹਾਂ ਪੰਜਾਂ ਨੂੰ ਅੰਮ੍ਰਿਤ ਛਕਾਇਆ। ਤੇ ਫਿਰ ਦੁਨੀਆਂ ਦੇ ਇਤਿਹਾਸ ਵਿਚ ਇਕੋ ਇਕ ਮਿਸਾਲ ਹੈ ਕਿ ਗੁਰੂ ਨੇ ਪਹਿਲਾਂ ਸਿੰਘ ਸਾਜੇ ਤੇ ਫਿਰ ਸਿੰਘਾਂ ਦੇ ਅੱਗੇ ਝੁੱਕ ਕੇ ਆਖਿਆ ਹੁਣ ਤੁਸੀਂ ਮੈਨੂੰ ਇਹੋ ਅੰਮ੍ਰਿਤ ਛਕਾਓ। ਉਹ ਜਿਸ ਤਰ੍ਹਾਂ ਕੀਤਾ ਗਿਆ ਸੀ, ਉਹ ਦੁਨੀਆਂ ਚ ਇਕੋ ਇਕ ਮਿਸਾਲ ਸੀ। ਫਿਰ ਉਹਨਾਂ ਇਹ ਵੀ ਆਖਿਆ ਕਿ ਇਨ੍ਹਾਂ ਪੰਜਾਂ ਚ ਪਰਮੇਸ਼ਰ ਆ, ਇਨ੍ਹਾਂ ਦਾ ਆਕਾ ਅਸੀਂ ਮੰਨਾਂਗੇ, ਇਹ ਮੇਰੇ ਤੋਂ ਵੀ ਵੱਡੇ ਨੇ। ਤੇ ਜਦੋਂ ਚਮਕੌਰ ਦੀ ਗੜੀ ਚ ਕਰੇ ਸੀ ਤੇ ਉਥੋਂ ਆਪ ਨੀ ਸੀ ਨਿਕਲ ਕੇ ਗਏ, ਪੰਜਾਂ ਸਿੱਖਾਂ ਨੇ ਫੈਸਲਾ ਕਰਕੇ ਆਖਿਆ ਸੀ ਕਿ ਤੁਸੀਂ ਨਿਕਲ ਜਾਓ ਤੇ ਅਸੀਂ ਇੱਥੇ ਰਹਾਂਗੇ, ਤੇ ਗੁਰੂ ਸਾਹਿਬ ਨੇ ਉਨ੍ਹਾਂ ਦਾ ਕਿਹਾ ਮੰਨਿਆ ਸੀ। ਇੰਟਰਪਟ ਕਰਦਿਆਂ, ਗੁਰਮਤਾ ਵੀ ਇਸੇ ਚੀਜ਼ ਨੂੰ ਕਹਿੰਦੇ ਸੀ ਜਿਹੜੇ ਪੰਜ ਸਿੰਘ ਦੇਣ ਫੈਸਲਾ। ਹਾਂ, ਇਹੋ ਹੀ ਸੀਗਾ, ਪੰਜਾਂ ਦਾ ਗੁਰਮਤਾ ਵੱਡੀ ਸੰਗਤ ਵੀ ਕਿਤੇ ਜੁੜੀ ਹੋਵੇ ਤੇ ਉਹ ਵੀ ਜਿਹੜਾ ਮਤਾ ਪਾਸ ਕਰਦੀ ਉਹਨੂੰ ਗੁਰਮਤਾ ਹੀ ਕਹਿੰਦੇ ਆ, ਕਿਉਂਕਿ ਇੱਕ ਰਵਾਇਤ ਹੈ ਕਿ ਗੁਰੂ 20 ਵਿਸਵੇ ਤੇ ਸੰਗਤ 21 ਵਿਸਵੇ ਹੁੰਦੀ ਹੈ। ਜਿਹੜੀ ਸੰਗਤ ਆ ਉਹ ਆਪਣੇ ਆਪ ਦੇ ਵਿਚ ਗੁਰੂ ਤੋਂ ਵੀ ਵੱਡੀ ਗਿਣੀ ਜਾਂਦੀ ਹੈ। ਇਹੀ ਕਾਰਨ ਹੈ ਕਿ ਵਿਆਹ ਸ਼ਾਦੀਆਂ ਤੇ ਜਦੋਂ ਪਹਿਲੀ ਅਰਦਾਸ ਕੀਤੀ ਜਾਂਦੀ ਉਹਨੂੰ ਛੋਟੀ ਅਰਦਾਸ ਕਹਿੰਦੇ ਆ, ਉਹਦੇ ਚ ਲੜਕਾ ਲੜਕੀ ਤੇ ਉਹਨਾਂ ਦੋਵਾਂ ਦੇ ਮਾਂ ਬਾਪ ਖੜੇ ਰਹਿੰਦੇ ਆ ਤੇ ਬਾਕੀ ਸੰਗਤ ਬੈਠੀ ਰਹਿੰਦੀ ਆ, ਕਿਉਂਕਿ ਉਹ ਗੁਰੂ ਸਾਹਿਬ ਅੱਗੇ ਵੀ ਅਰਦਾਸ ਕਰਦੇ ਆ ਤੇ ਸੰਗਤ ਦੇ ਅੱਗੇ ਵੀ ਕਰਦੇ ਆ। ਇਹਦੇ ਤੋਂ ਬਾਅਦ ਜਦੋਂ ਉਹ ਲਾਵਾਂ ਹੋ ਜਾਂਦੀਆਂ ਨੇ, ਅਗਲੀ ਅਰਦਾਸ ਜਿਹੜੀ ਹੁੰਦੀ ਆ ਉਹਦੇ ਵਿਚ ਸੰਗਤ ਨਾਲ ਖਲੋਂਦੀ ਆ, ਕਿਉਂਕਿ ਸੰਗਤ ਵੀ ਉਸ ਵਕਤ ਗੁਰੂ ਅੱਗੇ ਅਰਦਾਸ ਕਰਦੀ ਆ ਕਿ ਇੱਕ ਕੰਮ ਕੀਤਾ ਗਿਆ, ਗੁਰੂ ਸਾਹਿਬ ਤੁਸੀਂ ਪ੍ਰਵਾਨਗੀ ਦਿਓ। ਇਹ ਰਵਾਇਤਾਂ ਦਾ ਹਿੱਸਾ ਉਦੋਂ ਤੋਂ ਲੈ ਕੇ ਚੱਲਦਾ ਆਉਂਦਾ। ਸਰ, ਇਸ ਪੱਖੋਂ ਵੀ ਸਾਡੇ ਲਈ ਵਿਸਾਖੀ ਬਹੁਤ ਅਹਿਮ ਹੈ ਕਿ ਖਾਲਸੇ ਦਾ ਜਨਮ ਦਿਹਾੜਾ। ਤੇ ਅਗਲੀ ਗੱਲ ਇਹ ਕਿ ਸਾਡੇ ਆਜ਼ਾਦੀ ਲਹਿਰ ਨਾਲ ਜਲ੍ਹਿਆਂਵਾਲੇ ਬਾਗ ਦਾ ਕਾਂਡ ਜੁੜਿਆ, ਜਦੋਂ ਫੌਜ ਦੇ ਅਫਸਰ ਡਾਇਰ ਨੇ ਉੱਥੇ ਆ ਕੇ ਗੋਲੀ ਚਲਾਈ ਸੀ। ਮੈਂ ਅਫਸਰ ਲਫ਼ਜ਼ ਇਸ ਕਰਕੇ ਵਰਤ ਰਿਹਾ ਕਿ ਅਸੀਂ ਪੰਜਾਬੀ ਉਹਨੂੰ ਗਲਤ ਤੌਰ ਤੇ ਅਜੇ ਤੱਕ ਜਨਰਲ ਡਾਇਰ ਕਹਿੰਦੇ ਹਾਂ, ਉਹ ਜਨਰਲ ਨਹੀਂ ਸੀਗਾ, ਉਹ ਕਰਨਲ ਸੀਗਾ। ਤੇ ਉਨ੍ਹਾਂ ਦੇ ਅੰਗਰੇਜ਼ਾਂ ਦੀ ਫੌਜ ਵਿਚ ਉਦੋਂ ਜਿਹੜੇ ਰੈਂਕ ਸੀ ਉਹ ਹੁੰਦੇ ਸੀ ਕਿ ਕਰਨਲ ਤੋਂ ਉਪਰ ਬ੍ਰਿਗੇਡੀਅਰ ਜਨਰਲ ਹੁੰਦਾ ਸੀ, ਉਹਨੂੰ ਲੋਕੀ ਜਨਰਲ ਕਹਿ ਦਿੰਦੇ ਸੀ। ਸਾਡੇ ਇੱਥੇ ਕਰਨਲ ਤੋਂ ਉਪਰ ਅਜੇ ਵੀ ਕੱਲਾ ਬ੍ਰਿਗੇਡੀਅਰ, ਉਹਨੂੰ ਬ੍ਰਿਗੇਡੀਅਰ ਜਨਰਲ ਨਹੀਂ ਕਹਿੰਦੇ। ਉਦੋਂ ਜਲੰਧਰ ਦਾ ਬ੍ਰਿਗੇਡੀਅਰ ਜਨਰਲ ਛੁੱਟੀ ਗਿਆ ਸੀ ਤੇ ਉਹਦੀ ਗੈਰ ਹਾਜ਼ਰੀ ਚ 5 ਕਰਨਲਾਂ ਦੇ ਵਿਚੋਂ ਸਭ ਤੋਂ ਸੀਨੀਅਰ ਹੋਣ ਕਰਕੇ ਡਾਇਰ ਦੇ ਕੋਲ ਦਾ ਕੱਚਾ ਚਾਰਜ ਸੀ ਵਕਤੀ ਤੌਰ ਤੇ, ਉਹ ਬ੍ਰਿਗੇਡੀਅਰ ਜਨਰਲ ਨਹੀਂ ਸੀ ਬਣਿਆ, ਉਹਦੇ ਕੋਲ ਸਿਰਫ ਚਾਰਜ ਸੀਗਾ ਬ੍ਰਿਗੇਡੀਅਰ ਦਾ, ਬ੍ਰਿਗੇਡੀਅਰ ਜਨਰਲ ਦਾ। ਜਦੋਂ ਉਹਨੇ ਵਾਰਦਾਤ ਕਰਤੀ, ਅਸੀਂ ਸਾਰੇ ਪੰਜਾਬੀ ਲੋਕ, ਸਾਰੇ ਭਾਰਤੀ ਲੋਕ ਉਹਨੂੰ ਜਨਰਲ ਡਾਇਰ ਕਹਿੰਦੇ ਹਾਂ। ਬ੍ਰਿਟੇਨ ਦੀ ਹਿਸਟਰੀ ਚ, ਬ੍ਰਿਟੇਨ ਦੇ ਡਾਕੂਮੈਂਟਸ ਵਿਚ ਉਹ ਅੱਜ ਤੱਕ ਕਦੇ ਵੀ ਜਨਰਲ ਨਹੀਂ ਗਿਣਿਆ ਗਿਆ, ਬਲਕਿ ਇਹ ਆ ਕਿ ਉਹਨੇ ਜਦੋਂ ਉਹਨੂੰ ਕੱਢ ਦਿੱਤਾ ਗਿਆ ਨੌਕਰੀ ਤੋਂ, ਉਹਨੇ ਚਿੱਠੀ ਲਿਖ ਕੇ ਉਥੋਂ ਦੇ ਜਿਹੜਾ ਡਿਫੈਂਸ ਡਿਪਾਰਟਮੈਂਟ ਆ ਉਹਨਾਂ ਨੂੰ ਆਖਿਆ ਸੀ ਕਿ ਮੈਂ
ਇਸ ਤਰ੍ਹਾਂ ਬ੍ਰਿਗੇਡੀਅਰ ਜਨਰਲ ਦੀ ਡਿਊਟੀ ਕਰ ਚੁੱਕਾ ਤੇ ਮੈਨੂੰ ਜਨਰਲ ਦਾ ਟਾਈਟਲ ਵਰਤਣ ਦੀ ਪਰਮਿਸ਼ਨ ਦਿੱਤੀ ਜਾਵੇ ਤੇ ਉਹਨੂੰ ਇਹਦੇ ਉੱਤੇ ਰਿਫਿਊਜ਼ ਕੀਤਾ ਗਿਆ ਸੀ ਕਿ ਪਹਿਲੀ ਗੱਲ ਕਿ ਤੂੰ ਕਦੇ ਜਨਰਲ ਰਿਹਾ ਨੀ, ਦੂਜੀ ਇਹ ਕਿ ਜਨਰਲ ਹੁੰਦਿਆਂ ਕੋਈ ਇਹੋ ਜਿਹਾ ਕੰਮ ਨੀ ਕੀਤਾ ਓਫੀਸ਼ੀਏਟਿੰਗ ਚਾਰਜ ਵਿਚ ਕਿ ਤੈਨੂੰ ਇਹ ਪਰਮਿਸ਼ਨ ਦਿੱਤੀ ਜਾਵੇ, ਤੀਜਾ ਇਹ ਕਿ ਜਲਿਆਂ ਵਾਲੇ ਬਾਗ ਦਾ ਤੈਨੂੰ ਦੋਸ਼ੀ ਮੰਨ ਕੇ ਜਿਹੜਾ ਜਾਂਚ ਕਮਿਸ਼ਨ ਸੀ ਉਹਦੇ ਤੋਂ ਬਾਅਦ ਜਿਹੜੇ ਤੇਰੇ ਮੈਡਲ ਸੈਂਕਸ਼ਨ ਹੋਏ ਸੀ ਉਹ ਵੀ ਰੱਦ ਕੀਤੇ ਜਾ ਚੁੱਕੇ, ਇਸ ਕਰਕੇ ਤੈਨੂੰ ਆਪਣੇ ਨਾਂ ਨਾਲ ਜਨਰਲ ਲਾਉਣ ਦੀ ਪਰਮਿਸ਼ਨ ਨਹੀਂ ਮਿਲੇਗੀ। ਉਹਦੇ ਸਾਰੇ ਹੱਕ ਖੋਲੇ ਗਏ ਸਨ। ਉਹਨੂੰ ਅਸੀਂ ਜਨਰਲ ਕਹਿੰਦੇ ਹਾਂ, ਉਹ ਨੀ ਕਹਿੰਦੇ, ਉਹਨੂੰ ਸਿਰਫ ਕਰਨਲ ਰੈਗੀਨਾਲਡ ਡਾਇਰ ਕਹਿੰਦੇ ਨੇ। ਤੇ ਉਹਨੇ ਜਿਹੜੀ ਵਾਰਦਾਤ ਕੀਤੀ ਜਿਹਦੇ ਵਿਚ ਸਿੱਖਾਂ ਹਿੰਦੂਆਂ ਮੁਸਲਮਾਨਾਂ ਸਾਰਿਆਂ ਦਾ ਲਹੂ ਇਕੱਠਾ ਡੁੱਲਿਆ ਸੀ, ਉਸ ਵਾਰਦਾਤ ਤੋਂ ਬਾਅਦ ਉਦੋਂ ਦਾ ਸਾਡੇ ਆਜ਼ਾਦੀ ਇਤਿਹਾਸ ਦਾ ਇਕ ਬੜਾ ਮਹੱਤਵਪੂਰਨ ਕਾਰਡ ਹੈ ਜਲਿਆਂਵਾਲਾ ਬਾਗ। ਉਹ ਵੀ ਵਿਸਾਖੀ ਵਾਲੇ ਦਿਨ ਆਉਂਦਾ, ਪਿਛਲੇ ਸਾਲ ਉਹਨੂੰ 100 ਸਾਲ ਪੂਰੇ ਹੋ ਗਏ ਸੀ, ਇਕ ਸਦੀ ਪੂਰੀ ਹੋ ਗਈ ਸੀ, ਅੱਜ ਉਹਨੂੰ 101 ਸਾਲ ਹੋ ਗਿਆ, ਉਹ ਵੀ ਇਸ ਨਾਲ ਜੁੜ ਜਾਂਦਾ। ਤੇ ਇਸ ਵਿਸਾਖੀ ਦੇ ਮੌਕੇ ਮੈਂ ਦੁਨੀਆਂ ਭਰ ਚ ਬੈਠੇ ਪੰਜਾਬੀਆਂ ਨੂੰ ਤੇ ਸਾਡੇ ਭਾਰਤੀ ਲੋਕਾਂ ਨੂੰ ਵਿਸਾਖੀ ਦੀ ਵਧਾਈ ਦਿੰਦਾ ਤੇ ਜਲਿਆਂਵਾਲੇ ਬਾਗ ਦੇ ਕਾਂਡ ਦੇ ਜਿਹੜੇ ਸ਼ਹੀਦ ਨੇ ਉਨ੍ਹਾਂ ਨੂੰ ਸ਼ਰਧਾਂਜਲੀ ਭੇਟ ਕਰਨਾ ਚਾਹੁੰਦਾ। ਜੀ ਪੰਨ ਸਾਹਿਬ, ਇੱਕ ਗੱਲ ਹੋਰ ਹੈ, ਮੈਂ ਪਤਾ ਨੀ ਮੇਰੇ ਦਿਮਾਗ ਚ ਖੜਕਦੀ ਹੋਈ ਰਹਿੰਦੀ ਹੈ, ਗੱਲ ਤਾਂ ਸਿੰਪਲ ਜੀ ਹੈ ਕਿ ਜਦੋਂ ਅਸੀਂ ਮੀਡੀਆ ਵਾਲਿਆਂ ਨੇ ਦਿਖਾਉਣਾ ਹੁੰਦਾ ਕਿ ਜੱਟ ਖੇਤਾਂ ਚ ਭੰਗੜੇ ਪਾਉਂਦੇ, ਇਸ ਗੱਲ ਨਾਲ ਮੈਂ ਸਹਿਮਤ ਹਾਂ ਕਿ ਫਸਲ ਪੱਕੀ ਹੋਵੇ ਚਾਹ ਚੜਿਆ ਪੈਂਦਾ ਹੁੰਦਾ, ਜਦੋਂ ਅਸੀਂ ਕੋਈ ਮੰਡਲੀ ਵੀ ਲਾਉਣੇ ਆ ਫਸਲ ਦੀ, ਕਣਕ ਦੀ ਜਾਂ ਗਾਹ ਪਾਉਂਦੇ ਹੋਣਗੇ ਸਾਡੇ ਵੱਡ ਵਡੇਰੇ, ਉਦੋਂ ਖੁਸ਼ੀ ਚ ਨੱਚਦੇ ਤਾਂ ਹੋਣਗੇ, ਥਾਪੀ ਵੀ ਮਾਰ ਦਿੰਦੇ ਹੋਣੇ ਆ, ਪਰ ਆ ਜਿਹੜੇ ਮੀਡੀਆ ਵਾਲੇ ਆ ਪੱਕੀ ਹੋਈ ਫਸਲ ਦੇ ਵਿਚ ਕਣਕ ਹੁੰਦੀ ਅਲੱਗ ਅਲੱਗ ਵਿਚ ਵਾੜ ਕੇ ਤੇ ਫੋਟੋਆਂ ਖਿਚਾ ਕੇ ਇਹੋ ਜਿਹੀਆਂ ਚੀਜ਼ਾਂ ਸ਼ੇਅਰ ਕਰਨ ਲੱਗ ਜਾਂਦੇ ਆ, ਕਿਹੜਾ ਬੰਦਾ ਪੱਕੀ ਹੋਈ ਫਸਲ ਚ ਕਿਸੇ ਨੂੰ ਵੜਨ ਦੇ ਨਾਲੇ ਨੱਚਣ ਗਾਉਣ ਵਾਲਿਆਂ ਨੂੰ? ਇਹ ਪਤਾ ਨੀ ਕਿਉਂ ਇਕ ਨਵਾਂ ਹੀ ਟ੍ਰੈਂਡ ਚੱਲ ਪਿਆ ਇਹ ਫਲਮਾਉਣ ਦਾ ਤੇ ਦਿਖਾਉਣ ਦਾ। ਇਹ ਬਿਲਕੁਲ ਗਲਤ ਆ, ਪਰ ਸਾਰੇ ਜਾ ਕੇ ਕਣਕ ਦੇ ਖੜੇ ਖੇਤਾਂ ਚ ਖਲੋ ਕੇ 2 ਮਿੰਟ ਵੀਡੀਓ ਬਣਾਉਂਦੇ ਆ, ਉਹਨੇ ਚ ਪਤਾ ਨੀ ਕਿਸੇ ਦੀ ਫਸਲ ਦਾ ਕਿੰਨਾ ਨੁਕਸਾਨ ਕਰਦੇ ਹੋਣਗੇ, ਕੋਈ ਮੁਆਵਜ਼ਾ ਵੀ ਉਹਨੂੰ ਦਿੰਦੇ ਕਿ ਨਹੀਂ ਦਿੰਦੇ। ਇਹ ਸਿਰਫ ਡਰਾਮੇਬਾਜ਼ੀ ਕੀਤੀ ਜਾਂਦੀ ਹੈ, ਇਸ ਡਰਾਮੇਬਾਜ਼ੀ ਦਾ ਕੋਈ ਫਾਇਦਾ ਨਹੀਂ। ਇਨ੍ਹਾਂ ਚ ਕਈ ਮੁੰਡੇ ਕੁੜੀਆਂ ਉਹ ਸ਼ਹਿਰੀ ਬੱਚੇ ਆ ਜਿਨ੍ਹਾਂ ਨੇ ਕਣਕ ਵੇਖੀ ਨਹੀਂ ਹੁੰਦੀ, ਤੇ ਉਹ ਟੀਮ ਦੇ ਵਿਚ ਨੱਚਣ ਕੁੱਦਣ ਜਾਣਦੇ ਹੁੰਦੇ ਆ, ਤੇ ਜਦੋਂ ਉਹਨੂੰ ਉੱਥੇ ਆਖਿਆ ਜਾਂਦਾ ਤੇ ਇਸ ਚਾਹ ਵਿਚ ਹੀ ਜਾਂਦੇ ਆ ਕਿ ਵੇਖ ਕੇ ਆਈਏ ਕਣਕ ਦਾ ਰੁੱਖ ਕਿੱਡਾ ਕੁ ਵੱਡਾ ਹੁੰਦਾ, ਉਨ੍ਹਾਂ ਨੂੰ ਪਤਾ ਹੀ ਕੱਖ ਨੀ। ਉਹ ਉੱਥੇ ਜਾ ਕੇ ਉਹ ਸਿਰਫ ਨੱਚਣਾ ਜਾਣਦੇ ਨੇ। ਉਹਦੇ ਵਾਸਤੇ ਤੁਸੀਂ ਉੱਥੇ ਵੀ ਪਾਸੇ ਕਿਤੇ ਇਹ ਸਾਰਾ ਕੁਝ ਕਰ ਸਕਦੇ ਆ, ਕਣਕਾਂ ਦੇ ਵਿਚ ਜਾ ਕੇ ਉੱਥੇ ਬੂਟੇ ਭੰਨ ਕੇ, ਜਿਹੜਾ ਕਿਸਾਨ ਆ ਉਹਦੀ ਕਣਕ ਦਾ ਤਾਂ ਇਕ ਸਿੱਟਾ ਵੀ ਡਿੱਗ ਪਵੇ ਤੇ ਉਹਦਾ ਜਾਨ ਨਿਕਲਦੀ ਆ, ਤੇ ਇਹ ਉੱਥੇ ਜਾ ਕੇ ਜਦੋਂ ਇਸ ਤਰ੍ਹਾਂ ਨੱਚ ਨੱਚ ਕੇ ਇੰਨਾ ਕੁਝ ਕਰਦੇ ਆ, ਉਹ ਪਤਾ ਨੀ ਕਿਵੇਂ ਜਰਦੇ ਹੋਣਗੇ। ਕਿਸਾਨ ਤਾਂ ਨਾਲ ਦੇ ਖੇਤ ਵਾਲਾ ਹਲ ਵਾਹੁੰਦਾ ਹੋਵੇ ਤੇ ਉਹਨੂੰ ਵੀ ਕਹਿੰਦੇ ਆ ਵੇਖੀ ਵਕਤ ਤੋਂ ਪਰੇ ਪਰੇ ਆਪਣੇ ਡੰਗਰ ਰੱਖੀ, ਇਧਰ ਆਇਆ ਡੰਗਰ ਮੇਰੀ ਫਸਲ ਖਰਾਬ ਨਾ ਕਰੇ। ਇਹ ਤਾਂ ਉਹ ਕਿਸਾਨ ਨੀ ਆਪਣੀ ਮਰਜ਼ੀ ਨਾਲ ਕਰਨ ਦਿੰਦਾ, ਇਹ ਤਾਂ ਸਿਰਫ ਇਨ੍ਹਾਂ ਨੱਚਣ ਗਾਉਣ ਵਾਲਾਂ ਦਾ ਚਾਹ ਹੈ, ਚਲੋ ਚਲ ਜਾਂਦੇ ਆ, ਲੋਕੀ ਬਹੁਤਾ ਇਹਨਾਂ ਨਾਲ ਟੋਕਦੇ ਨੀ ਪਰ ਕਰਦੇ ਠੀਕ ਨੀ ਗੇ। ਜੀ ਪੰਨ ਸਾਹਿਬ, ਹੁਣ ਦੁਨੀਆਂ ਦੀ ਗੱਲ ਕਰੀਏ ਤਾਂ ਕੋਰੋਨਾ ਵੱਡੀ ਮਹਾਮਾਰੀ ਹੈ, ਜਿਹਦੇ ਕਰਕੇ ਇਸ ਵਾਰ ਅਸੀਂ ਜੇ ਵਿਸਾਖੀ ਦੀ ਗੱਲ ਜਿੱਥੋਂ ਸ਼ੁਰੂ ਕੀਤੀ ਸੀ, ਵਿਸਾਖੀ ਨਹੀਂ ਮਨਾਈ ਜਾ ਸਕੀ ਉਸ ਤਰੀਕੇ ਨਾਲ ਜਿਵੇਂ ਚਾਹੀਦੀ ਸੀ, ਕਿਉਂਕਿ ਇਕੱਠ ਹੁੰਦੇ ਆ, ਸਾਰੀਆਂ ਗੱਲਾਂ ਹੀ ਹੁੰਦੀਆਂ, ਸਿਆਸਤ ਵੀ ਹੁੰਦੀ ਹੈ, ਪਰ ਦੁਨੀਆਂ ਦੇ ਵਿਚ ਹੁਣ ਇਸ ਵਕਤ ਵੱਡਾ ਕਹਿਰ ਹੈ ਜਿਹੜਾ ਇਸ ਮਹਾਮਾਰੀ ਦਾ। ਦੇਖੋ, ਸਾਡੇ ਇਕ ਮੀਟਿੰਗ ਦੇ ਵਿਚ ਫੈਸਲਾ ਹੋ ਗਿਆ ਸੀ, ਡਿਪਟੀ ਕਮਿਸ਼ਨਰ ਨਾਲ ਮੀਟਿੰਗ ਕੀਤੀ ਸੀ, ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ, ਵੀਡੀਓ ਕਾਨਫਰੰਸ ਮੀਟਿੰਗ ਸੀ, ਉਹਦੇ ਵਿਚ ਇਹ ਮੰਨ ਲਿਆ ਗਿਆ ਸੀਗਾ ਕਿ ਵਿਸਾਖੀ ਉੱਤੇ ਇਕੱਠ ਨਾ ਹੋਣ ਦਿੱਤੇ ਜਾਣ। ਪਰ ਜਦੋਂ ਅਫਸਰਾਂ ਨੇ ਆਖਿਆ ਜੀ ਰੋਕਾਂਗੇ ਕਿਵੇਂ, ਤੇ ਉਦੋਂ ਮੁੱਖ ਮੰਤਰੀ ਨੇ ਆਖਿਆ ਸੀ ਇਹਦਾ ਤਰੀਕਾ ਹੈਗਾ ਅਕਾਲ ਤਖ਼ਤ ਦੇ ਜਥੇਦਾਰ ਸਾਹਿਬ ਨਾਲ ਮੈਂ ਗੱਲ ਕਰੂੰਗਾ, ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਦੇ ਨਾਲ ਮੇਰਾ ਚੀਫ ਸੈਕਟਰੀ ਗੱਲ ਕਰੇਗਾ ਤੇ ਅਸੀਂ ਉਨ੍ਹਾਂ ਨੂੰ ਇਸ ਗੱਲ ਤੇ ਮਨਾ ਲਵਾਂਗੇ। ਪਤਾ ਨੀ ਉਨ੍ਹਾਂ ਗੱਲ ਕੀਤੀ ਕਿ ਨਹੀਂ ਕੀਤੀ, ਪਰ ਅਗਲੇ ਦਿਨ ਹੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦਾ ਇਹ ਬਿਆਨ ਆ ਗਿਆ ਸੀ ਕਿ ਇਸ ਵਾਰੀ ਕੋਰੋਨਾ ਦੇ ਕਹਿਰ ਦਾ ਕਰਕੇ ਸੰਗਤਾਂ ਨੂੰ ਬੇਨਤੀ ਹੈ ਕਿ ਉਹ ਗੁਰਦੁਆਰਿਆਂ ਵੱਲ ਆਉਣ ਦੀ ਬਜਾਏ ਆਪੋ ਆਪਣੇ ਘਰਾਂ ਚ ਬੈਠ ਕੇ ਜਾਪ ਕਰਨ ਔਰ ਇਹ ਦਿਨ ਘਰੋ ਘਰੀ ਮਨਾ ਲੈਣ, ਭੀੜ ਨਾ ਕੀਤੀ ਜਾਵੇ। ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ ਵੀ ਬਿਆਨ ਆ ਗਿਆ, ਉਹਦਾ ਕਰਕੇ ਅੱਜ ਵੀ ਮੈਂ ਵੀਡੀਓ ਵੇਖਦਾ ਪਿਆ, ਜਿੱਥੇ ਜਿੱਥੇ ਵੱਡੀਆਂ ਰੌਣਕਾਂ ਹੁੰਦੀਆਂ ਸਨ, ਤਲਵੰਡੀ ਸਾਹਿਬ, ਅਨੰਦਪੁਰ ਸਾਹਿਬ, ਅੰਮ੍ਰਿਤਸਰ, ਉਨ੍ਹਾਂ ਸਾਰਾ ਥਾਵਾਂ ਦੇ ਉੱਤੇ ਅੰਦਰ ਪਾਠੀ ਸਿੰਘ ਪਾਠ ਕਰਦੇ ਨੇ, ਰਾਗੀ ਸਿੰਘ ਕੀਰਤਨ ਕਰਦੇ ਨੇ, ਸੇਵਾਦਾਰ ਆਸੇ ਪਾਸੇ ਨੇ,
ਉੱਥੇ ਸਾਰੀਆਂ ਥਾਵਾਂ ਦੇ ਉੱਤੇ ਗੁਰੂ ਦਰਬਾਰ ਦੇ ਵਿਚ ਕੋਈ ਰੌਣਕਾਂ ਹੈ ਨੀ, ਖਾਲੀ ਹੈ ਸਾਰਾ। ਉਸ ਖਾਲੀ ਥਾਂ ਦੇ ਵਿਚ ਮਤਲਬ ਜਿੱਥੇ ਮੋਢੇ ਨਾਲ ਮੋਢਾ ਵੱਜਦਾ ਹੁੰਦਾ ਸੀ, ਲੰਘਣਾ ਔਖਾ ਹੁੰਦਾ ਸੀ, ਉਹਨਾਂ ਥਾਵਾਂ ਤੇ ਖਾਲੀ ਹੋਣ ਦਾ ਮਤਲਬ ਇਹ ਹੈ ਕਿ ਹਾਲਾਤ ਜਿਹੜੇ ਉਹਨਾਂ ਨੂੰ ਸੰਭਾਲਣ ਵਾਸਤੇ ਸਰਕਾਰ ਦੇ ਯਤਨਾਂ ਨੂੰ ਉਨ੍ਹਾਂ ਨੇ ਮੰਨ ਲਿਆ ਤੇ ਤਕਰੀਬਨ ਇਹ ਗੱਲ ਮੰਨੀ ਗਈ ਹੈ ਜੀ। ਦੂਜਾ ਇਹ ਕਿ ਦੁਨੀਆਂ ਭਰ ਚ ਜੋ ਕੁਛ ਹੋ ਰਿਹਾ ਉਹਦੀ ਸਥਿਤੀ ਬੜੀ ਅਜੀਬ ਹੈ। ਦੁਨੀਆਂ ਭਰ ਚ ਇਸ ਵੇਲੇ 19.5 ਲੱਖ ਕੇਸ ਹੋ ਚੁੱਕੇ ਨੇ ਇਹਦੇ ਕੋਰੋਨਾ ਦੇ, ਤੇ ਜਿਹੜੀਆਂ ਕੁੱਲ ਮੌਤਾਂ ਨੇ ਉਹ 1,16,000 ਤੋਂ ਵੱਧ ਟੱਪ ਚੁੱਕੀਆਂ ਨੇ। ਸਭ ਤੋਂ ਪਹਿਲਾਂ ਦੇਸ਼ 20,000 ਦੀ ਲਾਈਨ ਟੱਪਣ ਵਾਲਾ ਅਮਰੀਕਾ ਬਣ ਗਿਆ, ਤੇ ਜਿਹੜਾ ਸਭ ਤੋਂ ਪਹਿਲਾਂ 10,000 ਦੀ ਲਾਈਨ ਟੱਪਿਆ ਸੀ ਇਟਲੀ, ਉਹ ਇਹਦੇ ਤੋਂ ਇਕ ਦਿਨ ਬਾਅਦ 20,000 ਦੀ ਲਾਈਨ ਟੱਪਿਆ। ਅੱਛਾ, ਉਹਦੇ ਤੋਂ ਬਾਅਦ ਜਿਹੜੇ ਦੂਸਰੇ ਦੇਸ਼ ਸਨ ਸਪੇਨ, ਫਰਾਂਸ, ਉਹ ਦੋਵੇਂ 10,000 ਦੀ ਲਾਈਨ ਅਮਰੀਕਾ ਤੋਂ ਪਹਿਲਾਂ ਟੱਪੇ ਸਨ, ਉਹ ਪਿੱਛੇ ਰਹਿ ਗਿਆ। ਤੇ ਅਮਰੀਕਾ ਚ ਮੌਤਾਂ ਦੀ ਗਿਣਤੀ ਇੰਨੀ ਤੇਜ਼ੀ ਨਾਲ ਵਧੀ ਹੈ ਕਿ ਉਹ 20 ਦੀ ਲਾਈਨ ਵੀ ਟੱਪ ਗਿਆ। ਇਨ੍ਹਾਂ ਚੋਂ ਸਪੇਨ ਅਜੇ 17,500 ਤੇ ਹੈ ਤੇ ਫਰਾਂਸ 14,500 ਤੇ ਹੈ। ਯੂਕੇ ਦਾ ਬ੍ਰਿਟੇਨ ਹੈ, ਉਹ ਕੱਲ 10,000 ਤੋਂ ਲਾਈਨ ਟੱਪ ਗਿਆ ਸੀ ਤੇ ਅੱਜ 11,500 ਦੇ ਨੇੜੇ ਪਹੁੰਚ ਗਿਆ। ਇਹਦੇ ਚ ਹੋਰ ਵੀ ਦੁਖਦਾਈ ਗੱਲ ਇਹ ਆ ਕਿ ਜਿਹੜਾ ਸੁਪਰ ਪਾਵਰ ਮੰਨਿਆ ਜਾਂਦਾ ਅਮਰੀਕਾ, ਉਹਦੇ ਵਿਚ ਮੌਤਾਂ ਦੀ ਗਿਣਤੀ ਤਾਂ ਉਦਾਂ ਵੀ ਵਧਦੀ ਤੇ ਕੇਸਾਂ ਦੀ ਵੀ ਵਧਦੀ ਆ। ਜਿਹੜੇ ਨਿਊਯਾਰਕ ਸਟੇਟ ਆ, ਅੱਜ ਹੀ ਅਸੀਂ ਵੇਖਦੇ ਪਏ ਸੀ ਕਿ ਜਿਹੜੇ ਚੀਨ ਤੇ ਬ੍ਰਿਟੇਨ ਦੋ ਦੇਸ਼ਾਂ ਚ ਬਹੁਤ ਵੱਧ ਕੇਸ ਨੇ, ਉਨ੍ਹਾਂ ਦੋਵਾਂ ਦਾ ਜੋੜ ਵੀ ਕਰ ਦਿੱਤਾ ਜਾਵੇ ਤੇ ਉਹਦੇ ਨਾਲ ਵੱਧ ਜੋੜ ਅਮਰੀਕਾ ਦਾ ਨਹੀਂ, ਅਮਰੀਕਾ ਦੀ ਇਕੋ ਸਟੇਟ ਨਿਊਯਾਰਕ ਦਾ ਬਣ ਜਾਂਦਾ। ਉਹਦੇ ਵਿਚ ਇੰਨੇ ਜ਼ਿਆਦਾ ਕੇਸ ਹੋ ਗਏ ਨੇ। ਨਿਊਯਾਰਕ ਦੇ ਵਿਚ ਇਸ ਵੇਲੇ ਤੱਕ 1,99,415, ਇਹਦਾ ਮੁੱਲ 1,90,000 ਕੇਸ ਹੋ ਗਏ ਤੇ ਜਿਹੜਾ ਮੌਤਾਂ ਦਾ ਅੰਕੜਾ ਉਹ 9,385 ਆ। ਅੱਜ ਦੀ ਰਾਤ ਲੰਘਦਿਆਂ ਤੱਕ ਅੰਦਾਜੇ ਆ ਕਿ ਜਿਵੇਂ ਮੌਤਾਂ ਲਗਾਤਾਰ ਹੋਈ ਜਾ ਰਹੀਆਂ ਨੇ, ਇਹ ਵੀ 10,000 ਪਲੱਸ ਵਾਲੀ ਲਾਈਨ ਚ ਆ ਜਾਏਗਾ। ਅੱਗੇ ਦੇਸ਼ 10,000 ਪਲੱਸ ਦੀ ਲਾਈਨ ਟੱਪੇ ਸਨ, ਇਟਲੀ, ਫਿਰ ਸਪੇਨ, ਫਿਰ ਫਰਾਂਸ, ਫਿਰ ਅਮਰੀਕਾ। ਹੁਣ ਇਕ ਸਟੇਟ ਜਿਹੜੀ ਆ ਉਹੀ ਨਿਊਯਾਰਕ ਸਟੇਟ ਜਿਹੜੀ ਆ 10,000 ਦੀ ਲਾਈਨ ਟੱਪ ਜਾਵੇ, ਇਹ ਬਹੁਤ ਦੁਖਦਾਈ ਗੱਲ ਹੈ। ਪਰ ਜਿਹੜਾ ਉਥੋਂ ਦਾ ਰਾਸ਼ਟਰਪਤੀ ਆ ਉਹਨੂੰ ਇਹਦੇ ਨਾਲ ਕੋਈ ਚਿੰਤਾ ਹੀ ਨਹੀਂ ਜਾਪਦੀ, ਉਹ ਹੋਰ ਦੀਆਂ ਹੋਰ ਉਲਟ ਪੁਲਟ ਗੱਲਾਂ ਕਰੀ ਕੁਰੀ ਜਾਂਦਾ। ਉਹ ਚਾਹੀਦਾ ਇਹ ਸੀ ਕਿ ਉਹਨੂੰ ਸਾਰੇ ਕੰਮ ਛੱਡ ਕੇ ਇਸ ਪਾਸੇ ਧਿਆਨ ਦੇਣਾ ਬਣਦਾ ਸੀ, ਪਰ ਉਹ ਇਧਰ ਧਿਆਨ ਦੇਣ ਦੇ ਬਜਾਏ ਅਜੇ ਵੀ ਉਹੀ ਤੁੰਤਨੀ ਵਜਾਈ ਜਾਂਦਾ ਕਿ 2,00,000 ਬੰਦੇ ਤਾਂ ਮਾਰੀ ਸਕਦੇ ਆ। 2,00,000 ਬੰਦੇ ਮਰਨਾ ਉਹਦੇ ਵਾਸਤੇ ਛੋਟੀ ਜਿਹੀ ਗੱਲ ਹੋਊਗਾ, ਲੋਕਾਂ ਦੇ ਵਾਸਤੇ ਤਾਂ ਇਹ ਛੋਟੀ ਗੱਲ ਨਹੀਂ ਗੀ ਹੈਗੀ। ਲੋਕੀ ਹੋਰ ਤਰ੍ਹਾਂ ਸੋਚਦੇ ਆ ਕਿ ਇਕ ਬੰਦਾ ਵੀ ਮਰ ਜਾਵੇ ਤੇ ਲੋਕਾਂ ਨੂੰ ਰਾਤ ਨੂੰ ਰੋਟੀ ਸਵਾਦ ਨਹੀਂ ਲੱਗਦੀ। ਉਥੇ ਕਿਸੇ ਥਾਂ ਤੇ ਐਕਸੀਡੈਂਟ ਦੀ ਖ਼ਬਰ ਵੀ ਆਈ ਹੋਵੇ ਇਕ ਦੋ ਬੰਦਿਆਂ ਦੇ ਮਰਨ ਦੀ, ਤੇ ਦੋ ਦੋ ਤਿੰਨ ਤਿੰਨ ਵਾਰੀ ਪੜ੍ਹਦੇ ਆ, ਇੰਨੀ ਸੈਂਸਿਟੀਵਿਟੀ ਹੁੰਦੀ ਆ। ਤੇ ਇਹਨੇ ਆਪਣੇ ਲੋਕਾਂ ਨੂੰ ਇਹ ਸਿਖਾਤਾ ਕਿ 1,00,000-2,00,000 ਵੀ ਬੰਦੇ ਮਰ ਗਏ ਤੇ ਪਰਵਾਹ ਨਾ ਕਰਿਓ। ਇਹ ਜਿਹੜੀ ਬੋਲੀ ਬੋਲਦਾ ਤੇ ਜਿਸ ਤਰ੍ਹਾਂ ਦੀ ਭਾਵਨਾ ਪ੍ਰਗਟ ਕਰਦਾ ਉਹ ਚੰਗੀ ਨਹੀਂ ਗੀ, ਉਹ ਮਾੜਾ ਪ੍ਰਭਾਵ ਜਾ ਰਿਹਾ ਜੀ। ਅਮਨ ਸਾਹਿਬ, ਇਹ ਦੁਨੀਆਂ ਦੇ ਵਿਚ ਇਸ ਵਕਤ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਕੋਰੋਨਾ ਸਾਰੀ ਦੁਨੀਆਂ ਚ ਫੈਲਿਆ ਹੋਇਆ, ਆਪਾਂ ਜਿਵੇਂ ਗੱਲ ਕਰ ਵੀ ਰਹੇ ਹਾਂ ਅੰਕੜਿਆਂ ਦੇ ਮੁਤਾਬਕ, ਤੇ ਅਮਰੀਕਾ ਤੋਂ ਇਕ ਖ਼ਬਰ ਇਹ ਵੀ ਬੜੀ ਚਰਚਾ ਚ ਕਿ ਇਕ ਜਿਉਂਦਾ ਬੰਦਾ ਹੀ ਮਰਿਆਂ ਚ ਸ਼ਾਮਲ ਕਰਤਾ। ਉਹ ਵੇਖੋ, ਨਿਊਯਾਰਕ ਦੇ ਵਿਚ ਨਾ ਇੰਨੀਆਂ ਮੌਤਾਂ ਹੋ ਰਹੀਆਂ ਨੇ ਕਿ ਉਥੋਂ ਦੇ ਜਿਹੜੇ ਹੈਲਥ ਨਾਲ ਜੁੜੇ ਲੋਕ ਆ ਉਨ੍ਹਾਂ ਦੇ ਬਿਆਨ ਪਰਸੋਂ ਤੋਂ ਆ ਰਿਹਾ ਕਿ ਹੁਣ ਸਾਡੇ ਕੋਈ ਪ੍ਰਬੰਧ ਨਹੀਂ, ਸਾਨੂੰ ਤਾਂ ਕ੍ਰੀਮੇਸ਼ਨ ਵਾਸਤੇ ਜਿਹੜੇ ਵਰਕਰ ਨੇ ਉਹ ਨਵੇਂ ਹਾਇਰ ਕਰਨੇ ਪੈਣੇ ਆ, ਵਰਕਰ ਸਾਡੇ ਕੋਲ ਥੋੜੇ ਆ ਤੇ ਲਾਸ਼ਾਂ ਬਹੁਤੀਆਂ ਆ ਰਹੀਆਂ ਨੇ। ਉਥੇ ਇਕ ਬੰਦਾ ਜਿਹੜਾ 24 ਘੰਟਿਆਂ ਤੋਂ ਵੱਧ ਖੜੀ ਲੱਤ ਸੀਗਾ, ਲਾਸ਼ਾਂ ਨੂੰ ਡਿਸਪੋਜ ਆਫ ਕਰਨ ਵਾਸਤੇ ਜਿਹੜੀ ਇਲੈਕਟ੍ਰਾਨਿਕ ਭੱਠੀ ਆ ਉਹਦੇ ਵਿਚ ਸੰਸਕਾਰ ਲਗਾਤਾਰ ਕਰੀ ਜਾਂਦਾ ਸੀ, ਉਹ ਇੰਨਾ ਐਗਜ਼ਾਸਟ ਹੋ ਗਿਆ ਕਿ ਥੋੜੀ ਦੇਰ ਲਈ ਪਰੇ ਪੈ ਗਿਆ। ਉਹਦੇ ਨਾਲ ਦੇ ਜਿਹੜੇ ਸੀ ਉਹ ਉਸੇ ਕੰਮ ਲੱਗੇ ਸੀ, ਚੁੱਕ ਚੁੱਕ ਕੇ ਲਾਸ਼ਾਂ ਦਾ ਸੰਸਕਾਰ ਕਰੀ ਜਾਂਦੇ ਸੀ। ਇਕ ਨਵਾਂ ਇੰਪਲਾਈ ਸੀ, ਉਹ ਲਾਸ਼ਾਂ ਚੁੱਕ ਰਿਹਾ ਸੀ, ਉਹਨੇ ਸਮਝਿਆ ਵੀ ਇਹ ਵੀ ਇਕ ਲਾਸ਼ ਹੀ ਹੈ, ਉਹਨੇ ਚੁੱਕਿਆ ਤੇ ਉਹਨੂੰ ਭੱਠੀ ਚੜਾ ਕੇ ਫਟਾਫਟ ਬਟਨ ਦਬਤਾ। ਉਹ ਕਹਿੰਦਾ ਮੈਨੂੰ ਉਹਦੇ ਦਬਦਿਆਂ ਸਾਰੀ ਇਕਦਮ ਚੀਕਾਂ ਸੁਣੀਆਂ ਤੇ ਮੈਨੂੰ ਪਤਾ ਹੀ ਨਹੀਂ ਲੱਗਾ ਵੀ ਚੀਕਾਂ ਕਿੱਥੋਂ ਆਈਆਂ, ਤੇ ਜਦ ਤੱਕ ਮੈਨੂੰ ਸਮਝ ਲੱਗੀ ਅਸੀਂ ਫਟਾਫਟ ਸਵਿਚ ਆਫ ਕਰਕੇ ਕੱਢਿਆ, ਪਰ ਉਦੋਂ ਤੱਕ ਉਹ ਸੜ ਗਿਆ ਸੀ ਕਿਉਂਕਿ ਉਹਦੇ ਚ ਅੱਗ ਇੰਨੀ ਜ਼ਿਆਦਾ ਹੁੰਦੀ ਹੈ ਜੋ ਤੇ ਮਿੰਟਾਂ ਚ ਬੰਦੇ ਨੂੰ ਸਾੜ ਦਿੰਦੀ ਹੈ। ਹੁਣ ਉਹ ਬੰਦਾ ਐਗਜ਼ਾਸਟ ਹੋਇਆ ਉੱਥੇ ਪਿਆ ਸੀ ਤੇ ਕਿਉਂਕਿ ਲਾਸ਼ਾਂ ਦੇ ਢੇਰ ਦੇ ਲਾਗੇ ਉਹ ਸੁੱਤਾ ਸੀ, ਉਹਨੂੰ ਵੀ ਲਾਸ਼ ਹੀ ਸਮਝ ਕੇ ਸਾੜ ਦਿੱਤਾ ਗਿਆ। ਇਹਦੇ ਤੋਂ ਇਹ ਗੱਲ ਵੀ ਨਿਕਲਦੀ ਹੈ
ਕਿ ਉੱਥੇ ਲਾਸ਼ਾਂ ਸਾਰੀਆਂ ਬਕਸਿਆਂ ਵਿਚ ਪਾ ਕੇ ਜਾਂ ਕਫਨ ਚ ਲਪੇਟ ਕੇ ਨਹੀਂ ਆ ਰਹੀਆਂ, ਕੁਝ ਲਾਸ਼ਾਂ ਫਿਰ ਇਸ ਤਰ੍ਹਾਂ ਵੀ ਆਉਂਦੀਆਂ ਹੋਣਗੀਆਂ, ਨਹੀਂ ਤਾਂ ਜਿਉਂਦਾ ਜਾਗਦਾ ਬੰਦਾ ਲਾਗੇ ਪਿਆ ਤੇ ਨੰਗੇ ਮੂੰਹ ਹੋਵੇ ਤੇ ਪਤਾ ਨੀ ਸੀ ਲੱਗਦਾ ਕਿ ਨੰਗੇ ਮੂੰਹ, ਉਸ ਨੰਗੇ ਮੂੰਹ ਵਾਲੇ ਬੰਦੇ ਨੂੰ ਵੀ ਸਾੜ ਦਿੱਤਾ ਜਾਣਾ। ਇਹਦੇ ਤੋਂ ਜਾਪਦਾ ਇਹ ਆ ਕਿ ਕੁਝ ਲਾਸ਼ਾਂ ਬਗੈਰ ਕੱਪੜਿਆਂ ਤੋਂ ਵੀ ਆਉਂਦੀਆਂ ਹੋਣਗੀਆਂ, ਨਹੀਂ ਤੇ ਇਸ ਤਰ੍ਹਾਂ ਸਾੜਿਆ ਨਹੀਂ ਸੀ ਜਾ ਸਕਦਾ। ਉਹ ਬੜੀ ਦੁਖਾਂਤਕ ਗੱਲ ਹੈ ਕਿ ਹੁਣ ਤੱਕ ਉਹ ਦੂਸਰਿਆਂ ਦੀਆਂ ਲਾਸ਼ਾਂ ਦਾ ਸੰਸਕਾਰ ਕਰਦਾ ਸੀ ਤੇ ਉਹਦਾ ਵਿਚਾਰੇ ਦਾ ਇਸ ਤਰ੍ਹਾਂ ਮਤਲਬ ਗਲਤੀ ਨਾਲ ਹੀ ਸੰਸਕਾਰ ਹੋ ਗਿਆ ਜਿਉਂਦੇ ਜਾਗਦੇ ਦਾ। ਬਹੁਤ ਹੀ ਦੁਖਦਾਈ ਗੱਲ ਹੈ ਤੇ ਇਹੋ ਜਿਹੀਆਂ ਘਟਨਾਵਾਂ ਉੱਥੇ ਵਾਪਰਦੀਆਂ ਹੁੰਦੀਆਂ ਜਿੱਥੇ ਕੰਮ ਦਾ ਬੋਝ ਹੋਵੇ। ਹੁਣ ਜਿਹੜੀ ਕੱਲ ਦੀ ਰਿਪੋਰਟ ਬ੍ਰਿਟੇਨ ਤੋਂ ਆਉਂਦੀ ਪਈ ਹੈ, ਇੰਗਲੈਂਡ ਤੋਂ, ਉਹ ਕਹਿੰਦੇ ਜੀ ਉੱਥੇ ਨਾ ਤਾਂ ਲਾਸ਼ਾਂ ਵਾਸਤੇ ਬਕਸੇ ਮਿਲ ਰਹੇ, ਨਾ ਜਿਹੜੀਆਂ ਹੈਲਥ ਡਿਪਾਰਟਮੈਂਟ ਨੇ ਕਿੱਟਾਂ ਆਖੀਆਂ ਸੀ ਕਿ ਉਹ ਪੂਰੀ ਤਰ੍ਹਾਂ ਕਿੱਟ ਜਿਹੜੀ ਬੰਦ ਉਹਦੇ ਚ ਲਾਸ਼ ਲੈ ਕੇ ਜਾਓ, ਉਦਾਂ ਨਾ ਲੈ ਕੇ ਜਾਓ ਵਾਇਰਸ ਫੈਲੇਗਾ। ਉਹ ਕਹਿੰਦੇ ਜੀ ਉਹ ਕਿੱਟਾਂ ਵੀ ਪੂਰੀਆਂ ਨਹੀਂ ਆ ਰਹੀਆਂ। ਹੁਣ ਕੱਲ ਦੇ ਬਿਸਤਰੇ ਵਾਲੀਆਂ ਚਾਦਰਾਂ ਦੇ ਵਿਚ ਲਾਸ਼ ਰੱਖ ਕੇ ਦੋਵਾਂ ਪਾਸਿਆਂ ਤੋਂ ਬੰਨ ਕੇ ਕੰਡਾ ਦੇ ਕੇ ਤੇ ਉਪਰੋਂ ਸਿਲਾਈ ਕਰਕੇ ਤੇ ਉਨ੍ਹਾਂ ਲਾਸ਼ਾਂ ਨੂੰ ਡਿਸਪੋਜ ਆਫ ਕਰਨ ਵਾਸਤੇ ਭੇਜਦੇ ਪਏ ਨੇ। ਇਹ ਕਦੇ ਇਨ੍ਹਾਂ ਨੇ ਵਿਕਸਿਤ ਦੇਸ਼ਾਂ ਨੇ ਸੋਚਿਆ ਸੀ ਕਿ ਸਾਡੇ ਮੁਰਦੇ ਖੱਪਣ ਤੋਂ ਬਾਅਦ ਵੀ ਜਾਣਗੇ? ਬਗੈਰ ਖੱਪਣ ਤੋਂ ਮੁਰਦੇ ਜਾਂਦੇ ਪਏ ਆ। ਹਾਲਤ ਉਨ੍ਹਾਂ ਦੇਸ਼ਾਂ ਦੀ, ਵਿਕਸਿਤ ਦੇਸ਼ਾਂ ਦੀ, ਵਾਕਈ ਬਹੁਤ ਮਾੜੀ ਹੋਈ ਪਈ ਆ ਜੀ। ਭਾਰਤ ਵੱਲੋਂ ਪੰਨੂ ਸਾਹਿਬ ਮੁੜਦੇ ਆ ਤਾਂ ਫਿਰ ਇੱਥੇ ਲਾਕਡਾਊਨ ਕੱਲ ਨੂੰ ਖਤਮ ਹੋ ਰਿਹਾ, 24 ਤਰੀਕ ਤੋਂ ਇਹ ਲਗਾਤਾਰ ਚੱਲ ਰਿਹਾ ਸੀ। ਉਦੋਂ ਬਾਅਦ ਮੋਦੀ ਹੋਰਾਂ ਨੇ ਕੱਲ ਨੂੰ ਸੰਗਤ ਨੂੰ ਵੀ ਫਿਰ ਸੰਬੋਧਨ ਕਰਨਾ, ਦੇਸ਼ ਨੂੰ। ਦੇਖੋ ਸੰਬੋਧਨ ਕਰਨ ਦਾ ਤੇ ਉਹਦਾ ਸੁਭਾਅ ਹਰ ਗੱਲ, ਜਿਹੜੀਆਂ ਗੱਲਾਂ ਆਰਾਮ ਨਾਲ ਉਥੋਂ ਆਰਡਰ ਜਾਰੀ ਕੀਤਾ ਜਾ ਸਕਦਾ ਉਹਦੇ ਵਾਸਤੇ ਵੀ ਉਹ ਸੰਬੋਧਨ ਕਰਦਾ। ਇੱਕ ਹੈ ਵੀ ਆ ਕਿ ਉਹ ਬੰਦਾ ਸ਼ਬਦਾਵਲੀ ਦਾ ਧਨੀ ਆ, ਪੇਸ਼ਕਾਰੀ ਕਰਨੀ ਆਉਂਦੀ ਆ, ਹਰ ਗੱਲ ਨੂੰ ਬੜੇ ਢੰਗ ਨਾਲ ਇਸ ਤਰ੍ਹਾਂ ਕਰਦਾ ਕਿ ਜਿਹੜੇ ਉਹਦੇ ਵਿਰੋਧੀ ਵੀ ਆ ਉਹ ਜਦੋਂ ਸੁਣਦੇ ਆ ਤੇ ਇੱਕ ਵਾਰੀ ਪ੍ਰਭਾਵ ਉਹਨਾਂ ਤੇ ਵੀ ਪੈਂਦਾ। ਉਹ ਜਦੋਂ ਲੋਕਾਂ ਨੂੰ ਇਹ ਕਹਿੰਦਾ ਕਿ ਮੈਂ ਤੁਹਾਡੇ ਤੋਂ ਇੰਨੇ ਦਿਨ ਮੰਗਣਾ ਚਾਹੁੰਦਾ, ਮੈਂ ਤੁਹਾਡੇ ਇੰਨੇ ਹਫ਼ਤੇ ਲੈਣਾ ਚਾਹੁੰਦਾ, ਉਹ ਕਹਿੰਦਾ ਇਸ ਢੰਗ ਨਾਲ ਕਿ ਲੋਕਾਂ ਤੇ ਅਸਰ ਕਰਦੀ ਆ ਉਹਦੀ ਅਪੀਲ। ਹੁਣ ਆ ਜਿਹੜਾ ਫੈਸਲਾ ਉਹਨਾਂ ਨੇ ਕਰਨਾ ਉਹ ਚਾਹੀਦਾ ਸੀਗਾ ਕਿ ਉੱਥੋਂ ਡਿਕਲੇਅਰ ਕਰ ਦਿੰਦੇ ਕਿ ਅਸੀਂ ਲਾਕਡਾਊਨ ਵਧਾਉਣਾ ਕਿ ਨਹੀਂ ਵਧਾਉਣਾ, ਜੋ ਵੀ ਕਰਨਾ ਸੀ ਵੇਲੇ ਸਿਰ ਕੀਤਾ ਜਾ ਸਕਦਾ ਸੀਗਾ। ਉਹਦੇ ਬਜਾਏ ਉਹਨੇ ਆਖਿਆ ਜਿਵੇਂ ਕੱਲ ਲੋਕਾਂ ਨੂੰ ਸੰਬੋਧਨ ਕਰੂੰਗਾ, ਚਲੋ ਕਰ ਲੈ। ਆਮ ਅੰਦਾਜ਼ਾ ਇਹ ਆ ਕਿ ਲਾਕਡਾਊਨ ਵਧਾਵੇਗਾ, ਪਰ ਅੱਜ ਜਿਹੜੀ ਦਿੱਲੀ ਤੋਂ ਰਿਪੋਰਟ ਆ ਗਈ ਆ ਕਿ ਉਨ੍ਹਾਂ ਨੇ 17 ਕਿਸਮ ਦੇ ਜਿਹੜੇ ਕੰਮ ਨੇ ਉਨ੍ਹਾਂ ਵਾਸਤੇ ਇੰਡਸਟਰੀ ਨੂੰ ਹਰੀ ਝੰਡੀ ਦੇ ਦਿੱਤੀ ਆ ਕਿ ਤੁਸੀਂ ਥੋੜਾ ਖੋਲ ਲਓ। ਉਨ੍ਹਾਂ 17 ਕੰਮਾਂ ਦੀ ਲਿਸਟ ਤਾਂ ਨਹੀਂ ਆਈ, ਪਰ ਇਹ ਦੱਸਿਆ ਗਿਆ ਉਦਾਂ ਚਰਚਾ ਦੇ ਵਿਚ ਹੈ ਕਿ ਜਿਵੇਂ ਸੜਕਾਂ ਬਣਾਉਣ ਵਾਲੇ ਆ, ਹਾਈਵੇ ਦੀ ਕੰਸਟਰਕਸ਼ਨ ਵਾਲੇ, ਉਹ ਕਹਿੰਦੇ ਜੀ ਇਹ ਲੋਕ ਜਾਣ ਜਾ ਕੇ ਬਲਡੋਜ਼ਰ ਕਿਤੇ ਫਿਰਦਾ ਹੁੰਦਾ, ਪ੍ਰੀਮਿਕਸ ਕਿਤੇ ਅੱਡੋ ਅੱਡ ਥਾਵਾਂ ਤੇ ਹੁੰਦੇ ਆ, ਤੇ ਵਰਕਰ ਆਪੋ ਆਪਣਾ ਕੰਮ ਕਰਦੇ ਆ ਤੇ ਕਰ ਲੈਣ। ਇਹਦੇ ਨਾਲ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਆਉਣ ਲੱਗੀ। ਜੇ ਕਿਤੇ ਪੁਲ ਬਣਦੇ ਨੇ ਜਾਂ ਕੰਸਟਰਕਸ਼ਨ ਦਾ ਕੰਮ ਕਰਦਾ, ਪ੍ਰਾਈਵੇਟ ਬਿਲਡਿੰਗਾਂ ਵੀ, ਹਾਈ ਰਾਈਜ ਬਿਲਡਿੰਗਾਂ ਨੇ, ਬਹੁਤ ਉੱਚੀਆਂ ਉੱਚੀਆਂ ਨੇ, ਉਨ੍ਹਾਂ ਦੇ ਬਾਰੇ ਪ੍ਰਾਜੈਕਟ ਨੇ, ਕੁਝ ਸਰਕਾਰੀ ਪ੍ਰਾਜੈਕਟ ਨੇ, ਇਹ ਜੇ ਕੰਮ ਕਰਦੇ ਪਏ ਆ ਤੇ ਉਨ੍ਹਾਂ ਕੰਮ ਕਰਦੇ ਇਨ੍ਹਾਂ ਪ੍ਰਾਜੈਕਟਾਂ ਦੇ ਵਿਚ ਉਹ ਕਹਿੰਦੇ ਆ ਕਿ ਲਾਕਡਾਊਨ ਦੀ ਲੋੜ ਨਹੀਂ, ਤੁਸੀਂ ਚਲਾ ਲਓ। ਜੇ ਉਹ ਇਸ ਤਰ੍ਹਾਂ ਦਾ ਚਲਾ ਲੈਂਦੇ ਆ ਤੇ ਉਹਦੇ ਨਾਲ ਕੋਈ ਏਡੀ ਗੱਲ ਨਹੀਂ ਹੋਣ ਲੱਗੀ। ਹੁਣ ਪਿਛਲੇ ਹਫ਼ਤੇ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਕਹਿ ਦਿੱਤਾ ਕਿ ਜਿਹੜੇ ਭੱਠਿਆਂ ਵਾਲੇ ਆ ਜੇ ਉਹ ਪ੍ਰਾਪਰ ਤਰੀਕੇ ਨਾਲ ਭੱਠੇ ਚਲਾਉਣਾ ਚਾਹੁਣ, ਭੱਠੇ ਦੀ ਲੇਬਰ ਇਕ ਦੂਸਰੇ ਦੇ ਨੇੜੇ ਆਇਆ ਬਗੈਰ ਦੂਰ ਦੂਰ ਖਲੋ ਕੇ ਕੰਮ ਕਰ ਸਕਦੀ ਹੋਵੇ ਤੇ ਕੋਈ ਮਾੜਾ ਨਹੀਂ, ਤੁਸੀਂ ਕਰ ਲਓ। ਇੰਡਸਟਰੀ ਦੇ ਵਿਚੋਂ ਕੁਝ ਲੋਕਾਂ ਨੇ ਮੰਗ ਕੀਤੀ ਸੀ ਕੈਪਟਨ ਅਮਰਿੰਦਰ ਸਿੰਘ ਤੋਂ ਕਿ ਸਾਨੂੰ ਚਲਾਉਣ ਦੀ ਆਗਿਆ ਦਿਓ, ਤੇ ਇਨ੍ਹਾਂ ਨੇ ਕਈ ਸੋਚਾਂ ਸੋਚ ਕੇ ਆਗਿਆ ਦਿੱਤੀ ਤੇ ਫਿਰ ਕੁਝ ਹੋਰਨਾਂ ਨੇ ਕਹਿ ਦਿੱਤਾ ਨਹੀਂ ਜੀ ਆਗਿਆ ਨਹੀਂ ਦੇਣੀ ਚਾਹੀਦੀ, ਅਸੀਂ ਉਹਨੂੰ ਮੇਨਟੇਨ ਕਿੱਦਾਂ ਕਰਾਂਗੇ। ਫਿਰ ਸਰਕਾਰ ਦਾ ਸਪਸ਼ਟੀਕਰਨ ਆਇਆ ਕਿ ਅਸੀਂ ਤੁਹਾਨੂੰ ਹੁਕਮ ਬਿਲਕੁਲ ਨਹੀਂ ਦਿੱਤਾ ਕਿ ਤੁਸੀਂ ਇੱਦਾਂ ਕਰੋ, ਅਸੀਂ ਹੁਕਮ ਦੇਣ ਦੇ ਬਜਾਏ ਤੁਹਾਨੂੰ ਇਹ ਆਖਿਆ ਕਿ ਜੇ ਤੁਸੀਂ ਕਰ ਸਕਦੇ ਆ ਤੇ ਕਰ ਲਓ, ਗੱਲ ਤਾਂ ਫਿਰ ਤੁਹਾਡੀ ਮਰਜ਼ੀ ਤੇ ਛੱਡੀ ਹੈ, ਤੁਹਾਡੀ ਮਰਜ਼ੀ ਹੈ, ਤੁਸੀਂ ਚਲਾਉਣਾ ਚਾਹੋ ਜੇ ਤੁਸੀਂ ਚਲਾ ਸਕਦੇ ਆ ਤੇ ਜ਼ਰੂਰ ਚਲਾ ਲਓ, ਪਰ ਆਹ ਡਿਸਟੈਂਸ ਮੇਨਟੇਨ ਕਰਨਾ ਪੈਣਾ, ਇਸ ਡਿਸਟੈਂਸ ਤੋਂ ਬਗੈਰ ਤੁਸੀਂ ਚਲਾ ਨਹੀਂ ਸਕਦੇ। ਤੇ ਉਹ ਜਿਹੜੀ ਗੱਲ ਉਨ੍ਹਾਂ ਨੇ ਆਖੀ ਉਸੇ ਤਰ੍ਹਾਂ ਹੀ ਭਾਰਤ ਸਰਕਾਰ ਵੀ ਜੇ ਇਹ ਫੈਸਲਾ ਕਰਦੀ ਹੈ ਕਿ 17 ਕਿਸਮ ਦੀ ਇੰਡਸਟਰੀ ਹੈ, ਹੁਣ ਇਹ ਰੌਲਾ ਬੜਾ ਪੈਂਦਾ ਪਿਆ ਕਿ ਸ਼ਰਾਬ ਦੀਆਂ ਫੈਕਟਰੀਆਂ ਕਿਉਂ ਚਲਾਈਆਂ ਜਾ ਰਹੀਆਂ ਨੇ। ਸਰਕਾਰ ਪਹਿਲਾਂ ਹਰਿਆਣੇ ਵਾਲੀ ਨੇ ਫੈਸਲਾ ਕੀਤਾ ਸੀ, ਹੁਣ ਫਿਰ ਪੰਜਾਬ ਵਾਲੇ ਵੀ ਕਹਿੰਦੇ ਆ ਕਿ ਜੇ ਸੈਨੇਟਾਈਜ਼ਰ ਬਣਾਉਣੇ ਆ ਤੇ ਇਹਦੇ ਚ ਅਲਕੋਹਲ ਚਾਹੀਦੀ ਹੈ ਤੇ ਅਲਕੋਹਲ ਤੇ ਸ਼ਰਾਬ ਵਾਲੀਆਂ ਫੈਕਟਰੀਆਂ ਵਿਚ ਹੀ ਹੈ, ਉਥੋਂ ਸ਼ਰਾਬ ਬਣਾਉਣ ਦੇ ਬਜਾਏ ਜੇ ਉਨ੍ਹਾਂ ਨੂੰ ਇਹ ਆਖਿਆ ਜਾਵੇ ਕਿ ਤੁਸੀਂ ਸੈਨੇਟਾਈਜ਼ਰ ਬਣਾ ਬਣਾ ਦਿਓ, ਕਿਉਂਕਿ ਉਹ ਬਣਾ ਕੇ ਦੇਣਗੇ
ਨਾਲ ਇਹਦੇ ਦੌਰਾਨ ਕੁਝ ਨਾ ਕੁਝ ਫਿਰ ਸ਼ਰਾਬ ਵੀ ਬਣਾਉਣਗੇ ਕੱਢੇ ਸੈਨੀਟਾਈਜ਼ਰ ਵਾਸਤੇ ਤੇ ਇੰਨੀ ਵਰਕ ਫੋਰਸ ਲਿਆ ਕੇ ਉਹ ਕੰਮ ਚਲਾ ਨਹੀਂ ਸਕਦੇ ਦੋਵੇਂ ਕੰਮ ਫਿਰ ਛੋਟਾਂ ਦੇਣੀਆਂ ਪੈਣਗੀਆਂ ਉਹ ਇੱਦਾਂ ਦੇ ਫੈਸਲੇ ਵੀ ਹੁੰਦੇ ਪਏ ਨੇ ਸੋ ਹਰ ਥਾਂ ਦੇ ਉੱਤੇ ਫੈਸਲਾ ਵੱਖੋ ਵੱਖਰਾ ਹੁਣ ਕੱਲ ਨੂੰ ਪ੍ਰਧਾਨ ਮੰਤਰੀ ਸਾਹਿਬ ਕੀ ਕਹਿੰਦੇ ਆ ਇਹ ਤਾਂ ਉਨ੍ਹਾਂ ਦੇ ਬੋਲਣ ਤੇ ਪਤਾ ਲੱਗੂਗਾ ਅੰਦਾਜ਼ਾ ਇਹ ਹੈ ਕਿ ਕੱਲ ਉਹ ਲਾਕਡਾਊਨ ਦੀ ਮਿਆਦ ਜਿਹੜੀ ਆ ਵਧਾ ਸਕਦੇ ਜੀ ਔਰ ਚਾਰ ਸੂਬੇ ਆ ਜੀ ਦੇਸ਼ ਦੇ ਉੱਥੇ ਤਾਂ ਪਹਿਲਾਂ ਹੀ ਕਰਫਿਊ ਜਾਂ ਲਾਕਡਾਊਨ ਹੈਗਾ ਬਾਕੀਆਂ ਦੇ ਵਿਚ ਹੁਣ ਇਹ ਵੀ ਗੱਲ ਪੰਚ ਸਾਹਿਬ ਨਾਲ ਚੱਲਦੀ ਹੈ ਕਿ ਉਨ੍ਹਾਂ ਨੇ ਕਿਹਾ ਕਿ ਜਿਹੜੀ ਟਰੱਕਿੰਗ ਇੰਡਸਟਰੀ ਹੈ ਇਹਨੂੰ ਘੱਟੋ ਘੱਟ ਜਾਣ ਦਿੱਤਾ ਜਾਵੇ ਸਾਰੀਆਂ ਸਟੇਟਾਂ ਚ ਕਿਉਂਕਿ ਢੋ ਢੋਈ ਇਹ ਤੇ ਹੋਣੀ ਹੈ ਉਹ ਕਹਿੰਦੇ ਜਿਹੜੀ ਸਪਲਾਈ ਚੇਨ ਟੁੱਟ ਰਹੀ ਆ ਕਈਆਂ ਥਾਵਾਂ ਤੇ ਮਾਲ ਨਹੀਂ ਪਹੁੰਚ ਰਿਹਾ ਤੇ ਜੇ ਟਰੱਕਿੰਗ ਇੰਡਸਟਰੀ ਵਾਲਿਆਂ ਨੂੰ ਇਹ ਕਹਿ ਦਿੱਤਾ ਜਾਵੇ ਕਿ ਤੁਸੀਂ ਮਿਕਸ ਅਪ ਨਹੀਂ ਹੋਣਾ ਹੁਣ ਫਰਜ ਕਰੋ ਦਿੱਲੀ ਦੀ ਜਿਹੜੀ ਸਬਜ਼ੀ ਮੰਡੀ ਹੈ ਉਹਦੇ ਚ ਰੋਜ਼ 30,000 ਤੋਂ ਵੱਧ ਟਰੱਕ ਆਉਂਦੇ ਸੀ ਹੁਣ 30,000 ਦੇ ਬਜਾਏ ਉਥੇ 10,000 ਵੀ ਨਹੀਂ ਆ ਰਹੇ ਜੇ ਇੰਨੀ ਸਬਜ਼ੀ ਨਾ ਆਊਗੀ ਸਪਲਾਈ ਨਾ ਹੋਈ ਤੇ ਲੋਕਾਂ ਦੇ ਘਰਾਂ ਤੱਕ ਜਾਵੇਗਾ ਕਿ ਸਰਕਾਰ ਇਹ ਚਾਹੁੰਦੀ ਹੈ ਕਿ ਉਥੇ ਕੋਈ ਨਾ ਕੋਈ ਛੋਟਾਂ ਦੇ ਦਿੱਤੀਆਂ ਜਾਣ ਇਸੇ ਤਰ੍ਹਾਂ ਹੀ ਜਦੋਂ ਅਸੀਂ ਕਹਿੰਦੇ ਹਾਂ ਕਿ ਘਰਾਂ ਚ ਬੈਠੇ ਲੋਕਾਂ ਨੂੰ ਵੀ ਸਭ ਸਮਾਨ ਮਿਲੇਗਾ ਉਹ ਮਿਲੇਗਾ ਤਾਂ ਹੀ ਜੇ ਪਿੱਛੋਂ ਕੋਈ ਸਪਲਾਈ ਹੋਵੇਗੀ ਸਰਕਾਰ ਨੇ ਆਖਿਆ ਜੀ ਦੂਜੀਆਂ ਟ੍ਰੇਨਾਂ ਬੰਦ ਨੇ ਤੇ ਅਸੀਂ ਜਿਹੜੀਆਂ ਕਾਰਗੋ ਟ੍ਰੇਨਸ ਨੇ ਉਹ ਚੱਲਣ ਦੀ ਆਗਿਆ ਦਿਆਂਗੇ ਫਲਾਈਟਸ ਵੀ ਦੂਸਰੀਆਂ ਬੰਦ ਨੇ ਪਰ ਉਹ ਕਾਰਗੋ ਫਲਾਈਟਸ ਬਾਰੇ ਲਗਾਤਾਰ ਕੰਮ ਵਧਾ ਰਹੇ ਨੇ ਕੱਲ ਮੇਰੇ ਕੋਲ ਇਕ ਹੋਰ ਦੇਸ਼ ਦੀ ਇਕ ਵੀਡੀਓ ਆਈ ਸੀ ਕਿ ਉਨ੍ਹਾਂ ਨੇ ਜਿਹੜੇ ਪੈਸੰਜਰ ਪਲੇਨ ਹੈ ਉਨ੍ਹਾਂ ਚੋਂ ਸੀਟਾਂ ਕੱਢ ਦਿੱਤੀਆਂ ਤੇ ਸੀਟਾਂ ਕੱਢ ਕੇ ਉਨ੍ਹਾਂ ਹੀ ਥਾਵਾਂ ਦੇ ਉੱਤੇ ਉਨ੍ਹਾਂ ਨੇ ਕਾਰਗੋ ਪਲੇਨ ਪਹਿਲਾਂ ਕੀ ਹੁੰਦਾ ਕਿ ਪਲੇਨ ਦਾ ਅੱਧ ਤੋਂ ਹੇਠਲਾ ਹਿੱਸਾ ਜਿਹੜਾ ਕਾਰਗੋ ਵਾਸਤੇ ਵਰਤੇ ਨੇ ਜਹਾਜ਼ ਸਾਰੇ ਏਅਰਲਾਈਨਾਂ ਵਰਤੀਆਂ ਨੇ ਤੇ ਜਿਹੜਾ ਅੱਧ ਤੋਂ ਉਪਰਲਾ ਹਿੱਸਾ ਹੁੰਦਾ ਉਹਦੇ ਚ ਕੁਰਸੀਆਂ ਨੇ ਜਿਨ੍ਹਾਂ ਤੇ ਮੁਸਾਫਰ ਬੈਠ ਕੇ ਜਾਂਦੇ ਆ ਤੇ ਹੁਣ ਉਨ੍ਹਾਂ ਨੇ ਕਿਹਾ ਕਿ ਹੇਠਲੇ ਹਿੱਸੇ ਵਿਚ ਵੀ ਸਮਾਨ ਜਾਵੇਗਾ ਤੇ ਉਪਰਲੇ ਵਿਚ ਵੀ ਉਨ੍ਹਾਂ ਕਾਰਗੋ ਵਧਾ ਦਿਓ ਕਿਉਂਕਿ ਮੁਸਾਫਰ ਤੇ ਜਾਣੇ ਨੇ ਤੇ ਕਾਰਗੋ ਉਪਰ ਤੇ ਹੇਠਾਂ ਦੋਵੇਂ ਥਾਂ ਲੱਦ ਕੇ ਪੂਰਾ ਫਿਲ ਅਪ ਕਰਕੇ ਤੇ ਆਪਣਾ ਕੰਮ ਚਲਾਓ ਇਹਦੇ ਨਾਲ ਇਕ ਤਾਂ ਜਿਹੜੀ ਸਪਲਾਈ ਚੇਨ ਹੈ ਉਹ ਚਲਦੀ ਰਹੇਗੀ ਦੇਸ਼ ਵਿਚ ਵੀ ਹੋ ਸਕਦਾ ਅਜੇ ਤੱਕ ਤੇ ਇੰਟਰਨੈਸ਼ਨਲ ਲੈਵਲ ਤੇ ਕੁਝ ਏਅਰਲਾਈਨਾਂ ਨੇ ਕੀਤਾ ਕੱਲ ਨੂੰ ਭਾਰਤ ਵਿਚ ਵੀ ਹੋ ਸਕਦਾ ਤੇ ਇਸੇ ਤਰ੍ਹਾਂ ਹੀ ਟਰੱਕਾਂ ਵਾਲੀ ਗੱਲ ਜਿਹੜੀ ਤੁਹਾਡੀ ਹੈ ਕਈਆਂ ਥਾਵਾਂ ਤੇ ਸੋਚੀ ਜਾ ਰਹੀ ਹੈ ਕਿ ਟਰੱਕਾਂ ਦੀਆਂ ਲਾਈਨਾਂ ਲੱਗੀਆਂ ਪਈਆਂ ਨੇ ਉਹ ਆਪਣੀ ਥਾਂ ਖੜੇ ਦੁਖੀ ਹੈ ਕਿ ਉਨ੍ਹਾਂ ਨੂੰ ਉਥੇ ਪਾਣੀ ਦੀ ਘੁੱਟ ਵੀ ਨਹੀਂ ਮਿਲਦੀ ਜਦੋਂ ਉਹ ਚੱਲਣਗੇ ਮੁਸ਼ਕਿਲਾਂ ਉਨ੍ਹਾਂ ਨੂੰ ਫਿਰ ਆਉਣੀਆਂ ਕਿਉਂਕਿ ਰਸਤਿਆਂ ਚ ਢਾਬੇ ਬੰਦ ਹੋਣੇ ਆ ਉਨ੍ਹਾਂ ਨੂੰ ਆਪਣੀਆਂ ਰੋਟੀਆਂ ਜਾਂ ਨਾਲ ਲੈ ਕੇ ਚੱਲਣਾ ਪਵੇਗਾ ਜਾਂ ਸਮਾਨ ਨਾਲ ਲੈਣਾ ਪਵੇਗਾ ਕਿ ਰਸਤੇ ਜਿੱਥੇ ਖੜੇ ਨੇ ਉਥੇ ਖਲੋ ਕੇ ਤੇ ਕੁਝ ਨਾ ਕੁਝ ਉਹ ਆਪਣਾ ਬਣਾ ਲਿਆ ਕਰਨ ਤੇ ਖਾ ਪੀ ਲਿਆ ਕਰਨ ਇਹ ਸਾਰਾ ਕੁਝ ਉਨ੍ਹਾਂ ਨੂੰ ਕਰਨਾ ਪਏਗਾ ਪਰ ਸਰਕਾਰ ਜੋ ਫੈਸਲਾ ਕਰਦੀ ਪਈ ਆ ਜੇ ਹੋ ਜਾਵੇ ਤੇ ਇਹ ਬਹੁਤਾ ਬੁਰਾ ਨਹੀਂ ਹੋਵੇਗਾ ਆਖਿਰਕਾਰ ਕਿਸੇ ਨਾ ਕਿਸੇ ਪੜਾਅ ਤੇ ਜਾ ਕੇ ਤਾਂ ਇਹ ਸਪਲਾਈ ਚੇਨ ਚਲਦੀ ਰੱਖਣ ਵਾਸਤੇ ਫੈਸਲੇ ਕਰਨੇ ਪੈਣੇ ਆ ਹੋਰ ਰਸਤਾ ਵੀ ਕੋਈ ਨਹੀਂ ਮੇਰਾ ਖਿਆਲ ਹੈ ਕਿ ਕੱਲ ਸ਼ਾਇਦ ਇਸ ਮਾਮਲੇ ਚ ਪ੍ਰਧਾਨ ਮੰਤਰੀ ਕਿਸੇ ਕਿਸਮ ਦੀ ਕੋਈ ਨਵੀਂ ਪਹਿਲ ਕਰਨਗੇ ਸਾਡੇ ਨੀ ਬਾਕੀ ਦੇਸ਼ਾਂ ਦੇ ਵਿਚ ਵੀ ਇਸ ਤਰ੍ਹਾਂ ਦੇ ਕਈ ਪੈਸੇ ਲਏ ਜਾ ਰਹੇ ਆ ਲੈ ਵੀ ਨੀ ਜਾ ਰਹੇ ਲੈਣੇ ਪੈ ਰਹੇ ਆ ਹਾਲਾਤ ਦੀ ਮਜਬੂਰੀ ਆ ਜੀ ਬਿਲਕੁਲ ਤੇ ਪੰਚ ਸਾਹਿਬ ਨਾਲ ਅਸੀਂ ਅਗਲੀ ਗੱਲ ਦੇ ਉੱਤੇ ਵੀ ਕਰੀਏ ਜੀ ਗੱਲ ਜਿਹੜੀ ਇਕ ਵੱਡੀ ਘਟਨਾ ਕੱਲ ਵਾਪਰੀ ਔਰ ਰੌਲਾ ਰੱਪਾ ਸਾਰੇ ਪਾਸੇ ਹੀ ਪੈ ਗਿਆ ਨਿਹੰਗ ਸਿੰਘਾਂ ਨੇ ਪੁਲਿਸ ਵਾਲੇ ਦਾ ਹੱਥ ਵੜਤਾ ਤੇ ਬਾਅਦ ਦੇ ਵਿਚ ਜੋ ਵੀ ਘਟਨਾਕ੍ਰਮ ਸਾਹਮਣੇ ਆਇਆ ਦੇਖੋ ਉਹ ਜਿਹੜੇ ਨਿਹੰਗ ਸਿੰਘ ਸੀ ਇੱਥੇ ਪਟਿਆਲੇ ਦੀ ਸਨੌਰ ਰੋਡ ਤੇ ਸਬਜ਼ੀ ਮੰਡੀ ਆ ਉਹਦੇ ਚ ਆਏ ਸੀ ਉਨ੍ਹਾਂ ਨੂੰ ਪੁੱਛਿਆ ਗਿਆ ਕਰਫਿਊ ਪਾਸ ਉਹ ਕਹਿੰਦੇ ਕਾਹਦਾ ਕਰਫਿਊ ਪਾਸ ਸਾਡੇ ਕੋਲ ਨਹੀਂ ਹੈਗਾ ਅਸੀਂ ਜਾਣਾ ਜੀ ਉਨ੍ਹਾਂ ਨੂੰ ਜਿਹੜੇ ਹੈਗੇ ਸਨ ਮੰਡੀ ਬੋਰਡ ਵਾਲੇ ਉਨ੍ਹਾਂ ਨੇ ਆਖਿਆ ਮੰਡੀ ਵਿਭਾਗ ਵਾਲੇ ਉਨ੍ਹਾਂ ਮਾਰਕੀਟ ਕਮੇਟੀ ਵਾਲੇ ਉਨ੍ਹਾਂ ਨੇ ਆਖਿਆ ਜੀ ਤੁਸੀਂ ਇਸ ਤਰ੍ਹਾਂ ਨਹੀਂ ਜਾ ਸਕਦੇ ਤੁਸੀਂ ਪਾਸ ਆਪਣਾ ਲਿਆਓ ਇਸ ਵੇਲੇ ਪਾਸ ਤੋਂ ਬਗੈਰ ਕੋਈ ਵੀ ਅੰਦਰ ਨਹੀਂ ਜਾ ਸਕਦਾ ਅਸੀਂ ਰੋਕਦੇ ਉਨ੍ਹਾਂ ਨੇ ਧੱਕੇ ਨਾਲ ਅੰਦਰ ਲੰਘਾਉਣ ਦੀ ਕੋਸ਼ਿਸ਼ ਕੀਤੀ ਪੁਲਿਸ ਵਾਲਾ ਬੈਰੀਅਰ ਲਾਇਆ ਸੀ ਉਹ ਬੈਰੀਅਰ ਤੋਂ ਜ਼ਬਰਦਸਤੀ ਉਨ੍ਹਾਂ ਗੱਡੀ ਕੱਢੀ ਪੁਲਿਸ ਵਾਲਾ ਰੋਕਿਆ ਉਨ੍ਹਾਂ ਨੇ ਇਕਦਮ ਬੈਕ ਕਰਕੇ ਪੁਲਿਸ ਤੇ ਚੜ੍ਹਨ ਦਾ ਯਤਨ ਕੀਤਾ ਫਿਰ ਪੁਲਿਸ ਵਾਲਿਆਂ ਨੇ ਚਾਰਜ ਫਿਰੋ ਘੇਰਾ ਪਾ ਕੇ ਗੱਡੀ ਤੇ ਸੋਟੇ ਸਾਟੇ ਮਾਰੇ ਉਹ ਮੁੜ ਕੇ ਵਿਚੋਂ ਨਿਕਲੇ ਉਨ੍ਹਾਂ ਕਿਰਪਾਨਾਂ ਚਲਾਈਆਂ ਇਕ ਥਾਣੇਦਾਰ ਦਾ ਗੁੱਟ ਵੱਢ ਦਿੱਤਾ ਗਿਆ ਹੱਥ ਕਿੰਨੀ ਦੂਰ ਜਾ ਕੇ ਡਿੱਗਾ ਜਿੱਥੋਂ ਚੁੱਕ ਕੇ ਲਿਆਂਦਾ ਤੇ ਬਾਅਦ ਵਿਚ ਉਸ ਥਾਣੇਦਾਰ ਨੂੰ ਉਥੇ ਲੈ ਗਏ ਚੰਡੀਗੜ੍ਹ ਪੀ ਜੀ ਆਈ ਚ 6 ਘੰਟੇ ਤੋਂ ਵੱਧ ਲੱਗੇ ਡਾਕਟਰਾਂ ਨੂੰ ਤੇ ਅਖੀਰ ਉਨ੍ਹਾਂ ਨੇ ਆਪਰੇਸ਼ਨ ਕਰਕੇ ਉਹਦਾ ਗੁੱਟ ਪੂਰੀ ਤਰ੍ਹਾਂ ਨਾਲ ਜੋੜ ਦਿੱਤਾ ਉਹ ਕਹਿੰਦੇ ਆ ਕਿ ਚੱਲ ਪਵੇਗਾ ਚੱਲਦਾ ਕਿ ਨਹੀਂ ਚੱਲਦਾ ਅਜੇ ਮੈਨੂੰ ਪਤਾ ਨਹੀਂ ਪਰ ਉਹ ਕਹਿੰਦੇ ਆ ਕਿ ਸ਼ਾਇਦ ਚੱਲ ਪਵੇਗਾ ਹੁਣ ਇਸ ਘਟਨਾ ਤੋਂ ਬਾਅਦ ਉਹ ਗੱਡੀਆਂ ਭਜਾ ਕੇ ਨਿਹੰਗ ਆਪਣੇ ਤੇ ਉਥੇ ਨੇੜੇ ਗੁਰਦੁਆਰਾ ਖਿਚੜੀ ਸਾਹਿਬ ਆ ਉਹ ਚ ਜਾ ਵੜੇ ਖਿਚੜੀ ਸਾਹਿਬ ਕਹਿੰਦੇ ਆ ਇਤਿਹਾਸਕ ਜਗ੍ਹਾ
ਪਰ ਉਥੇ ਇਨ੍ਹਾਂ ਨਿਹੰਗਾਂ ਦਾ ਕਬਜ਼ਾ ਨਜਾਇਜ਼ ਸੀ, ਨਾਲ ਦੀ ਜ਼ਮੀਨ ਕੁਝ ਆੜਤੀਆਂ ਦੀ ਸੀ, ਉਹਦੇ ਉੱਤੇ ਵੀ ਇਨ੍ਹਾਂ ਨੇ ਧੱਕੇ ਨਾਲ ਕਬਜ਼ਾ ਕੀਤਾ ਸੀ। ਔਰ ਪਿਛਲਿਆਂ ਸਮਿਆਂ ਚ ਇਸ ਗਰੁੱਪ ਦੇ ਉੱਤੇ ਕਤਲ ਦੇ ਕੇਸ, ਰਾਜਾ ਕਤਲ ਦੇ ਕੇਸ, ਇੱਦਾਂ ਦੇ ਕਈ ਬਣੇ ਹੋਏ ਸਨ। ਪੁਲਿਸ ਕਾਰਵਾਈ ਨਹੀਂ ਸੀ ਕਰਦੀ। ਕੱਲ ਵਾਲੀ ਘਟਨਾ ਤੋਂ ਬਾਅਦ ਫਿਰ ਪੁਲਿਸ ਨੇ ਜਾ ਕੇ ਘੇਰਾ ਪਾ ਲਿਆ। ਉਨ੍ਹਾਂ ਨੇ ਇਹ ਆਖਿਆ ਕਿ ਤੁਸੀਂ ਬਾਹਰ ਨਿਕਲੋ, ਤੇ ਇਨ੍ਹਾਂ ਨੇ ਅੱਗੋਂ ਗੰਦੀਆਂ ਗਾਲਾਂ ਕੱਢੀਆਂ ਤੇ ਲਲਕਾਰੇ ਮਾਰੇ, ਤੁਸੀਂ ਨੇੜੇ ਆਓ ਤੇ ਤੁਹਾਨੂੰ ਪਤਾ ਲੱਗ ਜਾਓ ਜਦੋਂ ਆਓਗੇ। ਪੁਲਿਸ ਵਾਲਿਆਂ ਨੇ ਚਾਰਜ ਫਿਰ ਕਮਾਂਡੋ ਜਿਹੜੇ ਸੀ ਉੱਚੀਆਂ ਥਾਵਾਂ ਤੇ ਚਾੜ ਦਿੱਤੇ ਤੇ ਆਖਿਆ ਕਿ ਤਿਆਰੀ ਰੱਖੋ ਐਕਸ਼ਨ ਕਰਨਾ। ਮੁੜ ਮੁੜ ਕੇ ਅਨਾਉਂਸਮੈਂਟ ਕੀਤੀ, ਪਿੰਡ ਦੇ ਲੋਕਾਂ ਨੂੰ ਵੀ ਅੰਦਰ ਭੇਜਿਆ ਗਿਆ ਕਿ ਜਾ ਕੇ ਗੱਲ ਕਰੋ। ਉਹ ਨਹੀਂ ਮੰਨੇ, ਉਨ੍ਹਾਂ ਦੇ ਨਾ ਮੰਨਣ ਕਰਕੇ ਫਿਰ ਜਦੋਂ ਨਜ਼ਰ ਰੱਖਦੇ ਪਏ ਸੀ ਨਾ, ਅਚਾਨਕ ਵੇਖਿਆ ਕਿ ਉਨ੍ਹਾਂ ਨੇ ਗੈਸ ਦੇ ਤਿੰਨ ਸਿਲੰਡਰ, ਜਿਹੜੇ ਰਸੋਈ ਵਾਲੀ ਗੈਸ ਹੁੰਦੀ ਹੈ, ਉਹ ਤਿੰਨ ਸਿਲੰਡਰ ਲਿਆਂਦੇ ਆ। ਲਿਆ ਕੇ ਅਚਾਨਕ ਉਨ੍ਹਾਂ ਨੇ ਇਹੋ ਜਿਹੀ ਥਾਂ ਤੇ ਰੱਖ ਦਿੱਤੇ ਜਿੱਥੋਂ ਹਵਾ ਦਾ ਰੁੱਖ ਵੀ ਪਤਾ ਸੀ ਕਿ ਜੇ ਇਨ੍ਹਾਂ ਨੂੰ ਅੱਗ ਲਾਤੀ ਗਈ ਤੇ ਇਹਦੇ ਨਾਲ ਤਾਂ ਚਾਰ ਚੁਫੇਰੇ ਕਣਕਾਂ ਨੂੰ ਵੀ ਅੱਗ ਲੱਗ ਜਾਣੀ ਹੈ ਤੇ ਜਿੱਥੇ ਕਮਾਂਡੋ ਖੜੇ ਉਹ ਤਾਂ ਸਾਰੇ ਭੁੱਜ ਜਾਣਗੇ। ਉਦੋਂ ਫਿਰ ਪੁਲਿਸ ਨੇ ਇਕਦਮ ਤੁਰਤਫੁਰਤ ਐਕਸ਼ਨ ਕੀਤਾ। ਉਨ੍ਹਾਂ ਨੂੰ ਅੰਦਰੋਂ ਜਾ ਕੇ ਇਕ ਨਿਹੰਗ ਦੇ ਲੱਤ ਚ ਸ਼ਾਇਦ ਗੋਲੀ ਵੱਜੀ ਹੈ, ਉਹਨੂੰ ਵੀ ਫੜਿਆ। ਉਹ ਕਾਫੀ ਸਾਰੇ ਅੰਦਰੋਂ ਫੜ ਲਿਆਂਦੇ ਆ। ਇਕ ਨਿਹੰਗ ਦੇ ਨਾਲ ਇਕ ਬੀਬੀ ਆ, ਪਤਾ ਨੀ ਉਹਦੀ ਘਰਵਾਲੀ ਆ ਕਿ ਪਰਿਵਾਰ ਦੀ ਔਰਤ ਆ, ਤਾਂ ਮੈਨੂੰ ਪਤਾ ਨੀ। ਉਨ੍ਹਾਂ ਨੂੰ ਫੜ ਲਿਆਂਦਾ। ਉਹਦੇ ਤੋਂ ਬਾਅਦ ਇਹ ਪਹਿਲੀ ਵਾਰ ਹੈ ਕਿ ਪੰਜਾਬ ਦੀਆਂ ਸਾਰੀਆਂ ਨਿਹੰਗ ਜਥੇਬੰਦੀਆਂ ਨੇ ਆਖਿਆ ਕਿ ਇਹ ਸਾਡੇ ਨਹੀਂ ਗਏ, ਇਹ ਤਾਂ ਠੱਗ ਕਿਸਮ ਦੇ ਬੰਦੇ ਸੀ, ਇਨ੍ਹਾਂ ਦੇ ਖਿਲਾਫ਼ ਕਾਰਵਾਈ ਕੀਤੀ ਗਈ ਹੈ ਤੇ ਠੀਕ ਹੋਇਆ, ਅਸੀਂ ਤੁਹਾਡੇ ਨਾਲ ਸਹਿਮਤ ਹਾਂ। ਬਹੁਤਿਆਂ ਨੇ ਤਾਂ ਇਸ ਗੱਲ ਤੇ ਇਤਰਾਜ਼ ਕੀਤਾ ਕਿ ਤੁਸੀਂ ਇਨ੍ਹਾਂ ਨੂੰ ਨਿਹੰਗ ਕਹਿੰਦੇ ਕਿਉਂ ਜੇ, ਇਹ ਨਿਹੰਗ ਨਹੀਂ ਗਏ, ਇਹ ਤਾਂ ਠੱਗ ਗਿਆ ਤੇ ਜ਼ਮੀਨਾਂ ਤੇ ਨਜਾਇਜ਼ ਕਬਜ਼ੇ ਕਰਨ ਵਾਲੇ ਆ। ਨਿਹੰਗ ਸਿੰਘਾਂ ਦਾ ਜਿਹੜਾ ਸਭ ਤੋਂ ਵੱਡਾ ਤੇ ਸਭ ਤੋਂ ਪੁਰਾਣਾ ਦਲ ਬੁੱਢਾ ਦਲ ਹੈ, ਉਹਦੇ ਮੁਖੀ ਬਾਬਾ ਬਲਵੀਰ ਸਿੰਘ ਨੇ ਆਖਿਆ ਸਾਡੇ ਇਨ੍ਹਾਂ ਨਾਲ ਕੋਈ ਸਬੰਧ ਨਹੀਂ, ਇਹ ਅੱਗੇ ਵੀ ਇਸ ਇਲਾਕੇ ਚ ਇਸ ਤਰ੍ਹਾਂ ਦੀਆਂ ਹਰਕਤਾਂ ਕਰਦੇ ਨੇ, ਲੋਕ ਇਨ੍ਹਾਂ ਤੋਂ ਦੁਖੀ ਆ, ਕਾਰਵਾਈ ਕਰਨੀ ਕਰ ਲੋ। ਤਕਰੀਬਨ ਸਾਰੇ ਨਿਹੰਗ ਸਿੰਘਾਂ ਦੇ ਦਲ ਜਿਹੜੇ ਉਨ੍ਹਾਂ ਦੇ ਖਿਲਾਫ਼ ਬੋਲੇ ਨੇ। ਇੱਥੋਂ ਦੁਆਬੇ ਵਿਚੋਂ ਇਕ ਨਿਹੰਗ ਸਿੰਘ ਹੈ ਜਿਹੜਾ ਉਨ੍ਹਾਂ ਦੇ ਪੱਖ ਚ ਬੋਲਿਆ, ਉਹਨੇ ਆਖਿਆ ਜੀ ਗੁਰੂ ਦੇ ਸਿੰਘ ਆ, ਇਨ੍ਹਾਂ ਨੂੰ ਸ਼ਸਤਰ ਸਿਰਫ਼ ਪ੍ਰਦਰਸ਼ਨੀ ਕਰਨ ਵਾਸਤੇ ਥੋੜਾ ਮਿਲੇ ਆ, ਗੁਰੂ ਸਾਹਿਬ ਨੇ ਦਿੱਤੇ ਹੀ, ਇਸ ਕਰਕੇ ਅਸੀਂ ਕੋਈ ਲੋੜ ਪਈ ਤੋਂ ਵਰਤਿਓ। ਉਹ ਕੱਲਾ ਉਨ੍ਹਾਂ ਦੇ ਪੱਖ ਚ ਬੋਲਿਆ, ਬਾਕੀ ਉਨ੍ਹਾਂ ਦੇ ਪੱਖ ਚ ਕੋਈ ਨਹੀਂ ਬੋਲਿਆ। ਉਨ੍ਹਾਂ ਨੇ ਜਿਹੜੀ ਹਰਕਤ ਕੀਤੀ ਸੀ ਉਸ ਤੋਂ ਬਾਅਦ ਕਾਰਵਾਈ ਸ਼ੁਰੂ ਹੋ ਗਈ ਹੈ। ਨਵੀਂ ਗੱਲ ਇਹ ਆ ਕਿ ਕੱਲ ਜਦੋਂ ਇਹ ਸਾਰੀ ਵਾਰਦਾਤ ਹੋਈ ਉਦੋਂ ਉਥੇ ਮੌਕੇ ਤੇ ਖੜੀ ਪੁਲਿਸ ਦੇ ਕੋਲ ਦੂਜੇ ਹਥਿਆਰ ਨਹੀਂ ਸਨ, ਸਿਰਫ ਡਾਂਗਾਂ ਸੋਟੇ ਸਨ, ਤੇ ਜੇ ਹੁੰਦੇ ਤੇ ਸ਼ਾਇਦ ਉਨ੍ਹਾਂ ਚ ਕੋਈ ਗੋਲੀ ਵੀ ਚਲਾ ਦਿੰਦਾ। ਡਰ ਇਹ ਵੀ ਸੀ ਕਿ ਇੰਨੀ ਭੀੜ ਚ ਚਲਾਈ ਗੋਲੀ ਕਿਤੇ ਪਬਲਿਕ ਵਿਚੋਂ ਕਿਸੇ ਨਾ ਜਾ ਲੱਗੇ। ਹੁਣ ਅੱਜ ਸਵੇਰ ਤੋਂ ਪੁਲਿਸ ਨੇ ਫੈਸਲਾ ਕਰਤਾ ਕਿ ਇਹੋ ਜਿਹੀਆਂ ਥਾਵਾਂ ਤੇ ਜਿੱਥੇ ਵੀ ਨਾਕਾ, ਕੱਲੇ ਡਾਂਗਾਂ ਸੋਟੇ ਨਹੀਂ ਹੋਣਗੇ, ਹਰ ਥਾਂ ਤੇ ਦੂਸਰੇ ਹਥਿਆਰ, ਰਾਈਫਲਾਂ ਤੇ ਪਿਸਤੌਲ ਵਗੈਰਾ ਵੀ ਪੁਲਿਸ ਵਾਲਾ ਕੋਲ ਹੋਣਗੇ, ਤਾਂ ਕਿ ਜੇ ਮੁੜ ਕੇ ਕੋਈ ਇਸ ਤਰ੍ਹਾਂ ਦੀ ਅਣਸੁਖਾਵੀ ਘਟਨਾ ਵਾਪਰਦੀ ਹੈ, ਜੇ ਕੋਈ ਇਹੋ ਜਿਹਾ ਮੌਕਾ ਹੁੰਦਾ ਤੇ ਉਹ ਹਥਿਆਰਾਂ ਨਾਲ ਆਪਣੀ ਰਾਖੀ ਕਰ ਸਕਣ ਤੇ ਲੋੜ ਪੈਣ ਦੇ ਉੱਤੇ ਜਵਾਬੀ ਹਮਲਾ ਵੀ ਕਰ ਸਕਣ। ਇਹ ਅੱਜ ਨਵੀਂ ਗੱਲ ਹੋਈ ਹੈ। ਉਦਾਂ ਜੋ ਕੱਲ ਉਨ੍ਹਾਂ ਨੇ ਨਿਹੰਗਾਂ ਨੇ ਕੀਤਾ ਚੰਗਾ ਨਹੀਂ ਕੀਤਾ, ਉਸ ਗੁਰਦੁਆਰੇ ਦੇ ਉੱਤੇ ਵੀ ਉਨ੍ਹਾਂ ਨੇ ਨਜਾਇਜ਼ ਕਬਜ਼ਾ ਸੀਗਾ, ਉਹ ਕਬਜ਼ਾ ਵੀ ਹੁਣ ਤਾਂ ਕੱਲ ਦਾ ਛੁੱਟ ਗਿਆ ਸਮਝ ਲਓ, ਕੇਸ ਉਨ੍ਹਾਂ ਤੇ ਬਣ ਗਏ ਨੇ। ਦੋ ਮੌਜਰ ਉਨ੍ਹਾਂ ਕੋਲ ਫੜੇ ਗਏ, ਉਹ ਮੌਜਰ ਕਿੱਥੋਂ ਲਿਆਂਦੇ ਸੀ, ਲਾਇਸੈਂਸੀ ਤਾਂ ਹੈਗੇ ਨਹੀਂ ਸਨ, ਉਹਦਾ ਵੀ ਉਨ੍ਹਾਂ ਤੇ ਕੇਸ ਬਣ ਜਾਣਾ ਤੇ ਪਹਿਲੇ ਕੇਸ ਵੀ ਨਿਕਲਾਉਣੇ ਆ, ਹੁਣ ਛੇਤੀ ਉਹ ਛੁੱਟਦੇ ਨੇ। ਅਪਨ ਸਾਹਿਬ, ਐ ਨੀ ਲੱਗਦਾ ਕਿ ਜਿਵੇਂ ਆਮ ਹੀ ਹੁੰਦਾ ਕਿ ਜਦੋਂ ਕੋਈ ਬੰਦਾ ਫਸ ਗਿਆ ਸਾਰੇ ਉਹਦੇ ਤੋਂ ਪੱਲਾ ਝਾੜ ਦਿੰਦੇ ਆ, ਤੇ ਉਹ ਤਾਂ ਜਿਹੜਾ ਕੋਈ ਨਿਹੰਗਾਂ ਸਿੰਘਾਂ ਵਾਲਾ ਅੰਮ੍ਰਿਤ ਛਕਦਾ ਹੈ ਉਥੇ ਬਕਾਇਦਾ ਤੌਰ ਤੇ ਰਜਿਸਟ੍ਰੇਸ਼ਨ ਵੀ ਹੁੰਦੀ ਹੈ। ਇੱਕ ਥੋੜਾ ਜਿਹਾ ਚਾਨਣਾ ਪਾਇਓ, ਮੈਂ ਕੱਲ ਨੂੰ ਲਿਖਣ ਦਾ ਯਤਨ ਤਾਂ ਕੀਤਾ ਸੀ, ਚਾਰ ਪੰਜ ਜਥੇਬੰਦੀਆਂ ਦਾ ਤਾਂ ਮੈਨੂੰ ਪਤਾ, ਹਰੀਆਂ ਬੇਲਾਂ ਵਾਲੇ, ਬੁੱਢਾ ਦਲ, ਤਰਨਾ ਦਲ ਤੇ ਬਿਰੀ ਚੰਦੀਏ, ਇਹ ਕਿੰਨੇ ਕੁ ਜਥੇਬੰਦੀਆਂ ਨਿਹੰਗਾਂ ਦੀਆਂ? ਬਹੁਤ ਨੇ, ਹਰੀਆਂ ਬੇਲਾਂ ਵਾਲੇ ਤੇ ਅਜੇ ਛੋਟਾ ਦਲ ਆ, ਜਿਹੜੇ ਵੱਡੇ ਦਲ ਆ ਉਹ ਬੁੱਢਾ ਦਲ, ਜਿਹੜਾ ਤਰਨਾ ਦਲ ਆ ਉਹ ਆਮ ਤੌਰ ਤੇ ਬਾਬੇ ਬਕਾਲੇ ਤੋਂ ਸਮਝਿਆ ਜਾਂਦਾ। ਬਾਬੇ ਬਕਾਲੇ ਵਾਲੇ ਨੇ ਇੱਕ ਬਿਧੀ ਚੰਦੀਏ ਨੇ ਜਿਹੜੇ ਅੰਮ੍ਰਿਤਸਰ ਤਰਨ ਤਾਰਨ ਜ਼ਿਲ੍ਹੇ ਦੇ ਵਿਚ ਸੁਰ ਸਿੰਘ ਤੋਂ ਚੱਲਦੇ ਨੇ। ਇੱਕ ਮੁੱਠਿਆਂ ਵਾਲੇ ਨਿਹੰਗ ਸਿੰਘਾਂ ਦਾ ਦਲ ਹੈ ਜਿਹੜਾ ਖੇਮ ਕਰਨ ਦੇ ਲਾਗੇ ਰੱਤੋ ਕੇ ਪਿੰਡ ਤੋਂ ਚੱਲਦਾ, ਇੱਕ ਹਰੀਆਂ ਵੇਲਾਂ ਵਾਲਾ ਵੀ, ਇੱਦਾਂ ਦੇ ਕਈ ਦਲ ਨੇ ਇਨ੍ਹਾਂ ਦੇ। ਉਹ ਜਿੰਨੇ ਕੁ ਨੇ ਇਨ੍ਹਾਂ ਦੇ ਆਪਸ ਵਿਚ ਕਈਆਂ ਥਾਵਾਂ ਤੇ ਮਤਭੇਦ ਵੀ ਨੇ, ਕਈਆਂ ਥਾਵਾਂ ਤੇ ਡੇਰਿਆਂ ਤੇ ਕਬਜ਼ੇ ਤੋਂ ਇਨ੍ਹਾਂ ਦੀ ਲੜਾਈ ਵੀ ਚੱਲਦੀ ਹੈ। ਬਹੁਤੇ ਲੋਕਾਂ ਨੂੰ ਤੇ ਇਹ ਹੀ ਨਹੀਂ ਪਤਾ ਕਿ ਤਰਨਾ ਦਲ ਨੂੰ ਤਰਨਾ ਦਲ ਕਿਉਂ ਕਹਿੰਦੇ ਆ। ਮੈਂ ਕਈ ਵਾਰੀ ਨਿਹੰਗ ਸਿੰਘਾਂ ਨੂੰ ਵੀ ਕਈਆਂ ਨੂੰ ਪੁੱਛਿਆ ਕਿ ਇਹ ਤਰਨਾ ਦਲ ਕਿਉਂ ਆ, ਕਹਿੰਦੇ ਜੀ ਇੱਕ ਥਾਂ ਤੇ ਟਿਕਦਾ ਨਹੀਂ ਗਾ, ਇਹ ਤਰਦਾ ਫਿਰਦਾ ਹਰ ਪਾਸੇ, ਇਸ ਕਰਕੇ ਇਹਨੂੰ ਤਰਨਾ ਦਲ ਕਹਿੰਦੇ ਆ। ਇਹ ਓਵਰ ਸਿੰਪਲੀਫਿਕੇਸ਼ਨ ਹੈ। ਅਸਲ ਗੱਲ ਇਹ ਆ ਕਿ ਉਦੋਂ ਜਿਹੜੀ ਪੰਜਾਬ ਦੀ ਬੋਲੀ ਸੀ, ਪੰਜਾਬੀ ਅਜੇ
ਇਸ ਤਰ੍ਹਾਂ ਦੀ ਹੁਣ ਵਰਗੇ ਰੂਪ ਵਿਚ ਨਹੀਂ ਸੀ, ਇਹਦੇ ਉੱਤੇ ਹਿੰਦੀ ਦਾ ਕਾਫ਼ੀ ਪ੍ਰਭਾਵ ਸੀ। ਉਦੋਂ ਫਿਰ ਦੋ ਜਥੇ ਬਣਾ ਦਿੱਤੇ ਗਏ, ਇੱਕ ਬੁੱਢਾ ਦਲ ਇੱਕ ਤਰਨਾ ਦਲ। ਤਰਨਾ ਦਾ ਮਤਲਬ ਅਸਲ ਚ ਹਿੰਦੀ ਚ ਤਰੁਣ ਕਹਿੰਦੇ ਆ, ਤਸਤਾ ਰਾਰੇ ਨਵੰਕਰ ਤੇ ਨਾਣਾ, ਤਰੁਣ ਦਾ ਮਤਲਬ ਹੁੰਦਾ ਕਿ ਨੌਜਵਾਨ, ਯਾਨੀ ਇੱਕ ਬੁੱਢਾ ਦਲ ਇੱਕ ਤਰੁਣਾ ਦਲ ਸੀ, ਉਹ ਤਰੁਣਾ ਦੇ ਬਜਾਏ ਤਰਨਾ ਦਲ ਬਣ ਗਿਆ। ਉਹਨੂੰ ਤਰਨਾ ਕਹਿਣ ਲੱਗ ਪਏ, ਅਸਲ ਚ ਤਰਦਾ ਫਿਰਦਾ ਕੋਈ ਦਲ ਨਹੀਂ ਸੀ, ਉਹ ਇਹ ਸੀ ਕਿ ਇੱਕ ਬੁੱਢਾ ਦਲ ਤੇ ਇੱਕ ਜਵਾਨਾਂ ਦਾ ਦਲ। ਉਹ ਜਵਾਨਾਂ ਦਾ ਦਲ ਅੱਗੇ ਚਾਰ ਪੰਜ ਥਾਈ ਫਿਰ ਵੰਡਿਆ ਗਿਆ, ਤੇ ਹੁਣ ਕਿੰਨੇ ਸਾਰੇ ਦਲ ਉਹਨਾਂ ਦੇ ਵੀ ਬਣੇ ਪਏ ਨੇ ਜੀ। ਹਾਂ, ਕਈ ਥਾਵਾਂ ਤੇ ਤਰੁਣਾ ਦਲ ਵੀ ਲਿਖਿਆ ਹੁੰਦਾ ਰਾਰੇ ਨੂੰ ਔਂਕਰ ਲਾ ਸਾਰੇ ਔਰ ਸਾਰੇ ਆਪਣੇ ਆਪ ਨੂੰ 96 ਕਰੋੜੀ ਕਹਿੰਦੇ ਨੇ, ਇਹਨਾਂ ਚ ਜਿਹੜਾ ਵੀ ਲਿਖਦਾ ਉਹ 96 ਕਰੋੜੀ ਲਿਖਦਾ ਜੀ। ਜਿਹੜਾ ਬੁੱਢਾ ਦਲ ਆ, ਇਹਦੇ ਬਾਰੇ ਪਹਿਲਾਂ ਕਿਹਾ ਹੁੰਦਾ ਸੀ, ਬੁੱਢਾ ਦਲ ਚੱਲਦਾ ਵਹੀਰ ਪੰਜਵਾਂ ਤਖ਼ਤ, ਜਦੋਂ ਤਲਵੰਡੀ ਛਿਆਨਵੇਂ ਕਰੋੜੀ। ਅੱਛਾ, ਜਿਹੜਾ ਸੀ ਉਹ ਪਹਿਲਾਂ ਪੰਜਵਾਂ ਤਖ਼ਤ ਇਹਨਾਂ ਨੂੰ ਕਹਿੰਦੇ ਹੁੰਦੇ ਸੀ, ਜਦੋਂ ਤਲਵੰਡੀ ਸਾਬੋ ਨੂੰ ਦਮਦਮਾ ਸਾਹਿਬ ਨੂੰ ਪੰਜਵੇਂ ਤਖ਼ਤ ਦਾ ਦਰਜਾ ਸਰਕਾਰੀ ਤੌਰ ਤੇ ਮਿਲ ਗਿਆ, ਤੇ ਇਹ ਕਈ ਥਾਵਾਂ ਦੇ ਉੱਤੇ ਛੇਵਾਂ ਤਖ਼ਤ ਵੀ ਲਿਖਣ ਲੱਗ ਪਏ। ਛੇਵਾਂ ਤਖ਼ਤ ਤਾਂ ਸਿੱਖਾਂ ਦਾ ਹੁੰਦਾ ਕੋਈ ਨੀ, ਇਹ ਕਹਿੰਦੇ ਛੇਵਾਂ ਤਖ਼ਤ ਚੱਲਦਾ ਵਹੀਰ 96 ਕਰੋੜੀ। ਉਹ ਜਿਹੜਾ ਛੇਵਾਂ ਤਖ਼ਤ ਚੱਲਦਾ ਵਹੀਰ 96 ਕਰੋੜੀ ਹੈ, ਉਹ ਵੀ ਆਖੀ ਜਾਂਦੇ ਨੇ। ਪਰ ਇਹਦੇ ਚ ਕਈ ਗੱਲਾਂ ਇਹੋ ਜਿਹੀਆਂ ਜਿਨ੍ਹਾਂ ਦਾ ਨਾ ਇਹਨਾਂ ਤੋਂ ਕੋਈ ਸਪੈਸ਼ਟੀਕਰਨ ਮੰਗਦਾ, ਤੇ ਨਾ ਇਹਨਾਂ ਨੂੰ ਦੇਣ ਦੀ ਲੋੜ ਪੈਂਦੀ ਹੈ, ਤੇ ਨਾ ਲੋਕਾਂ ਨੂੰ ਪਤਾ ਕਿਉਂ ਲਿਖਦੇ ਨੇ ਜੀ। ਇੱਕ ਹੋਰ ਵੀ ਗੱਲ ਹੈ ਪੰਨੂ ਸਾਹਿਬ ਇਹਨਾਂ ਨਾਲ ਜੁੜੀ, ਕਿ ਬਾਕੀ ਤਾਂ ਸਾਰਾ ਸਾਲ ਘੱਟ ਪਤਾ ਲੱਗਦਾ, ਜਦੋਂ ਇਹ 14 ਅਪ੍ਰੈਲ ਹੁੰਦੀ ਹੈ ਕੱਲ ਨੂੰ, ਜਾਂ ਕਈ ਵਾਰੀ 15 ਨੂੰ ਵੀ ਹੁੰਦਾ, ਮਹੱਲਾ ਕੱਢਦੇ ਆ ਜਦੋਂ ਵਿਸਾਖੀ ਤੋਂ ਅਗਲੇ ਦਿਨ, ਉਦੋਂ ਫਿਰ ਵੀ ਪਹਿਲਾਂ ਅਸੀਂ ਕੱਢਣਾ ਜਾਂ ਪਹਿਲਾਂ ਦੂਜੀ ਧਿਰ ਨੇ, ਇਹਦੇ ਕਰਕੇ ਉੱਥੇ ਲੜਾਈਆਂ ਵੀ ਹੁੰਦੀਆਂ। ਇੱਕ ਵਾਰੀ ਤਾਂ ਮੈਂ ਵੀ ਗਵਾਂ ਕੇ ਗੋਲੀ ਉੱਥੇ ਸਿੱਧੀ ਚੱਲੀ ਸੀ, ਫਿਰ ਦਹੀਂ ਭੱਲਾ ਜਾਣੀਆਂ ਪਲੇਟਾਂ ਸੁੱਟ ਕੇ ਭੱਜੇ ਸੀ ਉੱਥੇ। ਇੱਥੇ ਵੀ ਹੁੰਦਾ ਤੇ ਕਦੇ ਕਦੇ ਉਹ ਫਿਰ ਜਿਹੜਾ ਹੈਗਾ ਨਾ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ ਵੀ ਹੁੰਦਾ, ਉੱਥੇ ਵੀ ਮਹੱਲਾ ਕੱਢਦੇ ਆ। ਇਨ੍ਹਾਂ ਗੱਲਾਂ ਦਾ ਕੁਝ ਇਨ੍ਹਾਂ ਚੋਂ ਇਹ ਕਹਿੰਦੇ ਆ ਕਿ ਹੋਲੇ ਮਹੱਲੇ ਦੇ ਉੱਤੇ ਰੰਗ ਜਿਹੜੇ ਆ ਇੱਕ ਦੂਜੇ ਦੇ ਸੁੱਟਣੇ ਮਨਮੱਤ ਆ, ਇਹ ਨਹੀਂ ਸੁੱਟੇ ਜਾਣੇ ਚਾਹੀਦੇ। ਗੁਰੂ ਸਾਹਿਬ ਨੇ ਇਹਦੀ ਮਨਾਹੀ ਕੀਤੀ ਸੀ। ਸਿੱਖ ਲਿਟਰੇਚਰ ਵਿਚ ਵੀ ਆਉਂਦਾ ਔਰਨ ਕੀ ਹੋਲੀ, ਮਮ ਖਾਲਸੇ ਕਾ ਹੋਲਾ ਹੈ। ਹੁਣ ਪਰ ਇਨ੍ਹਾਂ ਚੋਂ ਬਹੁਤੇ ਦਲ ਉਹ ਆ ਜਿਹੜੇ ਹੋਲੀ ਵਾਲੇ ਦਿਨ ਇੱਕ ਦੂਸਰੇ ਤੇ ਰੰਗ ਸੁੱਟਦੇ ਆ ਤੇ ਉਹਨੂੰ ਵੀ ਮਨਾਉਂਦੇ ਆ, ਮਹੱਲਾ ਕੱਢਣ ਤੋਂ ਵੀ ਲੜਦੇ ਨੇ। ਔਰ ਕਦੇ ਕਦੇ ਹੁੰਦਾ ਕਿ ਪਹਿਲਾਂ ਕਿਹੜਾ ਮਹੱਲਾ ਕੱਢੂਗਾ, ਇਹਦੇ ਉੱਤੇ ਵੀ ਚੱਲਦਾ। ਇਹ ਕੱਲਾ ਇੱਥੇ ਨਹੀਂ ਗਾ, ਤੁਸੀਂ ਕੁੰਭ ਦੇ ਮੇਲੇ ਤੇ ਵੇਖ ਲਓ, ਹਰ ਸਾਲ ਕੁੰਭ ਦੇ ਮੇਲੇ ਤੇ ਸਾਧੂਆਂ ਦੇ ਅਖਾੜੇ ਪਹੁੰਚਦੇ ਨੇ। ਉਹ ਸਾਰੇ ਸਾਧੂ ਉਹ ਨੇ ਜਿਹੜੇ ਘਰਾਂ ਤੋਂ ਇਹ ਕਹਿ ਕੇ ਤੁਰੇ ਸੀ ਕਿ ਅਸੀਂ ਦੀਨ ਦੁਨੀਆਂ ਦੇ ਤਿਆਗੀ ਪੁਰਸ਼ਾਂ, ਸਾਡੀ ਸਿਰਫ਼ ਈਸ਼ਵਰ ਨਾਲ ਲਿਵ ਲੱਗੀ ਆ, ਹੋਰ ਸਾਡੀ ਕਿਸੇ ਕਿਸਮ ਦੀ ਕੋਈ ਗੱਲਬਾਤ ਹੈ ਨਹੀਂ ਜੀ। ਬਾਅਦ ਵਿਚ ਉਨ੍ਹਾਂ ਦੇ ਅੱਡੋ ਅੱਡ ਅਖਾੜੇ ਬਣ ਗਏ। ਮੈਂ ਉਨ੍ਹਾਂ ਅਖਾੜਿਆਂ ਦੀ ਗਿਣਤੀ ਚਲ ਜਾਵਾਂ ਤੇ ਅੱਧਾ ਘੰਟਾ ਉਸੇ ਤੇ ਲੱਗ ਜਾਵੇਗਾ। ਉਨ੍ਹਾਂ ਚੋਂ ਕੁਝ ਅਖਾੜੇ ਇਹੋ ਜਿਹੇ ਆ ਜਿਹੜੇ ਧੋਣੀਆਂ ਲਾ ਕੇ ਤੇ ਵਿਚਾਲੇ ਬਹਿੰਦੇ ਆ ਤੇ ਇਕ ਲੰਗੋਟ ਬੰਨਦੇ ਆ, ਹੋਰ ਕੋਈ ਕੱਪੜਾ ਨਹੀਂ ਪਾਉਂਦੇ। ਔਰ ਗਰਮੀਆਂ ਦੇ ਦਿਨਾਂ ਚ ਵੀ ਆਪਣੇ ਘੇਰੇ ਘੇਰੇ ਅੱਗ ਬਾਲ ਕੇ ਤੇ ਵਿਚਾਲੇ ਧੋਣੀ ਲਾ ਕੇ ਬਹਿੰਦੇ ਆ ਤੇ ਫਿਰ ਤਪ ਕਰਦੇ ਆ। ਕੁਝ ਇਹੋ ਜਿਹੇ ਆ ਜਿਹੜੇ ਗਰਮੀ ਹੋਵੇ ਜਾਂ ਸਰਦੀ ਹੋਵੇ ਇਕ ਵੀ ਕੱਪੜਾ ਨਹੀਂ ਪਾਉਂਦੇ, ਨੰਗੇ ਰਹਿੰਦੇ ਆ, ਕੁਦਰਤੀ ਰੂਪ ਵਿਚ ਰਹਿੰਦੇ ਆ। ਜਦੋਂ ਉਹ ਕੁੰਭ ਦੇ ਮੇਲੇ ਤੇ ਆਉਂਦੇ ਨੇ ਤੇ ਉਸ ਮੇਲੇ ਦੇ ਉੱਤੇ ਵੀ ਉਹ ਸਾਰੇ ਦੇ ਸਾਰੇ ਉਨ੍ਹਾਂ ਚੋਂ ਕੁਝ ਜਿਹੜੇ ਸੀਨੀਅਰ ਸਾਧ ਨੇ ਉਹ ਘੋੜਿਆਂ ਤੇ ਜਾਂ ਹਾਥੀਆਂ ਤੇ ਹੁੰਦੇ ਆ ਤੇ ਬਾਕੀ ਨੰਗੇ ਤੁਰੇ ਆਉਂਦੇ ਨੇ ਤੇ ਉਨ੍ਹਾਂ ਦੇ ਹੱਥ ਚ ਹਥਿਆਰ ਹੁੰਦੇ ਨੇ ਜਿਹੜੇ ਤੇਜ਼ ਧਾਰ ਵਾਲੇ ਤਕਵੇ ਗੰਡਾਸੇ ਵਗੈਰਾ ਉਹ ਸਾਰੇ ਲੈ ਕੇ ਤੇ ਬਕਾਇਦਾ ਗਤਕੇਬਾਜ਼ੀ ਵੀ ਕਰਦੇ ਆਉਂਦੇ ਨੇ ਔਰ ਬਿਲਕੁਲ ਨੰਗ ਤੜੰਗੇ ਹੁੰਦੇ ਨੇ। ਔਰਤਾਂ ਆ ਕੇ ਉਨ੍ਹਾਂ ਦੇ ਪੈਰਾਂ ਤੇ ਹੱਥ ਲਾ ਲਾ ਕੇ ਮੱਥੇ ਵੀ ਟੇਕਦੀਆਂ ਨੇ, ਉਹ ਉਨ੍ਹਾਂ ਦੀ ਇੱਕ ਪਰੰਪਰਾ। ਹੁਣ ਜਿਹੜੇ ਲੋਕ ਉਹ ਇਹ ਕਹਿ ਕੇ ਆਉਂਦੇ ਆ ਕਿ ਸਾਡਾ ਦੀਨ ਦੁਨੀਆਂ ਨਾਲ ਕਿਸੇ ਕਿਸਮ ਦਾ ਕੋਈ ਨਾਤਾ ਹੀ ਨਹੀਂ ਰਹਿ ਗਿਆ, ਕਈ ਵਾਰੀ ਹੁੰਦਾ ਇਹ ਆ ਕਿ ਉਥੇ ਕੁੰਭ ਦੇ ਮੇਲੇ ਤੇ ਮਿਥਿਆ ਕੇ ਫਲਾਨਾ ਅਖਾੜਾ ਬਾਕੀ ਸਾਰਿਆਂ ਤੋਂ ਉਪਰਲਾ ਅਖਾੜਾ ਤੇ ਪਹਿਲਾਂ ਇਹਦੇ ਸੰਤ ਜਿਹੜੇ ਆ ਉਹ ਜਾ ਕੇ ਇਸ਼ਨਾਨ ਕਰਨਗੇ ਤੇ ਬਾਕੀ ਦੇ ਸੰਤ ਉਹਦੇ ਤੋਂ ਬਾਅਦ ਕਰਨਗੇ। ਤਿੰਨ ਵਾਰੀ ਇਹ ਹੋ ਗਿਆ ਕਿ ਜਦੋਂ ਉਸ ਅਖਾੜੇ ਵਾਲਾ ਨੇ ਇਸ਼ਨਾਨ ਕਰਨਾ ਸੀ, ਰਸਤੇ ਵਿਚ ਪੁਲਿਸ ਠੀਕ ਤਰ੍ਹਾਂ ਭੀੜ ਨੂੰ ਪ੍ਰਬੰਧਿਤ ਨਾ ਕਰ ਸਕੀ, ਭੀੜ ਦਾ ਪ੍ਰਬੰਧ ਨਾ ਹੋਣ ਕਰਕੇ ਅਖਾੜਾ ਉਥੇ ਪਹੁੰਚਣ ਤੱਕ ਥੋੜਾ ਜਿਹਾ ਲੇਟ ਹੋ ਗਿਆ। ਉਨੇ ਚਿਰ ਨੂੰ ਦੂਸਰੇ ਅਖਾੜੇ ਵਾਲੇ ਪਹੁੰਚੇ ਸੀ ਇਸ ਕਰਕੇ ਕਿ ਇਹ ਆਉਣਗੇ ਤੇ ਇਨ੍ਹਾਂ ਦੇ ਬਾਅਦ ਅਸੀਂ ਇਸ਼ਨਾਨ ਕਰਨਾ। ਉਨ੍ਹਾਂ ਵੇਖਿਆ ਕਿ ਅਖਾੜਾ ਥੋੜਾ ਜਿਹਾ ਲੇਟ ਹੋ ਗਿਆ ਤੇ ਦੂਜੇ ਅਖਾੜੇ ਵਾਲਿਆਂ ਨੇ ਆਖਿਆ ਅਸੀਂ ਇਸ਼ਨਾਨ ਕਰਨਾ। ਇਸ ਗੱਲ ਤੇ ਆਪੋ ਵਿਚ ਤੇਜ਼ ਧਾਰ ਹਥਿਆਰਾਂ ਨਾਲ ਵੀ ਲੜਾਈ ਹੋ ਗਈ ਸੀ। ਇਹ ਲੜਾਈ ਉਨ੍ਹਾਂ ਦੇ ਵਿਚ ਹੀ ਹੁੰਦੀ ਹੈ। ਮੈਂ ਕਈ ਵਾਰ ਸੋਚਦਾ ਕਿ ਜਿਹੜੇ ਲੋਕ ਘਰਾਂ ਤੋਂ ਮੋਹ ਮਾਇਆ ਤਿਆਗ ਕੇ ਤੁਰੇ ਸਨ,
ਜਿਨ੍ਹਾਂ ਨੇ ਆਖਿਆ ਸੀ ਕਿ ਸਾਡੀ ਲਿਬੜ ਸਿਰਫ ਤੇ ਸਿਰਫ ਪਰਮਾਤਮਾ ਨਾਲ ਲੱਗੀ ਹੈ, ਜੋ ਇੰਨੀ ਗੱਲ ਤੋਂ ਲੜ ਪੈਂਦੇ ਆ ਕਿ ਤੂੰ ਪਹਿਲਾਂ ਨਹਾਉਣਾ ਕਿ ਮੈਂ ਪਹਿਲਾਂ ਨਹਾਉਣਾ, ਤੇਰਾ ਦਾ ਰੱਥ ਪਹਿਲਾਂ ਲੰਘੂ ਕਿ ਮੇਰਾ ਲੰਘੂ, ਉਨ੍ਹਾਂ ਦੇ ਅੱਡੋ ਅੱਡ ਸਾਧਨ ਦੇ ਰੱਥ ਵੀ ਨੇ, ਕੁਝ ਰੱਥ ਜਿਹੜੇ ਆ ਘੋੜਿਆਂ ਦੇ ਨਾਲ ਜਾਂਦੇ ਆ, ਕੁਝ ਦੇ ਉਪਰ ਚਾਂਦੀ ਤੇ ਸੋਨੇ ਦੇ ਸ਼ਕਲ ਨੇ, ਉਦਾਂ ਮੋਹ ਮਾਇਆ ਤੋਂ ਤਿਆਗੀ ਰਿਹਾ। ਉਨ੍ਹਾਂ ਤਿਆਗੀਆਂ ਦੇ ਵਿਚੋਂ ਇਕ ਅੱਜ ਕੱਲ ਹਿੰਦੁਸਤਾਨ ਦੇ ਸਭ ਤੋਂ ਵੱਡੇ ਸੂਬੇ ਦਾ ਮੁੱਖ ਮੰਤਰੀ ਵੀ ਬਣਿਆ, ਉਹ ਵੀ ਯੋਗੀ ਆ। ਇਹ ਹਿੰਦੁਸਤਾਨ ਚ ਪਤਾ ਨੀ ਕਿੰਨੀ ਕਿਸਮ ਦੀਆਂ ਪਰੰਪਰਾਵਾਂ, ਇਨ੍ਹਾਂ ਦਾ ਕੋਈ ਲੇਖਾ ਹੈ ਨੀ। ਇਸੇ ਤਰ੍ਹਾਂ ਨਿਹੰਗ ਸਿੰਘਾਂ ਦੇ ਵਿਚ ਵੀ ਬਹੁਤ ਹੈ। ਸਾਡੇ ਸਿੱਖ ਪੰਥ ਦੇ ਵਿਚ ਇਹ ਤੁਸੀਂ ਵੇਖ ਲੋ ਜਿਸ ਤਰ੍ਹਾਂ ਇਨ੍ਹਾਂ ਜਿੰਨੀਆਂ ਸੰਪਰਦਾਵਾਂ ਨੇ ਸਿੱਖਾਂ ਦੀਆਂ, ਹਰ ਸੰਪਰਦਾ ਦਾ ਦਸਤਾਰ ਸਜਾਉਣ ਦਾ ਤਰੀਕਾ ਦੂਜੇ ਸਾਰਿਆਂ ਤੋਂ ਵੱਖਰਾ, ਹਰ ਸੰਪਰਦਾ ਦੇ ਕੱਪੜੇ ਚੋਲਾ ਜਿਹੜਾ ਦੂਸਰਿਆਂ ਤੋਂ ਵੱਖਰਾ, ਰਹਿਤ ਮਰਿਆਦਾ ਸਾਰਿਆਂ ਦੀ ਇਕ ਦੂਜੇ ਤੋਂ ਵੱਖਰੀ ਹੈ, ਤੇ ਜੇ ਇਨ੍ਹਾਂ ਦੀ ਵੱਖੋ ਵੱਖਰੀ ਹੈ। ਇਨ੍ਹਾਂ ਚੋਂ ਕੁਝ ਸੰਪਰਦਾਵਾਂ, ਖਾਸ ਤੌਰ ਤੇ ਨਿਹੰਗ ਸਿੰਘ ਜਿਹੜੇ ਆ ਉਹ ਮਾਸ ਖਾਂਦੇ ਆ, ਬੱਕਰਾ ਝਟਕਾ ਕੇ ਖਾਂਦੇ ਆ, ਔਰ ਹਥਿਆਰਾਂ ਨੂੰ ਉਹਦਾ ਤਿਲਕ ਵੀ ਲਾਉਂਦੇ ਆ, ਪਰ ਬਹੁਤੀਆਂ ਸਿੱਖ ਸੰਪਰਦਾਵਾਂ ਇਹ ਕਹਿੰਦੀਆਂ ਕਿ ਮਾਸ ਖਾਣਾ ਹੀ ਨਹੀਂ, ਮੀਟ ਖਾਣ ਦੀ ਮਨਾਹੀ ਕਰਦੀਆਂ ਨੇ। ਇਨ੍ਹਾਂ ਦੇ ਵਿਚ ਫਿਰ ਇਹ ਜਿਹੜਾ ਹੈਗਾ ਨਾ ਕਿ ਸ਼ਰਾਬ ਸੁੱਧ ਸਮੂਹ ਸੁਧਾਰ ਕੇ ਦੇਸ਼ ਵਿਰੋਧ ਦੇਸ਼ ਵਿਰੋਧ ਜੋ ਜਤੀ ਕੇ ਸੂਰ ਸਰਾਰਦਨ ਸਿੱਧ ਸਿਧਾਰਕ ਸੰਤ ਸਮੂਹ ਅਨੇਕ ਮਤੀ ਕੇ, ਜਦੋਂ ਉਦੋਂ ਗੁਰੂ ਸਾਹਿਬ ਨੇ ਆਖਿਆ ਸੀ ਕਿ ਸੰਤ ਸਮੂਹ ਅਨੇਕ ਮਤੀ ਕੇ, ਸਾਰੇ ਸੰਤ ਜਿਹੜੇ ਆ ਵੱਖ ਵੱਖ ਮਤਾਂ ਦੇ ਵੱਖੋ ਵੱਖ ਸੋਚਾਂ ਦੇ ਆ, ਉਹ ਇਸ ਵੇਲੇ ਨਿਹੰਗ ਸਿੰਘਾਂ ਚ ਵੀ ਵੱਖੋ ਵੱਖ ਸੋਚਾਂ ਆ ਗਈਆਂ ਨੇ। ਜੀ ਬਿਲਕੁਲ, ਹਰਬੰਸ ਸਾਹਿਬ ਇੱਕ ਛੋਟੀ ਜਿਹੀ ਬ੍ਰੇਕ ਲੈ ਲਈਏ ਜੀ, ਨਾਲ ਦੀ ਨਾਲ ਅਸੀਂ ਅਗਲੀ ਖਬਰ ਸਾਂਝ ਪਾਵਾਂਗੇ। ਸੋ ਸੱਜਣੋ, ਜਤਿੰਦਰ ਪੰਨੂ ਸਾਹਿਬ ਦੇ ਨਾਲ ਆਪਾਂ ਜੁੜੇ ਹੋਏ ਹਾਂ, ਬ੍ਰੇਕ ਤੋਂ ਬਾਅਦ ਨਾਲ ਦੀ ਨਾਲ ਹੀ ਫੇਰ ਜੁੜ ਜਾਂਦੇ ਹਾਂ। ਸੁਣਦੇ ਰਹੋ ਰੇਡੀਓ ਚੰਨ ਪ੍ਰਦੇਸੀ, ਕਿਉਂਕਿ ਗੱਲਾਂ ਬਾਤਾਂ ਦਾ ਦੌਰ ਆਪਾਂ ਇੱਥੇ ਐਵੇਂ ਹੀ ਚੱਲਦਾ ਰੱਖਣਾ। ਸੋ ਛੇਤੀ ਉਹ ਕਹਿੰਦੇ ਹੁੰਦੇ ਅੱਜ ਮਿੱਤਰਾਂ ਦੀ ਆਈ ਹੈ ਇੱਕ ਕਾਲ ਜਲੰਧਰ ਤੋਂ, ਆਪਣੀ ਕਾਲ ਕਈ ਹੈ ਜਲੰਧਰ। ਜੀ ਪੰਨੂ ਸਾਹਿਬ ਸਵਾਗਤ। ਹਾਂਜੀ ਸਰ, ਸ਼ੁਕਰੀਆ ਜੀ। ਤੇ ਪੰਨੂ ਸਾਹਿਬ, ਜਿਹੜੀਆਂ ਹੁਣ ਲੋਕਾਂ ਦੀਆਂ ਸਮੱਸਿਆਵਾਂ ਨੇ ਇਨ੍ਹਾਂ ਦਿਨਾਂ ਦੇ ਵਿਚ ਬੜੇ ਤੌਖਲੇ ਨੇ। ਪਰਸੋਂ ਚੌਥੇ ਇੱਕ ਸੱਜਣ ਦਾ ਫੋਨ ਵੀ ਆਇਆ ਸੀ, ਉਹ ਕਹਿੰਦੇ ਜੀ ਮੇਰੇ ਬੇਟੇ ਦਾ ਪਾਸਪੋਰਟ ਹੈ ਬਣਿਆ ਪਿਆ ਗਾ, ਡਿਸਪੈਚ ਨਹੀਂ ਹੋਇਆ, ਆਪਸ ਹੀ ਵਿਦੇਸ਼ ਦੇ ਵਿਚ ਹੈ। ਕਿਸੇ ਦੇ ਕੋਲੇ ਹਥਿਆਰ ਦਾ ਲਾਇਸੈਂਸ ਹੈ, ਉਹਦੀ ਡੇਟ ਐਕਸਪਾਇਰ ਹੋ ਰਹੀ ਹੈ, ਵੀਜ਼ਾ ਵਾਲਿਆਂ ਦਾ ਵੀ ਇਹੀ ਸਮੱਸਿਆ ਹੈਗੀ, ਇਹਦਾ ਹੱਲ ਕੀ ਹੋਊਗਾ ਜੀ? ਦੇਖੋ, ਇਹਦੇ ਕੁਝ ਹੱਲ ਨਿਕਲੇ ਆ ਤੇ ਲੋਕਾਂ ਨੂੰ ਪਤਾ ਕੋਈ ਨੀ। ਭਾਰਤ ਸਰਕਾਰ ਨੇ ਪਹਿਲਾਂ ਇਹ ਕੀਤਾ ਸੀ ਕਿ ਲਾਕਡਾਊਨ ਦੇ ਦੌਰਾਨ ਕਿਸੇ ਦਾ ਵੀ ਜੇ ਇਸ ਤਰ੍ਹਾਂ ਦੀ ਸਮੱਸਿਆ ਆਉਂਦੀ ਹੈ ਕਿ ਉਹ ਵਿਦੇਸ਼ ਤੋਂ ਆਇਆ ਤੇ ਉਹਦਾ ਜਿਹੜਾ ਇੱਥੇ ਵੀਜ਼ਾ ਉਹਦੀ ਡੇਟ ਲੰਘਦੀ ਹੋਵੇ, ਐਕਸਪਾਇਰ ਹੁੰਦੀ ਹੋਵੇ, ਤੇ ਉਹ ਆਟੋਮੈਟਿਕਲੀ ਵੱਧ ਜਾਵੇਗੀ, ਵਧਾਉਣ ਦੀ ਲੋੜ ਕੋਈ ਨਹੀਂ। ਪਰ ਜੇ ਕੋਈ ਵਧਾਉਣੀ ਵੀ ਚਾਹੁੰਦਾ ਤੇ ਇੱਕ ਆਫਿਸ ਹੁੰਦਾ FRRO ਦਾ ਮਤਲਬ ਹੁੰਦਾ ਕਿ ਫੋਰਨਰ ਰੀਜਨਲ ਰਜਿਸਟ੍ਰੇਸ਼ਨ ਆਫਿਸ, ਉਹ ਆਫਿਸ ਹੁੰਦੇ ਆ ਸਾਰੇ ਜ਼ਿਲ੍ਹਿਆਂ ਚ। ਜਿਹੜੇ ਜ਼ਿਲ੍ਹਿਆਂ ਵਿਚ ਆਫਿਸ ਨੇ, SSP ਦਫ਼ਤਰ ਦੇ ਵਿਚ ਇਕ ਲਾਈਨ ਹੁੰਦੀ ਆ, ਇਕ ਆਫਿਸ ਬਣਿਆ ਹੁੰਦਾ, ਉਥੇ ਤੁਸੀਂ ਆਖੋ ਤੇ ਉਸੇ ਵੇਲੇ ਉਸ ਪਾਸਪੋਰਟ ਦੇ ਉਤੇ ਵੀਜ਼ਾ ਵਧਾ ਦਿੰਦੇ ਆ। ਅੱਗੇ ਪਿੱਛੇ ਥੋੜੀ ਜਿਹੀ ਫੀਸ ਲੱਗਦੀ ਹੁੰਦੀ ਆ, ਅੱਜ ਕੱਲ ਉਨ੍ਹਾਂ ਨੇ ਆਖਿਆ ਜੀ ਫੀਸ ਮਾਫ ਕਰ ਦਿੱਤੀ ਗਈ ਆ ਤੇ ਹਰ ਇਕ ਦਾ ਵੀਜ਼ਾ ਵਧਾ ਦਿਆਂਗੇ। ਅੱਜ ਭਾਰਤ ਸਰਕਾਰ ਦਾ ਬਿਆਨ ਆ ਗਿਆ ਕਿ ਜਿਨ੍ਹਾਂ ਦੀ ਇਹੋ ਜਿਹੀ ਵੀਜ਼ੇ ਦੀ ਪ੍ਰਾਬਲਮ ਹੈ ਚਿੰਤਾ ਨਾ ਕਰਨ, ਉਹ ਵੀਜ਼ੇ ਸਾਰੇ ਆਟੋਮੈਟਿਕਲੀ ਵਧਾ ਦਿੱਤੇ ਗਏ ਆ, ਜਦੋਂ ਉਨ੍ਹਾਂ ਨੇ ਜਾਣਾ ਹੋਵੇਗਾ ਉਦੋਂ FRRO ਦਫ਼ਤਰ ਤੋਂ ਇਕ ਸਟੈਂਪ ਲਵਾ ਲੈਣ ਤੇ ਉਹ ਜਾ ਸਕਦੇ ਆ। ਦੂਜੀ ਗੱਲ ਹੈ ਕਿ ਜਿਨ੍ਹਾਂ ਦੇ ਹਥਿਆਰਾਂ ਦੇ ਲਾਇਸੈਂਸ ਨੇ ਉਹ ਇਨ੍ਹਾਂ ਦਿਨਾਂ ਚ ਐਕਸਪਾਇਰ ਹੋ ਰਿਹਾ, ਰਿਨਿਊ ਕਰਾਉਣੇ ਆ, ਜਾਂ ਉਨ੍ਹਾਂ ਨੇ ਰਿਨਿਊ ਕਰਾਉਣ ਵਾਸਤੇ ਦਿੱਤੇ ਸੀ ਤੇ ਚਿੱਟਾ ਇਨ੍ਹਾਂ ਦੇ ਕੋਲ ਨੇ ਤੇ ਉਹ ਹੁਣ ਕਾਪੀ ਜਾ ਕੇ ਲਿਆ ਨਹੀਂ ਸਕਦੇ। ਉਹਦੇ ਬਾਰੇ ਸਰਕਾਰ ਨੇ ਕਹਿਤਾ ਕਿ ਜਿਨ੍ਹਾਂ ਦੇ ਹਥਿਆਰ ਲਾਇਸੈਂਸ ਰਿਨਿਊ ਕਰਨ ਲਈ ਦਿੱਤੇ ਸੀ ਉਹ ਰਿਨਿਊ ਹੋਏ ਕਿ ਨਹੀਂ ਹੋਏ, ਸਾਰਾ ਪ੍ਰੋਸੈਸ ਰੁਕਿਆ ਪਿਆ। ਜਦੋਂ ਕਰਫਿਊ ਹਟੇਗਾ ਉਦੋਂ ਚੱਲ ਪਏਗਾ, ਤੁਹਾਨੂੰ ਕਿਸੇ ਕਿਸਮ ਦੀ ਚਿੰਤਾ ਦੀ ਲੋੜ ਨਹੀਂ। ਤੇ ਜਿਨ੍ਹਾਂ ਦੇ ਲਾਇਸੈਂਸ ਦੀ ਮਿਆਦ ਇਸ ਕਰਫਿਊ ਦੇ ਦੌਰਾਨ ਮੁੱਕ ਜਾਵੇਗੀ, ਉਨ੍ਹਾਂ ਤੋਂ ਕੋਈ ਐਕਸਟਰਾ ਲੇਟ ਫੀਸ ਨਹੀਂ ਲਈ ਜਾਵੇਗੀ, ਉਨ੍ਹਾਂ ਨੂੰ ਰੁਟੀਨ ਦੇ ਵਿਚ ਹੀ ਰਿਨਿਊ ਕੀਤਾ ਜਾਵੇਗਾ, ਉਨ੍ਹਾਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ। ਤੀਸਰੀ ਚੀਜ਼ ਆ ਜਾਂਦੀ ਹੈ ਪਾਸਪੋਰਟ ਰਿਨਿਊਅਲ ਦੀ। ਜਿਹੜਾ ਪਾਸਪੋਰਟ ਹੈ ਉਹਦੀ ਰਿਨਿਊਅਲ ਵਾਸਤੇ ਭਾਰਤ ਸਰਕਾਰ ਨੇ ਕਹਿਤਾ ਕਿ ਅਜੇ ਤੁਸੀਂ ਚਿੰਤਾ ਨਾ ਕਰੋ, ਜਦੋਂ ਇਹ ਲੰਘ ਜਾਵੇਗਾ ਆ ਸਮਾਂ ਸੰਕਟ ਦਾ, ਤੇ ਫਿਰ ਤੁਸੀਂ ਅਪਲਾਈ ਕਰਿਓ, ਤੁਹਾਡੇ ਪਾਸਪੋਰਟ ਰਿਨਿਊ ਕਰ ਦਿੱਤੇ ਜਾਣਗੇ। ਇਸ ਸੰਕਟ ਦੇ ਸਮੇਂ ਤਾਂ ਕਿਸੇ ਨੇ ਬਾਹਰ ਜਾਣਾ ਹੀ ਨਹੀਂ, ਤੇ ਜਿਹਨੇ ਕਿਸੇ ਨੇ ਜਾਣਾ ਹੋਵੇ, ਜੇ ਉਹਦੀ ਕੋਈ ਐਮਰਜੈਂਸੀ ਹੋਵੇ ਤੇ ਉਹ ਅਪਲਾਈ ਕਰ ਸਕਦਾ। ਪਰ ਇਸ ਵੇਲੇ ਐਮਰਜੈਂਸੀ ਦਾ ਮਤਲਬ ਹੀ ਕੋਈ ਨਹੀਂ, ਕਿਸੇ ਦੂਜੇ ਦੇਸ਼ ਵਿਚ ਜਾਓਗੇ ਵੀ ਤੇ ਉਥੇ ਕਿਸੇ ਨੇ ਮਰਨਾ ਨਹੀਂ। ਕੱਲ ਦਾ ਪਤਾ ਲੱਗਾ, ਕੈਨੇਡਾ ਵਾਲਿਆਂ ਨੇ ਕਹਿ ਦਿੱਤਾ ਕਿ ਜਿਹੜੇ ਕੈਨੇਡੀਅਨ ਸਿਟੀਜ਼ਨ ਨੇ ਭਾਰਤ ਵਿਚ,
ਉਨ੍ਹਾਂ ਨੂੰ ਤੇ ਉਹ ਜੇ ਕੋਈ ਫਲਾਈਟ ਆਉਂਦੀ ਹੈ ਤੇ ਉਹਦੇ ਵਿਚ ਲੈਣ ਨੂੰ ਉੱਥੇ ਤਿਆਰ ਨੇ, ਉਹ ਇਸ ਗੱਲ ਵਾਸਤੇ ਐਕਸੈਪਟ ਕਰਨਗੇ। ਪਰ ਜਿਨ੍ਹਾਂ ਦੇ ਕੋਲ ਪੀ ਆਰ ਪਰਮਾਨੈਂਟ ਰੈਜੀਡੈਂਸੀ ਦਾ ਪਰਮਿਟ ਹੈਗਾ, ਉਨ੍ਹਾਂ ਨੂੰ ਉਹ ਕਹਿੰਦੇ ਜੀ ਇਸ ਕ੍ਰਾਈਸਿਸ ਵਿਚ ਅਸੀਂ ਆਉਣ ਦੀ ਆਗਿਆ ਨਹੀਂ ਦੇਣੀ, ਉਹ ਤੁਸੀਂ ਜਿੱਥੇ ਟਿਕੇ ਆ ਉਥੇ ਟਿਕੇ ਰਹੋ। ਤੇ ਜਿੱਥੇ ਟਿਕੇ ਉਥੇ ਟਿਕੇ ਰਹੋ ਦੀ ਗੱਲ ਹੈ। ਅੱਜ ਸੁਪਰੀਮ ਕੋਰਟ ਨੇ ਵੀ ਕਹਿਤਾ ਕਿ ਵਿਦੇਸ਼ਾਂ ਵਿਚ ਬੈਠੇ ਲੋਕ ਜਿੱਥੇ ਜਿੱਥੇ ਬੈਠੇ ਨੇ ਉਥੇ ਟਿਕੇ ਰਹਿਣ, ਤੇ ਇਹੋ ਜਿਹੀਆਂ ਸਥਿਤੀਆਂ ਚ ਫਿਰ ਪਾਸਪੋਰਟ ਦੀ ਲੋੜ ਪੈਣੀ ਨਹੀਂ, ਤੇ ਸੰਕਟ ਮੁੱਕੇਗਾ ਤੇ ਲੋੜ ਪੈਣੀ ਆ, ਉਨਾ ਚਿਰ ਤੱਕ ਚਿੰਤਾ ਕਰਨ ਦੀ ਉਨ੍ਹਾਂ ਨੂੰ ਲੋੜ ਨਹੀਂ। ਹਾਂ, ਇਕ ਗੱਲ ਤੇ ਚਿੰਤਾ ਕਰਨ ਦੀ ਲੋੜ ਹੈ ਕਿ ਜਿਹੜੇ ਫਰਜ ਕਰੋ ਦੁਬਈ ਦੇ ਵਿਚ ਨੇ, ਕੁਝ ਹੋਰ ਦੇਸ਼ਾਂ ਚ, ਉਥੋਂ ਦੀਆਂ ਸਰਕਾਰਾਂ ਨੇ ਆਖਿਆ ਕਿ ਇਹ ਸਾਡੇ ਉਤੇ ਬੋਝ ਬਣ ਰਿਹਾ, ਉਹਦੇ ਸੰਕਟ ਚ ਅਸੀਂ ਉਥੇ ਨਹੀਂ ਰੱਖਣਾ ਚਾਹੁੰਦੇ, ਇਨ੍ਹਾਂ ਦੇ ਅਸੀਂ ਟੈਸਟ ਕਰਦੇ ਪਏ ਆ। ਇਨ੍ਹਾਂ ਚ ਜਿਨ੍ਹਾਂ ਦੇ ਟੈਸਟ ਨੈਗੇਟਿਵ ਆਉਣਗੇ, ਯਾਨੀ ਕੋਈ ਬਿਮਾਰੀ ਨਹੀਂ ਲੱਗੀ, ਉਨ੍ਹਾਂ ਨੂੰ ਅਸੀਂ ਚਾਹਵਾਂਗੇ ਕਿ ਉਨ੍ਹਾਂ ਦਾ ਦੇਸ਼ ਸੱਦ ਲਵੇ। ਤੇ ਜਿਹੜਾ ਦੇਸ਼ ਆਪਣੇ ਬੰਦਿਆਂ ਨੂੰ ਟੈਸਟਾਂ ਤੋਂ ਬਾਅਦ ਵੀ ਨਹੀਂ ਸੱਦਦਾ ਇਹੋ ਜਿਹੇ ਮੌਕੇ ਤੇ, ਉਹਦੇ ਅਸੀਂ ਅੱਗੇ ਤੋਂ ਆਉਣ ਵਾਲੇ ਲੋਕਾਂ ਨੂੰ ਵੀਜ਼ੇ ਦੇਣ ਤੇ ਪਾਬੰਦੀ ਵੀ ਲਾ ਸਕਦੇ ਹਾਂ, ਕੁਝ ਹੋਰ ਪਾਬੰਦੀਆਂ ਵੀ ਲਾ ਸਕਦੇ, ਉਨ੍ਹਾਂ ਦੇ ਵਰਕਰਸ ਦੇ ਆਉਣ ਦੇ ਉੱਤੇ ਵੀ ਪਾਬੰਦੀਆਂ ਲਾ ਸਕਦੇ ਹਾਂ। ਉਥੋਂ ਦੀਆਂ ਸਮੱਸਿਆਵਾਂ ਹੋ ਸਕਦੀਆਂ ਨੇ, ਪਰ ਭਾਰਤ ਵਿਚ ਰਹਿੰਦਿਆਂ ਕਿਸੇ ਨੂੰ ਪਾਸਪੋਰਟ ਵਗੈਰਾ ਦੀ ਕਿਸੇ ਕਿਸਮ ਦੀ ਸਮੱਸਿਆ, ਜਾਂ ਕੋਈ ਟੂਰਿਸਟ ਗਿਆ ਅਮਰੀਕਾ ਵਿਚ ਜਾਂ ਕੈਨੇਡਾ ਵਿਚ ਕਿਤੇ ਵੀ ਆ, ਉਹਦੇ ਪਾਸਪੋਰਟ ਦੀ ਜੇ ਕੋਈ ਸਮੱਸਿਆ ਹੋਵੇ ਤੇ ਉਹ ਸਮੱਸਿਆ ਅਗਲੇ ਦਿਨਾਂ ਚ ਉਹਨੂੰ ਬਿਲਕੁਲ ਨਹੀਂ ਆਵੇਗੀ। ਭਾਰਤ ਸਰਕਾਰ ਇਹਦੇ ਬਾਰੇ ਕਲੀਅਰ ਕਰ ਚੁੱਕੀ ਹੈ ਜੀ। ਬਨ ਸਾਹਿਬ, ਇਕ ਸੱਜਣ ਦਾ ਹੋਰ ਵੀ ਮੈਨੂੰ ਫੋਨ ਆਇਆ ਸੀ, ਕਹਿੰਦੇ ਜੀ ਅਸੀਂ ਇਥੋਂ ਇੰਡੀਆ ਤੋਂ ਆ ਕੇ ਚਲੇ ਗਏ, ਕਹਿੰਦੇ ਹੁਣ ਸਾਨੂੰ ਇੰਡੀਆ ਚ ਇਨਫਾਰਮ ਕਰਨ ਦੀ ਲੋੜ ਹੈ। ਮੈਂ ਤਾਂ ਕਿਹਾ ਸੀ ਲੋੜ ਹੀ ਨਹੀਂ ਹੁਣ, ਕਿਉਂਕਿ ਤੁਸੀਂ ਵਾਪਸੀ ਚਲੇ ਗਏ ਹੋ, ਜੇ ਇੱਥੇ ਹੁੰਦੇ ਫਿਰ ਤੁਹਾਨੂੰ ਦੱਸਣਾ ਚਲੇ ਗਏ, ਉਨ੍ਹਾਂ ਤੋਂ ਇਨਫਾਰਮ ਕਰਨ ਦੀ ਲੋੜ ਹੀ ਕੋਈ ਨਹੀਂ। ਹੁਣ ਤਾਂ ਉਹ ਆਪਣੇ ਦੇਸ਼ ਦੀ ਸਰਕਾਰ ਨੂੰ ਇਨਫਾਰਮ ਕਰਨ ਕਿ ਅਸੀਂ ਇੰਡੀਆ ਤੋਂ ਹੋ ਕੇ ਆਏ ਹਾਂ। ਜੇ ਉਥੋਂ ਦੀ ਸਰਕਾਰ ਉਨ੍ਹਾਂ ਨੂੰ ਆਈਸੋਲੇਸ਼ਨ ਚ ਰੱਖਣਾ ਚਾਹੁੰਦੀ ਹੈ, ਸਾਡੇ ਕੋਲ ਉਥੇ ਲਫ਼ਜ਼ ਕੁਆਰੰਟਾਈਨ ਵਰਤਦੇ, ਉਥੇ ਆਈਸੋਲੇਸ਼ਨ ਵਰਤਦੇ ਨੇ, ਜੇ ਉਹ ਆਈਸੋਲੇਸ਼ਨ ਚ ਰੱਖਣਾ ਚਾਹੁੰਦੇ ਆ ਤੇ ਇਹ ਉਨ੍ਹਾਂ ਦੀ ਸਰਕਾਰ ਫੈਸਲਾ ਕਰੇ। ਉਨ੍ਹਾਂ ਨੂੰ ਹੁਣ ਭਾਰਤ ਸਰਕਾਰ ਨੂੰ ਦੱਸਣ ਦੀ ਕੋਈ ਲੋੜ ਨਹੀਂ, ਉਹ ਜਿੱਥੇ ਜਿੱਥੇ ਜਾਣਾ ਸੀ ਪਹੁੰਚ ਗਏ ਆ। ਖੁਸ਼ੀ ਦੀ ਗੱਲ ਹੈ ਕਿ ਉਹ ਪਹੁੰਚ ਗਏ ਨੇ ਆਪਣੇ ਪਰਿਵਾਰ ਦੇ ਵਿਚ, ਜਾਂ ਜਿਹੜੇ ਆਪਣੇ ਡੈਸਟੀਨੇਸ਼ਨ ਤੇ ਪਹੁੰਚਣਾ ਸੀ। ਉਨ੍ਹਾਂ ਦੀ ਜਿੰਮੇਵਾਰੀ ਉਦੋਂ ਖਤਮ ਹੋ ਗਈ ਜਿੰਨਾ ਚਿਰ ਉਹ ਭਾਰਤ ਵਿਚ ਸਨ, ਉਨ੍ਹਾਂ ਚਿਰ ਉਨ੍ਹਾਂ ਦੀ ਜਿੰਮੇਵਾਰੀ ਸੀ। ਹੁਣ ਕਿਸੇ ਕਿਸਮ ਦੀ ਉਨ੍ਹਾਂ ਦੀ ਜਿੰਮੇਵਾਰੀ ਨਹੀਂ ਬਣਦੀ, ਤੇ ਇਸ ਕਰਕੇ ਉਹ ਨਿਸ਼ਚਿੰਤ ਰਹਿਣ, ਬੇਫਿਕਰ ਰਹਿਣ, ਠੀਕ ਆ ਜਿੱਥੇ ਹੈਗੇ ਆ, ਉਨ੍ਹਾਂ ਨੂੰ ਕਹੋ ਇੰਜੋਏ ਕਰੋ ਤੁਸੀਂ ਜੀ। ਤੇ ਪੰਜਾਬ ਦੇ ਵਿਚ ਹੁਣ ਜੀ 16 ਹੌਟਸਪੌਟ ਬਣਾਤੇ ਨੇ, ਇਹ ਅੱਜ ਹੀ ਫੈਸਲਾ ਹੋਇਆ। ਅਜੇ ਪੂਰੀ ਡਿਟੇਲ ਤਾਂ ਜਿਹੜੀ ਆ ਉਹ ਬਕਾਇਦਾ ਸਰਕਾਰੀ ਤੌਰ ਤੇ ਮੇਰੇ ਕੋਲ ਨਹੀਂ ਆਈ, ਪਰ ਇਕ ਨਿਊਜ ਏਜੰਸੀ ਨੇ ਆਖਿਆ ਕਿ ਪੰਜਾਬ ਵਿਚ ਕਿਉਂਕਿ ਇਹ ਸਮੱਸਿਆ ਵਧਦੀ ਜਾਂਦੀ ਸੀ, ਬਹੁਤੀ ਨਹੀਂ ਬਾਕੀ ਸੂਬਿਆਂ ਜਿੰਨੀ ਨਹੀਂ, ਬਾਕੀ ਸੂਬਿਆਂ ਨਾਲ ਤਾਂ ਘੱਟ ਹੈ। ਹੁਣ ਅਸੀਂ ਮਹਾਰਾਸ਼ਟਰ ਨਾਲ ਕੰਪੇਅਰ ਕਰੀਏ, ਉਥੇ 1985 ਕੇਸ ਆ ਤੇ 149 ਮੌਤਾਂ ਇਕੋ ਸੂਬੇ ਚ ਹੋ ਗਈਆਂ ਨੇ, ਜਾਂ ਦਿੱਲੀ ਨਾਲ ਕੰਪੇਅਰ ਕਰੀਏ ਉਥੇ 1154 ਕੇਸ ਆ ਤੇ 24 ਮੌਤਾਂ ਹੋ ਗਈਆਂ ਨੇ, ਜਾਂ ਗੁਜਰਾਤ ਨਾਲ ਕੰਪੇਅਰ ਕਰੀਏ ਜਿੱਥੇ 516 ਕੇਸ ਹੈ ਤੇ 25 ਮੌਤਾਂ ਹੋ ਗਈਆਂ ਨੇ, ਮੱਧ ਪ੍ਰਦੇਸ਼ ਚ 564 ਕੇਸ ਹੈ ਤੇ 36 ਮੌਤਾਂ ਹੋ ਗਈਆਂ ਨੇ। ਸਾਡੇ ਪੰਜਾਬ ਦੇ ਵਿਚ ਅਜੇ ਤੱਕ 200 ਤੋਂ ਥੱਲੇ ਕੇਸ ਨੇ, 225 ਅਜੇ ਟੱਪੇ ਨੇ ਤੇ ਮੌਤਾਂ ਹੁਣ ਤੱਕ 13 ਹੋਈਆਂ ਨੇ। ਇਸ ਕਰਕੇ ਇੱਥੇ ਇੰਨੀ ਜ਼ਿਆਦਾ ਦੂਜਿਆਂ ਜਿੰਨੀ ਸਮੱਸਿਆ ਤਾਂ ਹੈ ਨਹੀਂ, ਪਰ ਫਿਰ ਵੀ ਪੰਜਾਬ ਸਰਕਾਰ ਨੇ ਜੋ ਪਤਾ ਲੱਗਾ ਇਥੋਂ ਏਜੰਸੀਆਂ ਦੀਆਂ ਰਿਪੋਰਟਾਂ ਤੋਂ, ਮੇਰੇ ਕੋਲ ਸਿੱਧਾ ਮੈਂ ਕਿਤੇ ਚੈੱਕ ਨਹੀਂ ਕਰ ਸਕਿਆ, ਉਨ੍ਹਾਂ ਨੇ 17 ਹਾਟਸਪਾਟ ਜਿਹੜੇ ਨੇ ਉਹ ਡਿਕਲੇਅਰ ਕੀਤੇ ਆ। ਉਨ੍ਹਾਂ ਚੋਂ ਇਕ ਤਾਂ ਅੰਮ੍ਰਿਤਸਰ ਸ਼ਹਿਰ ਦੇ ਵਿਚ 2 ਨੇ, ਡਾਇਮੰਡ ਕਲੋਨੀ ਤੇ ਊਧਮ ਸਿੰਘ ਨਗਰ, ਇਕ ਹੁਸ਼ਿਆਰਪੁਰ ਦੇ ਵਿਚ ਮੋਰਾਂ ਵਾਲੀ ਪਿੰਡ ਹੈ ਜਿਹੜਾ ਉਹ ਸਭ ਤੋਂ ਪਹਿਲੀ ਮੌਤ ਹੋਈ ਸੀ, ਗਿਆਨੀ ਬਲਦੇਵ ਸਿੰਘ ਦੀ ਪਠਲਾਵੇ ਪਿੰਡ ਚ, ਉਹਦੇ ਨਾਲ ਜੁੜਵਾਂ ਪਠਲਾਵੇ ਦੇ ਮੋਰਾਂ ਵਾਲੀ ਆ। ਉਦਾਂ ਨਵੇਂ ਸ਼ਹਿਰ ਦੇ ਵਿਚ ਪਠਲਾਵਾ ਤੇ ਉਹਦੇ ਨਾਲ ਇਕ ਪਿੰਡ ਸੁਜੋਂ, ਉਹ ਵੀ ਹਾਟਸਪਾਟ ਐਲਾਨੇ ਗਏ ਨੇ। ਜਲੰਧਰ ਦੇ ਵਿਚ ਇਕ ਪਿੰਡ ਵਿਰਕਾ, ਉਹ ਹਾਟਸਪਾਟ ਐਲਾਨਿਆ, ਤੇ ਜਲੰਧਰ ਸ਼ਹਿਰ ਦੇ ਵਿਚ ਇਕ ਬਸਤੀ ਆ ਨਿਜਾਤਮ ਨਗਰ, ਜਿੱਥੋਂ ਦੀ ਇਕ ਔਰਤ ਪਿਛਲੇ ਹਫ਼ਤੇ ਕੋਰੋਨਾ ਪਾਜ਼ੇਟਿਵ ਡਿਕਲੇਅਰ ਕੀਤੀ ਗਈ ਸੀ। ਉਹ ਜਿਹੜਾ ਉਹਦੇ ਮਾਮਲੇ ਵਿਚ ਵੀ ਉਹ ਕਲੋਨੀ ਜਿਹੜੀ ਆ ਉਹਨੂੰ ਹਾਟਸਪਾਟ ਮੰਨਿਆ ਗਿਆ। ਲੁਧਿਆਣੇ ਚ ਅਮਰਪੁਰਾ, ਉਹਨੂੰ ਉਥੋਂ ਦੀ ਔਰਤ ਸੀ ਜਿਹਦੀ ਮੌਤ ਹੋਈ ਸੀਗੀ, ਉਥੇ ਕੁਝ ਹੋਰ ਕੇਸ ਪਤਾ ਲੱਗਦੇ ਨੇ। ਮਾਨਸੇ ਦੇ ਵਿਚ ਬੁਢਲਾਡਾ ਟਾਊਨ ਬਾਰੇ ਕੁਝ ਰਿਪੋਰਟ ਇਸ ਤਰ੍ਹਾਂ ਦੀ ਆ। ਪਠਾਨਕੋਟ ਦੇ ਵਿਚ ਸੁਜਾਨਪੁਰ ਟਾਊਨ ਬਾਰੇ ਉਹ ਦਸਿਆ ਜਾ ਰਿਹਾ। ਰੋਪੜ ਜ਼ਿਲ੍ਹੇ ਚ ਚਿਤਾਵਲੀ ਕੇਸ ਦੇ ਵਿਚ ਆ 2 ਦਿਨ ਪਹਿਲਾਂ ਇਕ ਮੌਤ ਹੋਈ ਆ, ਉਹਨੂੰ ਵੀ ਹਾਟਸਪਾਟ ਮੰਨਿਆ। ਜਿਹੜੀ ਸਭ ਤੋਂ ਵੱਡੀ ਸਮੱਸਿਆ ਉਹ ਇਸ ਵੇਲੇ ਮੋਹਾਲੀ ਜ਼ਿਲ੍ਹੇ ਦੇ ਵਿਚ ਆਉਂਦੀ ਪਈ ਆ। ਮੋਹਾਲੀ ਜ਼ਿਲ੍ਹੇ ਚ ਇਕ ਪਿੰਡ ਜਵਾਹਰਪੁਰ ਜਿੱਥੇ ਅਗੜ ਪਿਛੜ ਮੌਤਾਂ ਇੰਨੀਆਂ ਹੋਈਆਂ
ਕਿ ਜਿਹੜੀਆਂ ਟੋਟਲ ਮੌਤਾਂ ਨੀ ਕੇਸ ਇੰਨੇ ਹੋਏ ਨੇ ਉੱਥੇ, ਮੈਂ ਪਹਿਲਾਂ ਮੌਤਾਂ ਗਲਤ ਕਹਿ ਗਿਆ, ਉੱਥੇ ਕੇਸ ਇੰਨੇ ਹੋਏ ਨੇ ਕਿ ਮੋਹਾਲੀ ਜ਼ਿਲ੍ਹੇ ਚ ਕੁੱਲ 53 ਕੇਸ ਨੇ ਤੇ 53 ਦੇ ਵਿਚੋਂ 37 ਉਸ ਇਕੋ ਪਿੰਡ ਦੇ ਨੇ। ਉੱਥੇ ਅੱਗੜ ਪਿਛੜੇ ਇਸ ਤਰ੍ਹਾਂ ਮੁੱਲ ਕੇਸ ਤੇ ਕੇਸ ਪਾਜ਼ਿਟਿਵ ਨਿਕਲਦੇ ਆਏ ਆ ਕਿ ਉਸ ਜਵਾਹਰਪੁਰ ਪਿੰਡ ਨੂੰ ਵੀ ਹਾਟਸਪਾਟ ਡਿਕਲੇਅਰ ਕੀਤਾ ਗਿਆ। ਮੋਹਾਲੀ ਸ਼ਹਿਰ ਦੇ ਵਿਚ ਫੇਜ਼ 3 ਏ, ਫੇਜ਼ 5, ਫੇਜ਼ 9, ਸੈਕਟਰ 69 ਏ, ਸੈਕਟਰ 91 ਇਹ ਸਾਰੇ ਵੀ ਹਾਟਸਪਾਟ ਮੰਨੇ ਗਏ ਨੇ। ਇਹ ਉਨ੍ਹਾਂ ਦੀ ਸਮੱਸਿਆ ਜਿਹੜੀ ਹੈ ਉਸ ਜ਼ਿਲ੍ਹੇ ਦੀ, ਉਹਨੂੰ ਕਿਸੇ ਨਾ ਕਿਸੇ ਤਰੀਕੇ ਟੈਕਲ ਕਰਨ ਦਾ ਯਤਨ ਕੀਤਾ ਜਾ ਰਿਹਾ। ਉਥੋਂ ਦੀ ਐਡਮਿਨਿਸਟ੍ਰੇਸ਼ਨ ਲੱਗੀ ਪਈ ਆ, ਪਰ ਮੁੜ ਮੁੜ ਕੇ ਚਰਚਾ ਇਹ ਚੱਲਦੀ ਆ ਕਿ ਜਿਨ੍ਹਾਂ ਨੇ ਸਥਿਤੀ ਸੰਭਾਲਣੀ ਆ ਉਨ੍ਹਾਂ ਨੂੰ ਇਕ ਤਾਂ ਕੇਰਲਾ ਸਟੇਟ ਤੋਂ ਸਮਝਣਾ ਚਾਹੀਦਾ ਕਿ ਜਦੋਂ ਸ਼ੁਰੂਆਤ ਹੋਈ ਸੀ ਮਹਾਰਾਸ਼ਟਰ ਤੇ ਕੇਰਲਾ ਦਾ ਮੁਕਾਬਲਾ ਸੀ ਕਿ ਕੇਸ ਕਿਹਦੇ ਚ ਵੱਧ ਆ। 10 ਦਿਨ ਚੱਲਦਾ ਰਿਹਾ, ਇਕ ਦਿਨ ਕੇਰਲਾ ਅੱਗੇ ਤੇ ਇਕ ਦਿਨ ਮਹਾਰਾਸ਼ਟਰ ਅੱਗੇ, ਤੇ ਫਿਰ ਕੇਰਲਾ ਵਾਲਿਆਂ ਨੇ ਕੰਟਰੋਲ ਕਰ ਲਿਆ। ਉਨ੍ਹਾਂ ਨੇ ਹੁਣ ਤੱਕ 376 ਕੇਸਾਂ ਤੋਂ ਨਹੀਂ ਵਧਣ ਦਿੱਤੇ ਤੇ ਸਿਰਫ 2 ਮੌਤਾਂ ਹੋਈਆਂ। ਤੇ ਜਿਹੜੇ ਮਹਾਰਾਸ਼ਟਰ ਨਾਲ ਮੁਕਾਬਲਾ ਸੀ, ਕੇਰਲਾ ਦੇ 376 ਤੇ ਮਹਾਰਾਸ਼ਟਰ ਚ 1985 ਕੇਸ ਹੋ ਗਏ। ਕੇਰਲਾ ਚ ਸਿਰਫ 2 ਮੌਤਾਂ ਤੇ ਮਹਾਰਾਸ਼ਟਰ ਦੇ ਵਿਚ 149 ਹੋ ਗਈਆਂ ਨੇ। ਆਖਿਰਕਾਰ ਕੇਰਲਾ ਨੇ ਕਿਵੇਂ ਕੰਟਰੋਲ ਕੀਤਾ? ਇਧਰ ਰਾਜਸਥਾਨ ਦੇ ਵਿਚ ਭੀਲਵਾੜਾ ਜ਼ਿਲ੍ਹਾ, ਉਹਦੀ ਸਮੱਸਿਆ ਉੱਠੀ ਸੀ। ਉਥੇ ਇਕ ਡਿਪਟੀ ਕਮਿਸ਼ਨਰ ਬਹੁਤ ਮਜ਼ਬੂਤ ਹੈ, ਉਹਨੇ ਸਥਿਤੀ ਸੰਭਾਲ ਲਈ, ਚਾਰ ਚੁਰੇ ਇਹੋ ਜਿਹੀ ਘੇਰਾਬੰਦੀ ਕੀਤੀ ਕਿ ਕੇਸ ਵੀ ਕੰਟਰੋਲ ਹੋ ਗਏ, ਮੌਤਾਂ ਵੀ ਨਹੀਂ ਆਉਣ ਦਿੱਤੀਆਂ। ਹੁਣ ਸਾਰੇ ਦੇਸ਼ ਦੇ ਵਿਚ ਆਖਿਆ ਜਾ ਰਿਹਾ ਕਿ ਜਾਂ ਤਾਂ ਕੇਰਲਾ ਦਾ ਮਾਡਲ ਅਪਣਾਓ ਤੇ ਜਾਂ ਰਾਜਸਥਾਨ ਦੇ ਭੀਲਵਾੜਾ ਜ਼ਿਲ੍ਹੇ ਦਾ, ਜਿਹਨੇ ਬਚਾਅ ਕਰਨਾ ਉਸ ਤਰ੍ਹਾਂ ਕਰਨਾ ਪਊਗਾ। ਹੁਣ ਗੁਜਰਾਤ ਮਾਡਲ ਤਾਂ ਨਹੀਂ ਚੱਲਦਾ? ਨਹੀਂ, ਇਸ ਮਾਮਲੇ ਚ ਗੁਜਰਾਤ ਮਾਡਲ ਨਹੀਂ ਚੱਲਦਾ। ਜਦੋਂ ਗੁਜਰਾਤ ਮਾਡਲ ਦਾ ਰੌਲਾ ਪੈਂਦਾ ਹੁੰਦਾ ਸੀ ਅਸੀਂ ਉਹਨੂੰ ਨਹੀਂ ਸੀ ਮੰਨਦੇ, ਪਰ ਉਦੋਂ ਪਾਰਲੀਮੈਂਟ ਦੇ ਵਿਚ ਖੁਦ ਨਰਿੰਦਰ ਮੋਦੀ ਨੇ ਇਕ ਵਾਰੀ ਇਹ ਕਹਿਤਾ ਸੀ, ਇੱਥੇ ਹਰ ਕੋਈ ਉੱਠਦਾ ਤੇ ਕਹੀ ਜਾਂਦਾ ਕਿ ਗੁਜਰਾਤ ਮਾਡਲ, ਗੁਜਰਾਤ ਮਾਡਲ। ਕੁਝ ਪਾਰਲੀਮੈਂਟ ਮੈਂਬਰ ਮੈਨੂੰ ਪੁੱਛਦੇ ਨੇ ਕਿ ਗੁਜਰਾਤ ਮਾਡਲ ਹੈ ਕੀ ਆ ਜੀ, ਸਾਨੂੰ ਦੱਸ ਦਿਓ। ਫਿਰ ਇਹਨੇ ਪਾਰਲੀਮੈਂਟ ਚ ਆਖਿਆ ਸੀ ਕਿ ਸੱਚੀ ਗੱਲ ਇਹ ਆ ਕਿ ਗੁਜਰਾਤ ਮਾਡਲ ਕੋਈ ਹੈ ਹੀ ਨਹੀਂ, ਤੇ ਅਗਲੀ ਗੱਲ ਇਹ ਕਿ ਗੁਜਰਾਤ ਮਾਡਲ ਕੋਈ ਹੋ ਹੀ ਨਹੀਂ ਸਕਦਾ। ਹੁਣ ਕਿਉਂਕਿ ਗੁਜਰਾਤ ਮਾਡਲ ਦਾ ਰੌਲਾ ਪੈਂਦਾ ਸੀ ਜਦੋਂ ਇਹਨੇ ਕਹਿਤਾ ਕਿ ਗੁਜਰਾਤ ਮਾਡਲ ਤਾਂ ਕੋਈ ਹੈ ਹੀ ਨਹੀਂ ਤੇ ਗੁਜਰਾਤ ਮਾਡਲ ਕੋਈ ਹੋ ਹੀ ਨਹੀਂ ਸਕਦਾ, ਫਿਰ ਸਾਰਿਆਂ ਨੇ ਇਕਦਮ ਹੈਰਾਨੀ ਨਾਲ ਵੇਖਿਆ ਵੀ ਇਹ ਕੀ। ਇਹਨੇ ਮੁੜ ਕੇ ਆਖਿਆ ਕਿ ਗੁਜਰਾਤ ਦੇ ਵਿਚ ਸੂਰਤ ਦਾ ਸ਼ਹਿਰ ਵੀ ਹੈ ਜਿੱਥੇ ਹੀਰਿਆਂ ਦਾ ਕਾਰੋਬਾਰ ਹੁੰਦਾ, ਉਥੋਂ ਦਾ ਕਾਰੋਬਾਰੀ ਹਰ ਸਾਲ ਆਪਣੇ ਕਾਮਿਆਂ ਨੂੰ ਬੋਨਸ ਦੇ ਤੌਰ ਤੇ ਦੀਵਾਲੀ ਤੇ ਕਾਰਾਂ ਦਿੰਦਾ, ਪਰ ਉਥੇ ਇਹੋ ਜਿਹੇ ਇਲਾਕੇ ਵੀ ਸਾਡੇ ਕੋਲ ਹੈਗੇ ਆ, ਕੱਛ ਦਾ ਇਲਾਕਾ ਜਿੱਥੇ ਦਲਦਲ ਹੈ, ਜੇ ਬੰਦੇ ਦਾ ਗਲਤੀ ਨਾਲ ਵੀ ਟੋਏ ਚ ਪੈਰ ਪੈ ਜਾਵੇ ਤੇ ਮੁੜ ਕੇ ਉਹ ਨਿਕਲ ਨਹੀਂ ਸਕਦਾ, ਉਹ ਦਲਦਲ ਬੰਦੇ ਨੂੰ ਖਿੱਚੀ ਜਾਂਦੀ ਹੈ ਤੇ ਖਿੱਚ ਖਿੱਚੇ ਹੌਲੀ ਹੌਲੀ ਬੰਦਾ ਉਸ ਗਾਲੇ ਚ ਡੁੱਬਦਾ ਡੁੱਬਦਾ ਡੁੱਬ ਹੀ ਜਾਂਦਾ, ਨਿਕਲ ਨਹੀਂ ਸਕਦਾ। ਸਾਰੇ ਗੁਜਰਾਤ ਦਾ ਇਕੋ ਮਾਡਲ ਕਿਵੇਂ ਹੋ ਸਕਦਾ? ਹੁਣ ਜਦੋਂ ਆ ਕੋਰੋਨਾ ਦਾ ਮਾਮਲਾ ਆਇਆ ਇੱਥੇ ਫਿਰ ਕੁਝ ਲੋਕਾਂ ਨੇ ਗੁਜਰਾਤ ਮਾਡਲ ਦੀ ਗੱਲ ਛੇੜੀ, ਪਰ ਅੱਜ ਚੌਥਾ ਦਿਨ ਹੈ। ਇਕ ਦਿਨ ਰਾਤ ਨੂੰ ਉਥੇ ਜਿਹੜੇ ਮਜ਼ਦੂਰ ਸਨ, ਖਾਸ ਤੌਰ ਤੇ ਪ੍ਰਵਾਸੀ ਮਜ਼ਦੂਰ ਯੂਪੀ ਬਿਹਾਰ ਤੋਂ ਆਏ, ਉਨ੍ਹਾਂ ਨੇ ਕੰਮ ਸਾਨੂੰ ਮਿਲਦਾ ਕੋਈ ਨਹੀਂ, ਰੋਟੀ ਸਾਨੂੰ ਖਾਣ ਨੂੰ ਨਹੀਂ ਮਿਲਦੀ, ਰਾਸ਼ਨ ਸਾਨੂੰ ਪੂਰਾ ਮਿਲ ਨਹੀਂ ਰਿਹਾ, ਅਸੀਂ ਪੈਦਲ ਤੁਰ ਕੇ ਚੱਲ ਜਾਂਗੇ, ਸਾਨੂੰ ਜਾਣ ਦਿਓ। ਪੁਲਿਸ ਨੇ ਰੋਕਿਆ, ਲਾਠੀਚਾਰਜ ਵੀ ਹੋਇਆ, ਉਨ੍ਹਾਂ ਨੇ ਅੱਗਾਂ ਵੀ ਲਾਈਆਂ, ਉਸ ਤੋਂ ਬਾਅਦ ਬਹੁਤ ਸਾਰੇ ਮਜ਼ਦੂਰਾਂ ਨੂੰ ਪੁਲਿਸ ਨੇ ਗ੍ਰਿਫ਼ਤਾਰ ਵੀ ਕਰ ਲਿਆ। ਗੁਜਰਾਤ ਮਾਡਲ ਇਹਨੂੰ ਅਸੀਂ ਮੰਨ ਲਵਾਂਗੇ? ਉਥੇ ਕੋਈ ਗੁਜਰਾਤ ਮਾਡਲ ਨਹੀਂ ਬਣਦਾ ਪਿਆ, ਨਵੇਂ ਹਾਲਾਤ ਦੇ ਵਿਚ ਬਹੁਤ ਕੁਝ ਨਵਾਂ ਵਾਪਰਦਾ ਪਿਆ। ਜੇ ਕੋਈ ਇਸ ਤਰ੍ਹਾਂ ਦਾ ਮਾਡਲ ਕਹਿਣਾ ਚਾਹੇ ਤੇ ਉਹ ਬਣਨਾ ਨਹੀਂ। ਗੁਜਰਾਤ ਦੇ ਵਿਚ ਹੁਣ ਤੱਕ 516 ਕੇਸ ਸਾਹਮਣੇ ਆਏ ਨੇ ਤੇ ਜਿਹੜੀਆਂ 25 ਮੌਤਾਂ ਹੋ ਚੁੱਕੀਆਂ ਨੇ। ਜੇ ਗੁਜਰਾਤ ਮਾਡਲ ਇੰਨਾ ਚੰਗਾ ਹੁੰਦਾ ਤੇ ਨਾ ਤਾਂ ਮਜ਼ਦੂਰਾਂ ਨੇ ਭੜਕਣਾ ਸੀ, ਨਾ ਇੰਨੀਆਂ ਮੌਤਾਂ ਹੋਣੀਆਂ ਸੀ, ਨਾ ਇੰਨੇ ਕੇਸ ਹੋਣੇ ਸੀ। ਜੀ ਕਪਿਲ ਸਾਹਿਬ, ਲੁਧਿਆਣੇ ਦੇ ਵਿਚ ਜਿਹੜੀ ਇਕ ਔਰਤ ਦੀ ਮੌਤ ਹੋਈ ਸੀ ਤੇ ਹੁਣ ਕੱਲ ਜਦੋਂ ਅੰਤਮ ਅਰਦਾਸ ਵੀ ਹੋਈ ਹੈ ਤਾਂ ਪਰਿਵਾਰ ਦਾ ਕੋਈ ਵੀ ਨਹੀਂ ਪਹੁੰਚਿਆ ਜੀ। ਜਦੋਂ ਹਸਪਤਾਲ ਦਾਖਲ ਸੀ ਤੇ ਪਰਿਵਾਰ ਬਾਹਰ ਖਲੋ ਕੇ ਤੇ ਉਪਰ ਨੂੰ ਮੂੰਹ ਚੁੱਕ ਚੁੱਕ ਕੇ ਬੇਨਤੀਆਂ ਕਰਦਾ, ਸੱਚੇ ਪਾਤਸ਼ਾਹ ਦੀ ਜਾਨ ਬਚਾ ਲਾ। ਉਹ ਮਰ ਗਈ ਤੇ ਪਰਿਵਾਰ ਨੇ ਲਾਸ਼ ਲੈਣ ਤੋਂ ਨਾ ਕਰਤੀ, ਉਨ੍ਹਾਂ ਨੂੰ ਐਡਮਿਨਿਸਟ੍ਰੇਸ਼ਨ ਨੇ ਆਖਿਆ ਸੀ ਕਾਗਜ਼ਾਂ ਤੇ ਦਸਤਖਤ ਕਰ ਦਿਓ, ਤੇ ਡਰ ਗਏ ਕਿ ਜੇ ਅਸੀਂ ਦਸਤਖਤ ਕੀਤੇ ਤੇ ਫਿਰ ਸਾਨੂੰ ਲਾਸ਼ ਵੀ ਚੁੱਕਣੀ ਪਊ। ਉਹ ਲਾਸ਼ ਵੀ ਚੁੱਕਣਾ ਚਾਹੁੰਦੇ, ਨਾ ਕਰਤੀ। ਅਫਸਰਾਂ ਨੇ ਖਾਸ ਤੌਰ ਤੇ ADC ਬੜੇ ਚੰਗੇ ਅਸਰਦਾਰ ਇਕਬਾਲ ਸਿੰਘ ਸੰਧੂ, ਉਨ੍ਹਾਂ ਨੇ ਜਾ ਕੇ ਲਾਸ਼ ਕਲੇਮ ਕੀਤੀ, ਸਿਵਿਆਂ ਚ ਲੈ ਗਏ, ਉਥੇ ਜਾ ਕੇ ਲੱਕੜਾਂ ਚਿਣਕੇ ਤੇ ਪਰਿਵਾਰ ਨੂੰ ਆਖਿਆ ਕਿ ਤੁਹਾਡੀ ਉਹਨਾਂ ਨੂੰ ਅੱਗ ਤਾਂ ਦੇ ਦਿਓ, ਕੋਲ ਜਾਣਾ ਨਹੀਂ ਗਾ, 8 ਫੁੱਟ ਦੂਰੋਂ ਲੰਮੇ ਵਾਸ ਨਾਲ ਹੀ ਅੱਗ ਦੇਣੀ ਹੈ। ਉਨ੍ਹਾਂ ਨੇ ਉਸ ਤੋਂ ਵੀ ਨਾ ਕਰਤੀ।
ਫਿਰ ਅਫਸਰਾਂ ਨੇ ਅੱਗ ਦਿੱਤੀ, ਸੰਸਕਾਰ ਹੋ ਗਿਆ, ਉਨ੍ਹਾਂ ਨੇ ਅੰਗੀਠਾ ਸੰਭਾਲਿਆ। ਜਦੋਂ ਅਖੰਡ ਪਾਠ ਰੱਖਿਆ ਗਿਆ ਤਾਂ ਉਹਦਾ ਭੋਗ ਪਾਇਆ ਤੇ ਉਹਨਾਂ ਪਰਿਵਾਰ ਨੂੰ ਆਖਿਆ ਆ ਜਾਓ। ਦੇਖੋ ਸੰਸਕਾਰ ਦੇ ਮੌਕੇ ਤਾਂ ਪਰਿਵਾਰ ਡਰਦਾ ਉਹ ਸਾਨੂੰ ਬਿਮਾਰੀ ਨਾ ਲੱਗ ਜੇ, ਭੋਗ ਦੇ ਮੌਕੇ ਸ਼ਾਇਦ ਉਹ ਇਸ ਕਰਕੇ ਨਹੀਂ ਆਏ ਕਿ ਸ਼ਰਮ ਆਉਂਦੀ ਹੋ ਜਾਈਏ ਕਿਹੜੇ ਮੂੰਹ ਨਾਲ। ਲੋਕਾਂ ਚ ਗੱਲ ਉੱਠਦੀ ਪਈ ਹੈ ਕਿ ਜਿਨ੍ਹਾਂ ਨੇ ਅੰਗੀਠੇ ਨੂੰ ਅੱਗ ਵੀ ਨਹੀਂ ਦਿੱਤੀ ਸਿਵੇ ਨੂੰ, ਉਹਦੀ ਵਿਰਾਸਤ ਦੇ ਉਹਦੀ ਜਾਇਦਾਦ ਦੇ ਹੱਕਦਾਰ ਵੀ ਕਿਵੇਂ ਹੋ ਸਕਦੇ ਆ? ਕਈ ਕਿਸਮ ਦੇ ਮਿਹਣੇ ਵੱਜਦੇ ਹੋਣਗੇ, ਉਹ ਨਹੀਂ ਆਏ। ਜੋ ਵੀ ਆ, ਏਡੀਸੀ ਇਕਬਾਲ ਸਿੰਘ ਸੰਧੂ ਤੇ ਬਾਕੀ ਅਫਸਰਾਂ ਨੇ ਰਲ ਕੇ ਜਿਵੇਂ ਉਹ ਸਾਰਾ ਕੁਝ ਸੰਭਾਲਿਆ, ਚਲੋ ਇਨ੍ਹਾਂ ਦੀ ਹਿੰਮਤ ਹੈ, ਇਨਸਾਨੀਅਤ ਦਾ ਇਨ੍ਹਾਂ ਨੇ ਕੋਈ ਨਾ ਕੋਈ ਪਰਦਾ ਢੱਕ ਲਿਆ, ਪਰ ਪਰਿਵਾਰਾਂ ਦੇ ਵਿਚ ਇਸ ਤਰ੍ਹਾਂ ਦੀ ਸ਼ਰਮਸਾਰ ਕਰਨ ਵਾਲੀ ਸਥਿਤੀ ਹੈ ਕਿ ਘਰ ਦੇ ਜੀ ਵੀ ਘਰਦਿਆਂ ਨੂੰ ਮਿਲਣ ਨੂੰ ਤਿਆਰ ਨਹੀਂ। ਜੀ ਪੰਤ ਸਾਹਿਬ, ਨਾਲ ਜਿਹੜਾ ਹੁਣ ਪੰਜਾਬ ਸਰਕਾਰ ਨੇ ਆਖਿਆ ਕਿ ਜਿਹੜੇ ਪ੍ਰਾਈਵੇਟ ਹਸਪਤਾਲ ਹੈ ਉਨ੍ਹਾਂ ਦੀ ਸਹਾਇਤਾ ਵੀ ਲਵਾਂਗੇ, ਉਨ੍ਹਾਂ ਨੂੰ ਵੀ ਵਰਤਾਂਗੇ। ਦੇਖੋ ਇਹਦੇ ਉੱਤੇ ਬੜਾ ਕਨਫਿਊਜ਼ਨ ਸੀ। ਇੱਕ ਦਿਨ ਧਰਮਕੋਟ ਦੇ ਵਿਚ ਇਕ ਬੀਬੀ ਪ੍ਰੈਗਨੈਂਟ ਸੀ, ਉਹਦਾ ਪਤੀ ਲੈ ਕੇ ਆਇਆ, ਉਹ ਸਰਕਾਰੀ ਹਸਪਤਾਲ ਵੀ ਗਿਆ, ਵੱਖ ਵੱਖ ਹਸਪਤਾਲ ਚ ਵੀ ਗਿਆ ਤੇ ਸਾਰਿਆਂ ਨੇ ਆਖਿਆ ਜੀ ਓਪੀਡੀ ਬੰਦ ਹੈ, ਇਹੋ ਜਿਹੇ ਮੌਕੇ ਤੇ ਅਸੀਂ ਕਿਸੇ ਬਾਹਰੋਂ ਆਏ ਪੇਸ਼ੈਂਟ ਨੂੰ ਕਿਸੇ ਵੀ ਥਾਂ ਦੇ ਉੱਤੇ ਅਟੈਂਡ ਨਹੀਂ ਕਰ ਸਕਦੇ। ਉਹ ਜਦੋਂ ਮੁਰਦਾ ਪਿਆ ਸੀ ਤੇ ਇਕ ਥਾਂ ਤੇ ਉਸ ਬੀਬੀ ਦੀ ਲੇਬਰ ਪੇਨ ਵਧ ਗਈ ਤੇ ਉਥੇ ਪੁਲਿਸ ਵਾਲਿਆਂ ਨੇ ਆਂਢ ਗੁਆਂਢ ਤੋਂ ਔਰਤਾਂ ਨੂੰ ਸੱਦਿਆ ਤੇ ਇਕ ਬੈਂਚ ਦੇ ਉੱਤੇ ਬਿਠਾ ਕੇ ਉਸ ਬੀਬੀ ਦੀ ਡਿਲੀਵਰੀ ਕਰਾਈ ਗਈ। ਇਹਦੇ ਤੋਂ ਰੌਲਾ ਪੈ ਗਿਆ ਸਾਰੇ ਪੰਜਾਬ ਦੇ ਵਿਚ ਕਿ ਦੇਖੋ ਕੋਰੋਨਾ ਦੇ ਮਾਮਲੇ ਚ ਨਾ ਸੀ ਕਿ ਹਸਪਤਾਲਾਂ ਵਾਲੇ ਰੁਟੀਨ ਵੀ ਇਹੋ ਜਿਹੇ ਕੇਸ ਨਹੀਂ ਦਿੰਦੇ, ਕੱਲ ਨੂੰ ਕੋਈ ਦਿਲ ਦੇ ਦੌਰੇ ਦਾ ਕੇਸ ਵੀ ਆ ਸਕਦਾ ਕੁਝ ਵੀ। ਉਸੇ ਦਿਨ ਰਾਤ ਨੂੰ ਕੈਪਟਨ ਅਮਰਿੰਦਰ ਸਿੰਘ ਨੇ ਇਕ ਵਿਦੇਸ਼ੀ ਪੰਜਾਬੀ ਚੈਨਲ ਦੇ ਨਾਲ ਇੰਟਰਵਿਊ ਕਰਦਿਆਂ ਇਹ ਗੱਲ ਆਖੀ ਕਿ ਅਸੀਂ ਬਾਕੀ ਗੱਲਾਂ ਬਾਰੇ ਆਖਿਆ, ਆਹ ਜਿਹੜੇ ਅੱਗੇ ਰੁਟੀਨ ਦੇ ਕੰਮ ਕਰ ਇਨ੍ਹਾਂ ਬਾਰੇ ਤੇ ਅਸੀਂ ਹਸਪਤਾਲ ਨੂੰ ਓਪੀਡੀ ਬੰਦ ਕਰਨ ਨੂੰ ਆਖਿਆ ਹੀ ਨਹੀਂ। ਮੈਂ ਇਨ੍ਹਾਂ ਸਾਰਿਆਂ ਨੂੰ ਕਹਿਤਾ ਖੋਲ ਦਿਓ ਤੇ ਜਿਹੜਾ ਵੀ ਹਸਪਤਾਲ ਇਹ ਓਪੀਡੀ ਨਹੀਂ ਚਲਾਵੇਗਾ, ਇੰਨੇ ਕਰੋੜਾਂ ਰੁਪਏ ਨਾਲ ਲਾਏ ਆ ਤੇ ਕਰੋੜਾਂ ਦੀ ਕਮਾਈ ਕਰਦੇ ਪਏ ਨੇ, ਤੇ ਜੇ ਇਨ੍ਹਾਂ ਨੇ ਇਹੋ ਜਿਹੇ ਸੰਕਟ ਦੇ ਮੌਕੇ ਲੋਕਾਂ ਨੂੰ ਇਹ ਸੇਵਾ ਵੀ ਪ੍ਰੋਵਾਈਡ ਨਹੀਂ ਕਰਨੀ ਤੇ ਮੈਂ ਇਨ੍ਹਾਂ ਸਾਰਿਆਂ ਦੇ ਲਾਇਸੈਂਸ ਕੈਂਸਲ ਕਰ ਦਿਆਂਗਾ। ਇਹ ਮੁੱਖ ਮੰਤਰੀ ਦਾ ਆਰਡਰ ਬੜਾ ਕਲੀਅਰ ਸੀ, ਪਰ ਦੂਜੇ ਪਾਸੋਂ ਹਸਪਤਾਲਾਂ ਵਾਲਿਆਂ ਨੇ ਇਕ ਡਿਪਟੀ ਕਮਿਸ਼ਨਰ ਦਾ ਆਰਡਰ ਵਿਖਾਤਾ ਕਿ ਸਾਨੂੰ ਤਾਂ ਡੀਸੀ ਸਾਹਿਬ ਦਾ ਆਰਡਰ ਆਇਆ ਕਿ ਓਪੀਡੀ ਖੋਲਣੀ ਨਹੀਂ, ਜਿਹਨੇ ਓਪੀਡੀ ਚਲਾਈ ਉਹਦਾ ਲਾਇਸੈਂਸ ਕੈਂਸਲ ਕਰਤਾ ਜਾਓ। ਇਸ ਸਮੱਸਿਆ ਉਥੇ ਵੀ ਆਈ ਸੀ। ਖੈਰ ਮੁੱਖ ਮੰਤਰੀ ਨੇ ਆਰਡਰ ਕਰ ਦਿੱਤਾ ਕਿ ਜਿਹੜੇ ਪ੍ਰਾਈਵੇਟ ਹਸਪਤਾਲ ਨੇ ਉਹ ਕੋਰੋਨਾ ਦੇ ਕੇਸ ਵੀ ਲੈਣਗੇ, ਇਨ੍ਹਾਂ ਦੇ ਬਾਰੇ ਜੋ ਕੁਝ ਕਰਨ ਦੀ ਲੋੜ ਹੈ ਉਹ ਕਰਨਗੇ। ਇਹ ਗੱਲ ਚੰਗੀ ਕੀਤੀ ਗਈ ਹੈ, ਨਹੀਂ ਤਾਂ ਇਹ ਪ੍ਰਾਈਵੇਟ ਹਸਪਤਾਲਾਂ ਵਾਲੇ ਇਕ ਪਾਸੇ ਜੇ ਤੇ ਬੈਠੇ ਸੀ, ਹੁਣ ਘੱਟੋ ਘੱਟ ਉਨ੍ਹਾਂ ਨੂੰ ਇਹ ਸਾਰੇ ਪ੍ਰਬੰਧਾਂ ਚ ਸ਼ਾਮਲ ਹੋਣਾ ਪਵੇਗਾ। ਲੋਕਾਂ ਦੀਆਂ ਜਿੰਨੀਆਂ ਲੋੜਾਂ ਨੇ, ਕੱਲ ਨੂੰ ਪਤਾ ਨਹੀਂ ਕੀ ਬਣਨਾ, ਬਿਮਾਰੀ ਵੱਧ ਵੀ ਸਕਦੀ ਹੈ। ਕੁਝ ਥਾਵਾਂ ਦੇ ਉੱਤੇ ਪ੍ਰਾਈਵੇਟ ਹਸਪਤਾਲਾਂ ਨੇ ਕੰਮ ਸ਼ੁਰੂ ਕਰ ਵੀ ਦਿੱਤਾ ਤੇ ਫਿਰ ਇਨ੍ਹਾਂ ਸਾਰਿਆਂ ਦੀਆਂ ਸੇਵਾਵਾਂ ਦੀ ਲੋੜ ਵੀ ਪੈ ਸਕਦੀ ਹੈ। ਇਹ ਵੀ ਸਮਾਜ ਦਾ ਹਿੱਸਾ ਨੇ, ਇਨ੍ਹਾਂ ਨੂੰ ਪਾਸੇ ਕਿੱਦਾਂ ਛੱਡਿਆ ਜਾ ਸਕਦਾ? ਸੋ ਜਿਹੜਾ ਫੈਸਲਾ ਕੀਤਾ ਪੰਜਾਬ ਦੇ ਮੁੱਖ ਮੰਤਰੀ ਨੇ, ਪੰਜਾਬ ਦੀ ਸਰਕਾਰ ਨੇ, ਉਹ ਫੈਸਲਾ ਠੀਕ ਹੈ, ਪ੍ਰਾਈਵੇਟ ਹਸਪਤਾਲਾਂ ਨੂੰ ਇਸ ਚ ਸ਼ਾਮਲ ਕੀਤਾ ਜਾਣਾ ਚਾਹੀਦਾ ਸੀ। ਜੀ ਪੰਤ ਸਾਹਿਬ, ਅੱਜ ਨਾਮਾ ਜੀ ਮੁਸ਼ਕਿਲ ਇਹ ਆ ਕਿ ਕਈ ਹਫ਼ਤੇ ਹੋ ਗਏ ਸਾਨੂੰ ਅਜਨਾਮਾ ਸਿਰਫ ਕੋਰੋਨਾ ਦੇ ਬਾਰੇ ਲਿਖਣਾ ਪੈਂਦਾ। ਇਕ ਹੋਰ ਸੀ, ਗਿਣਤੀ ਵਧੀ ਮਰੀਜ਼ਾਂ ਦੀ ਜਾਏ ਮੀਆਂ, ਨੁਸਖੇ ਫਿੱਟ ਨਾ ਕੋਈ ਵੀ ਆਏ ਮੀਆਂ, ਹਾਹਾਕਾਰ ਸੰਸਾਰ ਵਿਚ ਬਹੁਤ ਸੁਣਦੀ, ਪਾਈ ਮੌਤਾਂ ਨੂੰ ਠਾਲਣੀ ਜਾਏ ਮੀਆਂ, ਕੱਢੀ ਕਾਢ ਨਾ ਅਜੇ ਵਿਗਿਆਨੀਆਂ ਨੇ, ਮਰਦਾ ਮਾਨਵ ਜੋ ਆਣ ਬਚਾਏ ਮੀਆਂ, ਆਈ ਲੀਡਰਾਂ ਨੂੰ ਹਾਲੇ ਅਕਲ ਹੈ ਨੀ, ਜਿਹੜੇ ਚਰਚਿਆਂ ਵਿਚ ਨੇ ਛਾਏ ਮੀਆਂ। ਬਾਕੀ ਚਾਰ ਲਾਈਨਾਂ ਨੇ ਆਈਆਂ ਔਕੜਾਂ ਕਈ ਤਾਂ ਕੱਟ ਗਈਆਂ, ਇਹ ਵੀ ਜਾਊਗੀ ਆਖਰ ਨੂੰ ਕੱਟ ਮੀਆਂ, ਭੁੱਲਣ ਲੱਗੀ ਨਾ ਕਦੀ ਇਨਸਾਨੀਅਤ ਨੂੰ, ਵਿਸ਼ਵ ਜੰਗਾਂ ਤੋਂ ਵੱਡੀ ਏ ਸੱਟ ਮੀਆਂ। ਵਿਸ਼ਵ ਜੰਗਾਂ ਦੇ ਸਾਹਮਣੇ ਦੁਸ਼ਮਣ ਤੇ ਦਿਸਦਾ ਹੁੰਦਾ, ਇੱਥੇ ਦੁਸ਼ਮਣ ਦਿਸਦਾ ਨਹੀਂ। ਇਹ ਜਿਹੜੀ ਸੱਟ ਪਈ ਆ ਇਹ ਮਨੁੱਖਤਾ ਨੂੰ ਕਦੇ ਭੁੱਲਣੀ ਨਹੀਂ। ਬਹੁਤ ਮਿਹਰਬਾਨੀ ਪੰਨੂ ਸਾਹਿਬ, ਬਹੁਤ ਧੰਨਵਾਦ ਜੀ। ਜੀ ਮਿਹਰਬਾਨੀ, ਸ਼ੁਕਰੀਆ ਜੀ। ਸਾਡੇ ਪ੍ਰੋਗਰਾਮ ਦੇ ਸਪਾਂਸਰ ਸੀ ਕੁਲਦੀਪ ਸਿੰਘ ਬਾਠ, ਹੰਡਿਆਣਾ ਇੰਡੀਅਨ ਐਪਲਸ, ਉਨ੍ਹਾਂ ਦੇ ਸਹਿਯੋਗ ਦੇ ਸਦਕਾ ਆਪਾਂ ਗੱਲਬਾਤ ਕਰ ਰਹੇ ਸੀ। ਤੇ ਹੁਣ ਚੱਲਦੇ ਹਾਂ ਅਗਲੀ ਖਬਰ ਸਾਰ ਵੱਲ।